ਵਾਹਿਗੁਰੂ ਜੀ ਜੀ ਕਾ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਆਵਾਜ਼ ਉਹਦੇ ਨਾਲ ਮਿਲਦੀ ਹੈ। ਤੁਸੀਂ ਟੱਕਰ ਵਾਲਾ ਅਕਾਊਂਟ ਤਾਂ ਨਹੀਂ ਹੈਗਾ ਇਹ? ਨਹੀਂ, ਉਹ ਦੂਜਾ ਬੰਦਾ ਹੈ ਟੱਕਰ। ਹਾਂ, ਜੈਸੇ ਇੱਕ ਹੋਰ ਮੁੰਡਾ ਆਉਂਦਾ ਸੀ ਟੱਕਰ, ਯੂ ਨੋ ਹਿਮ? ਹਾਂਜੀ ਭਾਜੀ, ਮੇਰੇ ਕੋਲ ਪਰਸਨਲ ਨੰਬਰ ਹੈਗਾ ਮੁੰਡੇ ਦਾ। ਕੀ ਹੋਇਆ ਭਾਜੀ? ਨਹੀਂ ਕੁਛ ਨਹੀਂ, ਮੈਂ ਵੈਸੇ ਹੀ ਪੁੱਛ ਰਿਹਾ ਸੀ ਉਹਨੂੰ। ਨਹੀਂ, ਹੁਣ ਨਹੀਂ ਉਹ ਆਉਂਦਾ ਹੈਗਾ ਮੋਸਟ ਆਫ ਦਾ ਟਾਈਮ। ਉਹ ਵੈਸੇ ਆਪਣੀਆਂ ਸਪੇਸਿਸ ਅੱਡ ਬਣਾਉਣ ਲੱਗ ਗਿਆ ਸੀਗਾ। ਉਹ ਅੱਛਾ। ਜਿੱਦਾਂ ਜੱਟਵਾਦ ਨੂੰ ਥੋੜਾ ਜਿਹਾ ਹੋ ਤੁਰਿਆ ਸੀਗਾ ਉਹ ਮੁੰਡਾ। ਉਹਨੂੰ ਗਲਤ ਡਾਇਰੈਕਸ਼ਨ ਚ ਪਾਤਾ ਕਿਸੇ ਨੇ, ਪਰ ਐਨੀਵੇਜ਼ ਮੈਂ ਥੋੜਾ ਜਿਹਾ ਟੋਕਿਆ ਵੀ ਸੀਗਾ ਵੀ ਏਦਾਂ ਨਾ ਕਰ, ਬਟ ਤੈਨੂੰ ਉਧਰ ਨੂੰ ਉਤਰਿਆ ਥੋੜਾ, ਉਹ ਜੱਟਵਾਦ ਨੂੰ ਉਤਰਿਆ ਮੁੰਡਾ। ਹਾਂ, ਕਹਿੰਦਾ ਮੈਂ ਸਾਰੇ ਜਾਟ ਜੂਟ ਇਕੱਠੇ ਕਰਾਂਗਾ, ਅਸੀਂ 6 ਕਰੋੜ ਬੈਠੇ ਆ। ਤੇ ਮੈਂ ਕਿਹਾ ਠੀਕ ਹੈ, ਵੈਰੀ ਗੁੱਡ, ਕੋਈ ਗੱਲ ਨਹੀਂ, ਕੁਝ ਸਿੱਖ ਕੇ ਹੀ ਆਊਗਾ। ਇੰਟੈਲੀਜੈਂਟ ਆ ਮੁੰਡਾ, ਸਿੱਖ ਕੇ ਹੀ ਆਊਗਾ ਕੁਛ। ਹਾਂ, ਬਿਜ਼ਨਸ ਕਰਦਾ ਆਪਣਾ ਉਹ। ਵਧੀਆ ਵਧੀਆ ਭਾਜੀ, ਇੱਕ ਬੇਨਤੀ ਆ, ਪਲੀਜ਼ ਜੇ ਤੁਸੀਂ ਇਕੱਲੇ ਸਪੇਸ ਸਾਂਭ ਮੰਗਦੇ ਹੁੰਦੇ ਆ ਨਾ, ਤੇ ਕਿਸੇ ਇਹੋ ਜਿਹੇ ਬੰਦੇ ਨੂੰ ਹੋਸਟ ਨਾ ਦਿਆ ਕਰੋ ਜਿਹਨੇ ਸਾਰੇ ਬਲੌਗ ਕੀਤੇ ਹੋਣ, ਉਹ ਵੀ ਬਿਨਾਂ ਮਤਲਬ ਤੋਂ। ਹਾਂ, ਨਹੀਂ ਉਹ ਪਤਾ ਕੀ ਹੋਇਆ, ਜੱਜੂਆ ਸਾਹਿਬ ਸੀ ਪਹਿਲਾਂ ਕੋ ਹੋਸਟ, ਉਹ ਪਤਾ ਨਹੀਂ ਉਤਰ ਗਏ। ਫਿਰ ਮੈਂ ਉਹ ਜੋ ਵੀ ਰੈਡੀ ਸੀ ਮੈਂ ਉਹਨੂੰ ਫੜਾ ਦਿੱਤਾ। ਮੈਂ ਕਿਹਾ ਕਿਤੇ ਕਈ ਵਾਰ ਸਿਗਨਲ ਟੁੱਟ ਜਾਂਦਾ। ਭਾਜੀ, ਮੇਰੀ ਸਿਰਫ 5 ਮਿੰਟ ਦੀ ਡਰਾਈਵ ਰਹਿ ਗਈ ਸੀ। ਮੈਂ ਜਦੋਂ ਸਪੀਕਰ ਤੇ ਆਉਣ ਲੱਗਾ, ਰਿਕੁਐਸਟ ਭਾਈ ਉਧਰੋਂ ਮੇਰੇ ਰਿਮੂਵ ਹੋ ਗਿਆ। ਨਹੀਂ, ਤੈਨੂੰ ਤਾਂ ਲੱਗਦਾ ਮੇਰੇ ਤੋਂ ਰਿਮੂਵ ਹੋਇਆ, ਕਿਉਂਕਿ ਮੈਂ ਤੈਨੂੰ ਸਪੀਕਰ ਦੇ ਰਿਹਾ ਸੀ ਤੇ ਇੱਕਦਮ ਤੋਂ ਗਾਇਬ ਹੋ ਗਿਆ। ਸ਼ਾਇਦ ਮੈਂ ਕਿਤੇ ਰਿਮੂਵ ਵਾਲਾ ਬਟਨ ਨਾ ਦਬਤਾ ਹੋਵੇ। ਚਲੋ ਕੋਈ ਨਹੀਂ, ਹਾਂ, ਕੋਈ ਗੱਲ ਨਹੀਂ, ਆਪਾਂ ਅੱਜ ਇਹਦੇ ਤੇ ਗੱਲ ਕਰ ਲੈਂਦੇ ਹਾਂ। ਮੈਂ ਨਾ, ਕਿਉਂਕਿ ਮੈਂ ਅੱਜ ਜਿਵੇਂ ਆਪਾਂ ਸਵੇਰੇ ਗੱਲ ਕਰਦੇ ਸੀ ਕਿ ਇਸ ਹਫ਼ਤੇ ਨਾ ਕਾਫੀ ਮੇਰੇ ਹਿਸਾਬ ਨਾਲ ਬਹੁਤ ਤਰੀਕੀ ਗੱਲਾਂ ਹੋਈਆਂ ਨੇ ਜਿਨ੍ਹਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਮੈਨੂੰ ਤਾਂ ਘੱਟ ਤੋਂ ਘੱਟ ਬਹੁਤ ਕੁਝ ਸਮਝਣ ਨੂੰ ਮਿਲਿਆ ਉਹ ਇਵੈਂਟਸ ਤੋਂ, ਤੇ ਮੈਂ ਚਾਹੁੰਦਾ ਸੀ ਕਿ ਤੁਹਾਡੇ ਸਾਰਿਆਂ ਨਾਲ ਵੀ ਸਾਂਝਾ ਕਰਾਂ। ਬਾਕੀ ਤੁਸੀਂ ਸਾਰਿਆਂ ਨੇ ਆਪਣਾ ਦਿਮਾਗ ਲਾਣਾ, ਮੇਰੀ ਗੱਲ ਤੇ ਬਲਾਈਂਡਲੀ ਨਹੀਂ ਯਕੀਨ ਜਾਣਾ। ਇਹ ਮੇਰਾ ਅਸੈਸਮੈਂਟ ਆ, ਠੀਕ ਹੈ ਨਾ, ਕਿਉਂਕਿ ਮੈਂ ਇੱਥੇ ਦੇਖ ਰਿਹਾ ਬਹੁਤ ਜ਼ਿਆਦਾ ਯੂਥ ਨੂੰ ਗੁੰਮਰਾਹ ਕੀਤਾ ਜਾ ਰਿਹਾ, ਕੌਮ ਨੂੰ ਵੀ ਇੱਕ ਵੱਡੇ ਪੱਧਰ ਤੇ ਸੋ ਕਾਲਡ ਪੰਥਕ ਪੋਲੀਟੀਕਲ ਪਾਰਟੀਆਂ ਰਾਹੀਂ ਬਣਾ ਕੇ, ਜੋ ਕਿ ਕੁਛ ਵੀ ਨਹੀਂ ਹੈਗਾ, ਉਹ ਏਜੰਸੀਆਂ ਦੇ ਫਰੰਟ ਨੇ। ਤੇ ਇਸ ਕਰਕੇ ਹੁਣ ਇਸ ਜਾਲ ਚੋਂ ਨਿਕਲਣ ਦਾ ਇੱਕੋ ਹੀ ਤਰੀਕਾ ਕਿ ਹਰ ਬੰਦਾ, ਕੌਮ ਦੇ ਜਿਹੜੇ ਖਾਸ ਕਰਕੇ ਜਿਹੜਾ ਯੂਥ ਹੈ ਨਾ, ਉਹ ਟੂਲ ਡਿਵੈਲਪ ਕਰ ਲਵੇ ਟੂ ਅਸੈਸ ਥਿੰਗਸ ਤੇ ਅੰਡਰਸਟੈਂਡ ਕਿ ਵੀ ਕੌਣ ਸੱਚ ਬੋਲ ਰਿਹਾ, ਕੌਣ ਝੂਠ। ਤੇ ਫਿਰ ਆਪਣੇ ਆਪ ਅਸੈਸ ਜੇ ਬੰਦੇ ਤਿਆਰ ਹੋਣਗੇ ਨਾ, ਤੇ ਦੈਨ ਵੀ ਵਿਲ ਗੈਟ ਆਊਟ ਆਫ ਦਿਸ, ਜਿਹੜਾ ਮਾਇਆ ਜਾਲ ਵਿਛਾਇਆ ਹੋਇਆ ਇੰਡੀਆ ਦੀ ਏਜੰਸੀਆਂ ਨੇ ਕੌਮ ਦੇ ਆਲੇ ਦੁਆਲੇ। ਉਹਦੇ ਵਿੱਚ ਨਾ ਪਹਿਲੀ ਚੀਜ਼ ਜੋ ਮੈਨੂੰ ਉਹ ਇਹ ਕੁਝ ਇਵੈਂਟਸ ਕਰਕੇ ਜਿਹੜੀ ਮੈਨੂੰ ਸੂਝ ਲੱਗੀ, ਮੈਂ ਤੁਹਾਡੇ ਨਾਲ ਸਾਂਝੀ ਕਰ ਲੈਂਦਾ। ਸਭ ਤੋਂ ਪਹਿਲਾਂ ਤਾਂ ਸੂਝ ਲੱਗੀ ਪ੍ਰੀਤ ਸੈਣੀ ਦੇ ਮਰਡਰ ਤੋਂ। ਉਹਦਾ ਕਲੀਅਰ ਕੱਟ ਜਦੋਂ ਬੰਦੇ ਦਾ ਮਰਡਰ ਹੁੰਦਾ, ਦਾ ਐਕਚੁਅਲੀ ਪਹਿਲੀ ਗੱਲ ਤਾਂ ਇਹੀ ਸੀ ਕਿ ਨਿਊਜ਼ ਹੀ ਨਹੀਂ ਆਈ ਮੇਰੇ ਕੋਲ। ਪਹਿਲਾਂ ਕਿਤੇ ਮੈਂ ਇੱਕ ਵੈਸੇ ਹੀ ਕਿਤੇ ਮੈਨੂੰ ਲੱਗਿਆ, ਮੈਂ ਕਿਸੇ ਦੇ YouTube ਵੀਡੀਓ ਤੇ ਦੇਖਿਆ ਕਿ ਪ੍ਰੀਤ ਸੈਣੀ ਮਰ ਗਿਆ। ਇਹ ਦੀਪਕ ਫੌਜੀ ਦੇ ਵੀਡੀਓ ਦੀ ਮੈਂ ਸਿਰਫ ਸ਼ੀਰਸ਼ਕ ਦੇਖਿਆ ਸੀ। ਮੈਂ WhatsApp ਗਰੁੱਪ ਵਿੱਚ ਪੁੱਛਿਆ ਇੱਕ ਵੱਡੇ 'ਚ ਕਿ ਭਾਈ ਇਹ ਬੰਦਾ ਮਰ ਗਿਆ? ਉਹ ਕਹਿੰਦੇ ਨਹੀਂ ਮਰਿਆ ਜੀ, ਤਾਂ ਅਫਵਾਹ ਆ। ਮੈਂ ਕਿਹਾ ਅੱਛਾ। ਤੇ ਬਾਅਦ 'ਚ ਮੈਂ ਉਹ ਦੀਪਕ ਨੇ ਮੁੰਡੇ ਨੇ ਫਿਰ WhatsApp ਗਰੁੱਪ 'ਚ ਉਹੀ ਵੀਡੀਓ ਭੇਜਿਆ ਜਿਹੜਾ ਮੈਂ ਕਿ YouTube ਤੇ ਦੇਖਿਆ ਸੀ, ਜਿਹਦੀ ਸ਼ੀਰਸ਼ਕ। ਤੇ ਮੈਂ ਖੋਲ ਲਿਆ ਵੀਡੀਓ, ਤੇ ਮੈਂ ਜਦੋਂ ਦੀ ਸੁਣੀ ਨਿਊਜ਼ ਕਿ ਇਹ ਤਾਂ ਸੱਚੀ ਕਹਿ ਰਿਹਾ ਕਿ ਬੰਦਾ ਮਰ ਗਿਆ ਆ, ਤੇ ਮੇਰੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਮੈਂ ਕਿਹਾ ਇਹ ਕਿੱਦਾਂ ਹੋ ਸਕਦਾ? ਤੇ ਤਦ ਮੈਨੂੰ ਸਮਝ ਆਇਆ ਕਿ ਜਿਹੜੇ ਬੰਦੇ ਪਹਿਲਾਂ ਕਹਿ ਰਹੇ ਸੀ ਅਫਵਾਹ ਆ, ਉਹ ਖਬਰ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਮੈਂ ਜਾ ਕੇ ਮੈਂ ਕਿਹਾ ਚਲੋ ਹੁਣ ਇਹ ਕੋਈ ਛੋਟਾ, ਇਹ ਤਾਂ ਬਹੁਤ ਸਸਪੀਸ਼ੀਅਸ ਡੈਥ ਹੋਈ ਆ ਬੰਦੇ ਦੀ। ਇਹ ਯੰਗ ਮੁੰਡਾ 6 ਫੁੱਟ ਦੀ ਹਾਈਟ ਆ, ਸੋਹਣਾ ਤਗੜਾ, ਤੇ ਇਹ ਕਿੱਦਾਂ ਮਰ ਗਿਆ? ਤੇ ਫਿਰ ਦੀਪਕ ਫੌਜੀ ਨੇ ਜੋ ਆਪਣੇ ਵੀਡੀਓ 'ਚ ਦੱਸਿਆ ਕਿ ਭਾਈ ਇਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ, ਇਹਨੂੰ ਜੈਪੁਰ ਬੁਲਾਇਆ ਗਿਆ ਸੀ ਤੇ ਕੋਈ ਟਿਪ ਦੇ ਕੇ, ਤੇ ਉਹ ਟਿਪ ਕਹਿੰਦਾ ਮੈਨੂੰ ਵੀ ਮਿਲੀ ਸੀ, ਤੇ ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀ ਵੀ ਇਹ ਕਹਿੰਦਾ ਮੈਂ ਨਹੀਂ ਗਿਆ, ਤੇ ਉਹ ਕਹਿੰਦਾ ਨਹੀਂ ਮੈਂ ਚਲੇ ਜੂ। ਤੇ ਮੈਂ ਉਹਨੂੰ ਕਿਹਾ ਸੀ ਬਹੁਤ ਧਿਆਨ ਨਾਲ ਜਾਣਾ ਆ, ਪਰ ਉਹ ਨਹੀਂ ਮੰਨਿਆ ਤੇ ਗਿਆ।
ਤੇ ਉੱਥੇ ਹੀ ਇਹਨੂੰ ਖਾਣੇ ਜਾਂ ਪਾਣੀ ਵਿੱਚ ਕੁਝ ਮਿਲਾ ਕੇ ਖਿਲਾ ਦਿੱਤਾ ਗਿਆ ਤੇ ਵਾਪਸ ਆਉਂਦੇ ਹੀ ਬਿਮਾਰ ਪੈ ਗਿਆ। ਚਲੋ ਵਟਐਵਰ ਇਟ ਵਾਸ, ਤਾਂ ਦੀਪਕ ਫੌਜੀ ਕਹਿ ਰਿਹਾ ਸੀ। ਮੈਂ ਸੋਚਿਆ ਯਾਰ ਠੀਕ ਹੈ, ਕੋਈ ਬਹੁਤ ਸਸਪੀਸ਼ੀਅਸ ਗੱਲ ਹੈ ਇਹ, ਤੇ ਬਹੁਤ ਸ਼ੱਕ ਜਾਂਦਾ ਆ। ਪਰ ਮੇਰਾ ਸ਼ੱਕ ਪੁਖਤਾ ਤਦ ਹੋਇਆ, ਮੈਂ ਕਿਹਾ ਚਲੋ ਹੁਣੇ ਹੋਈ ਹੋਈ ਡੈਥ ਤੇ ਕੋਈ ਖਬਰ ਆਊਗੀ। ਪਰ ਤੁਸੀਂ ਯਕੀਨ ਮੰਨੋ, ਪੰਜਾਬ ਦੇ ਇੱਕ ਨਿਊਜ਼ਪੇਪਰ ਦੇ 10ਵੇਂ ਪੇਜ ਦੀ ਖਬਰ ਵੀ ਨਹੀਂ ਬਣੀ। ਇਹ ਕਿੱਦਾਂ ਹੋ ਸਕਦਾ ਕਿ ਇੱਕ ਜਰਨਲਿਸਟ ਮਰੇ, ਤੇ ਉਹ ਵੀ ਇਹੋ ਜਿਹਾ ਜਰਨਲਿਸਟ ਜਿਹੜਾ ਲਾਈਮਲਾਈਟ ਵਿੱਚ ਹੈ ਬਿਕੋਜ਼ ਆਫ ਹਿਜ਼ ਅਟੈਕਸ ਐਂਡ ਐਕਸਪੋਜ਼ਰਸ, ਉਹ ਮਰ ਗਿਆ ਆ ਸਸਪੀਸ਼ੀਅਸ ਸਰਕਮਸਟਾਂਸ ਵਿੱਚ। ਠੀਕ ਹੈ, ਤੁਸੀਂ ਸਿੱਧਾ ਨਾਰਮਲ ਗੱਲ ਬਣਦੀ ਹੈ ਕਿ ਭਾਈ ਇਲਜ਼ਾਮ ਲਾਇਆ ਜਾਵੇ ਇਹਦੀ ਇਨਵੈਸਟੀਗੇਸ਼ਨ ਦਾ, ਪਰ ਉਹ ਇਨਵੈਸਟੀਗੇਸ਼ਨ ਦਾ ਇਲਜ਼ਾਮ ਤਾਂ ਤੁਸੀਂ ਦੂਰ ਦੀ ਛੱਡੋ ਗੱਲ, ਉਹ ਖਬਰ ਵੀ ਨਹੀਂ ਛਾਪ ਰਹੇ ਅਖਬਾਰ ਵਿੱਚ ਕੋਈ ਵੀ ਕਿ ਵੀ ਇੱਕ ਬੰਦਾ ਮਰ ਗਿਆ। ਇੱਕ ਨਾਰਮਲ ਦੁਕਾਨਦਾਰ ਮਰ ਜਾਂਦਾ ਆ, ਕੋਈ ਬਿਜ਼ਨਸਮੈਨ ਮਰ ਜਾਂਦਾ ਤਾਂ ਖਬਰ ਬਣ ਜਾਂਦੀ। ਅਖਬਾਰਾਂ ਵਾਲਿਆਂ ਨੂੰ ਤਾਂ ਖਬਰ ਚਾਹੀਦੀ ਹੈ। ਤੇ ਜਦ ਇੱਕ ਵੀ ਅਖਬਾਰ ਨੇ ਖਬਰ ਨਹੀਂ ਛਾਪੀ, ਮੈਂ ਗੂਗਲ ਤੇ ਨਾ, ਤੁਸੀਂ ਮੰਨੋਗੇ ਨਹੀਂ, ਮੈਂ ਗੂਗਲ ਨੂੰ ਹਰ 1 ਘੰਟੇ ਬਾਅਦ ਸਰਚ ਕੀਤਾ ਕਿ ਯਾਰ ਸ਼ਾਇਦ ਮੈਂ ਗਲਤ ਸੋਚ ਰਿਹਾ, ਏਦਾਂ ਕਿੱਦਾਂ ਹੋ ਸਕਦਾ ਕਿ ਇੱਕ ਵੀ ਅਖਬਾਰ ਖਬਰ ਨਹੀਂ ਦੇ ਰਿਹਾ। ਤੇ ਮੈਂ ਹੁਣ ਤੱਕ ਗੂਗਲ ਕਰ ਰਿਹਾ। ਅੱਜ ਕਿੰਨੀ ਤਰੀਕ ਹੋ ਗਈ ਆ? ਮੈਂ ਹਰ 4-5 ਘੰਟੇ ਬਾਅਦ ਗੂਗਲ ਕਰਦਾ, ਸਿਰਫ ਮੇਰਾ ਟਵੀਟ ਆਉਂਦਾ ਆ। ਇੱਕ ਜਾਗਰਣ ਕਰਕੇ ਕੋਈ ਹੈਗਾ ਆ ਪੰਜਾਬੀ ਅਖਬਾਰ, ਉਹਦੀ ਇੱਕ ਗਲਤ ਨਿਊਜ਼ ਆਉਂਦੀ ਆ। ਤੀਜੀ ਤੁਹਾਨੂੰ ਕੋਈ ਨਿਊਜ਼ ਰਿਪੋਰਟ ਨਹੀਂ ਮਿਲੇਗੀ ਕਿ ਪ੍ਰੀਤ ਸੈਣੀ ਮਰ ਗਿਆ। ਤੇ ਉਹ ਜਦ ਇਹ ਮੈਂ ਦੇਖਿਆ ਤੇ ਮੈਂ ਕਿਹਾ ਯਾਰ ਇਹਦਾ ਮਤਲਬ ਆ ਕਿ ਇਹ ਸਾਰੇ ਨਿਊਜ਼ਪੇਪਰਾਂ ਨੂੰ ਇੰਸਟਰਕਸ਼ਨ ਆ ਤੇ ਕਿ ਕਿਸੇ ਨੇ ਖਬਰ ਨਹੀਂ ਛਾਪਣੀ। ਤੇ ਤੁਸੀਂ ਯਕੀਨ ਨਹੀਂ ਕਰੋਗੇ, ਆ ਮੈਂ ਜਿੰਨੇ ਵੀ ਆ ਤੁਹਾਡੇ ਮੇਰੇ ਇਸ ਸਪੇਸ ਦੇ ਰਾਹੀਂ ਬੰਦੇ ਟੱਚ 'ਚ ਆਏ ਨੇ, ਉਹ ਆਪਣੇ ਆਪ ਨੂੰ ਵੱਡੇ ਖਾਲਿਸਤਾਨੀ ਦੱਸਦੇ ਨੇ, ਪਤਾ ਨਹੀਂ ਕਹਿੰਦੇ ਕਿੰਨੇ ਸਾਲ ਦੇ ਅਸੀਂ ਮੂਵਮੈਂਟ 'ਚ ਆ। ਉਹਨਾਂ ਦੇ WhatsApp ਗਰੁੱਪਾਂ ਵਿੱਚ ਮੈਂ ਜਦੇ ਫੋਨ ਕਰਿਆ, ਮੈਂ ਕਿਹਾ ਭਾਜੀ ਆ ਬੰਦਾ ਮਰ ਗਿਆ ਤੇ ਇਹ ਕਤਲ ਹੋਇਆ। ਮੇਰੇ ਜ਼ਮੀਨ ਤੋਂ ਥੱਲੇ ਤੋਂ ਜ਼ਮੀਨ ਹਿੱਲ ਗਈ ਜਦੋਂ ਮੈਨੂੰ ਪਤਾ ਕੀ ਕਹਿੰਦੇ। ਕਹਿੰਦੇ ਨਹੀਂ ਹਰਜੀਤ, ਤੈਨੂੰ ਗਲਤਫਹਿਮੀ ਹੈ, ਸੁਸਾਈਡ ਹੈ। ਮੈਂ ਹੈਂ ਸੁਸਾਈਡ ਹੈ? ਤੇ ਮੈਂ ਕਿਹਾ ਦੀਪਕ ਫੌਜੀ ਤਾਂ ਉਹਦਾ ਯਾਰ, ਉਹਨੇ ਮੈਨੂੰ ਦੱਸਿਆ ਕਿ ਸੁਸਾਈਡ ਨਹੀਂ ਹੈਗਾ। ਫਿਰ ਕਹਿੰਦੇ ਨਹੀਂ ਤੈਨੂੰ ਗਲਤਫਹਿਮੀ ਆ, ਉਹਨੂੰ ਤਾਂ ਜੀ ਕਿਸੇ ਨੇ ਬਹੁਤ ਬਿਮਾਰੀਆਂ ਸੀ। ਮੈਂ ਕਿਹਾ ਬਿਮਾਰੀਆਂ ਸੀ ਤਾਂ ਉਹ ਤਾਂ ਪਰਵਾਹ ਵੀ, ਫਿਰ 10 ਘੰਟੇ ਬਾਅਦ ਫਿਰ ਵੀਡੀਓ ਆ ਗਿਆ ਕਿ ਉਹਨੂੰ ਬਿਮਾਰੀਆਂ ਨਹੀਂ। ਫਿਰ ਕੋਈ ਬੰਦਾ ਮੈਨੂੰ ਕਹਿੰਦਾ ਨਹੀਂ ਜੀ ਨਹੀਂ, ਉਹਨੂੰ ਤਾਂ ਕੋਈ ਉਹ ਸਿਗਰਟਾਂ ਬਹੁਤ ਪੀਂਦਾ ਸੀ, ਸ਼ਰਾਬ ਬਹੁਤ ਪੀਂਦਾ ਸੀ ਤੇ ਇਹ ਸੀ, ਉਸ ਕਰਕੇ ਮਰ ਗਿਆ। ਤਾਂ ਮੈਂ ਨੋਟਿਸ ਕਰਿਆ ਕਿ ਇਸ ਨਿਊਜ਼ ਨੂੰ ਜੋ ਦਬਾਉਣ ਦਾ ਐਫਰਟ ਆ, ਉਹ ਸਿਰਫ ਪੰਜਾਬ ਦੇ ਮੀਡੀਆ ਵਿੱਚ ਨਹੀਂ ਜੋ ਕਿ ਸਰਕਾਰ ਦੇ ਕੰਟਰੋਲ 'ਚ ਆ, ਉਹ ਸੋ ਕਾਲਡ ਖਾਲਿਸਤਾਨੀ ਸਰਕਲ ਵਿੱਚ ਵੀ ਹੈ। ਉਹ ਇੱਕੋ ਹੀ ਭਾਸ਼ਾ ਬੋਲ ਰਹੇ ਨੇ। ਅੱਛਾ ਚਲੋ, ਤਦ ਮੈਂ ਕਿਹਾ ਯਾਰ ਆਹ ਕੀ ਗੱਲ ਬਣ ਰਹੀ ਹੈ, ਕੋਈ ਬੰਦਾ ਨਹੀਂ ਬੋਲ ਰਿਹਾ। ਉਹ ਜਿਹੜੇ ਨੂੰ ਮੈਂ ਸੋਚ ਰਿਹਾ ਕਿ ਉਹ ਇੱਥੇ ਬਹੁਤ ਵੱਡੀ ਮੂਵਮੈਂਟ ਚਲਾ ਰਹੇ, ਉਹ ਮੈਨੂੰ ਕਹਿ ਰਹੇ ਛੱਡ ਦੇ, ਇਹ ਕੁਛ ਨਹੀਂ ਹੈਗਾ, ਮਰ ਗਿਆ ਫਲਾਣਾ ਧਿਮਕਾ। ਚਲੋ ਮੇਰੇ ਹੋਰ ਕੰਨ ਖੜੇ ਹੋਏ। ਤੇ ਉਸ ਤੋਂ ਬਾਅਦ ਕੀ ਹੁੰਦਾ ਆ ਕਿ ਮੈਂ ਨਾਂ ਨਹੀਂ ਲੈਂਦਾ, ਇੱਥੇ ਕੋਈ ਬਹੁਤ ਵੱਡੇ ਆਪਣੇ ਆਪ ਨੂੰ ਚਲੋ ਕੀ ਕਹਿਣਾ, ਨਾਂ ਨਹੀਂ ਕਿੱਦਾਂ ਲੈਣਾ। ਉਹ ਬੰਦੇ ਜਿਹੜੇ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਖਾਲਿਸਤਾਨੀ ਹੈ ਅਸੀਂ, ਉਹ ਮੇਰੇ ਤੇ ਹਮਲਾ ਕਰਨ ਲੱਗ ਗਏ। ਤੇ ਮੇਰੇ ਤੇ ਹਮਲਾ ਕਰਕੇ ਕਹਿ ਰਹੇ ਨੇ ਇਹ ਬੰਦਾ ਝੂਠ ਬੋਲ ਰਿਹਾ, ਏਜੰਸੀਆਂ ਨੇ ਮਾਰਿਆ ਹੀ ਨਹੀਂ ਹੈਗਾ ਪ੍ਰੀਤ ਸੈਣੀ ਤਾਂ ਕੁਦਰਤੀ ਮੌਤ ਮਰਿਆ। ਉਹ ਮੈਂ ਕਿਹਾ ਯਾਰ ਤੁਸੀਂ ਖਾਲਿਸਤਾਨ ਦੀ ਮੂਵਮੈਂਟ ਨਾਲ ਤੁਸੀਂ ਏਜੰਸੀ, ਚਲੋ ਠੀਕ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਹੋ ਸਕਦਾ ਮੈਨੂੰ ਸ਼ੱਕ ਗਲਤ ਹੋਵੇ, ਹੋ ਸਕਦਾ ਮੈਂ ਗਲਤ, ਜਾਂ ਮੇਰੇ ਕੋਲ ਕਿਹੜਾ ਕੋਈ ਸਮੋਕਿੰਗ ਗਨ ਹੈ। ਪਰ ਗੱਲ ਇਹ ਹੈ ਕਿ ਵੀ ਤੁਸੀਂ ਏਜੰਸੀਆਂ ਦੀ ਪੈਰਵੀ ਕਿਉਂ ਕਰ ਰਹੇ ਹੋ? ਮੈਂ ਏਜੰਸੀਆਂ ਤੇ ਇਲਜ਼ਾਮ ਲਾ ਰਿਹਾ ਤੇ ਤੁਸੀਂ ਆ ਕੇ ਕਹਿ ਰਹੇ ਹੋ ਕਿ ਨਹੀਂ ਏਜੰਸੀਆਂ ਬੇਕਸੂਰ ਹੈ, ਮੈਂ ਕੌਮ 'ਚ ਵੰਡੀ ਪਾ ਰਿਹਾ। ਮੈਂ ਕਿੱਦਾਂ ਕੌਮ 'ਚ ਵੰਡੀ ਪਾ ਰਿਹਾ ਭਾਈ, ਜੇ ਏਜੰਸੀਆਂ ਤੇ ਮੈਂ ਇਲਜ਼ਾਮ ਲਾ ਰਿਹਾ? ਤਾਂ ਉਹਨਾਂ ਦਾ ਵੀ ਮੈਂ ਕਿਹਾ ਯਾਰ ਇਹ ਜਿਹੜੇ ਬੰਦੇ ਨੇ, ਇਹਨਾਂ ਦੇ ਪਿੱਛੇ ਵੀ ਉਹੀ ਤਾਕਤ ਹੈ ਜੋ ਕਿ ਇਹ ਖਬਰ ਨੂੰ ਦਬਾ ਰਹੀ ਹੈ, ਉਹੀ ਤਾਕਤ ਹੈ ਜਿਹਨੇ ਪ੍ਰੀਤ ਸੈਣੀ ਨੂੰ ਮਾਰਿਆ। ਤੇ ਪ੍ਰੀਤ ਸੈਣੀ ਨੂੰ ਮਾਰਨ ਦਾ ਮੋਟਿਵ ਸਿੱਧਾ ਬਾਦਲ ਕੋਲ ਸੀ। ਉਹ ਬਾਦਲ ਦੇ ਪੂਰਾ ਪੋਲੀਟੀਕਲ ਕੈਰੀਅਰ ਜੋ ਉਹਨੇ ਐਸਜੀਪੀਸੀ ਤੇ ਕਬਜ਼ਾ ਕੀਤਾ ਹੋਇਆ ਸੀ, ਉਹਨੂੰ ਤਬਾਹ ਕਰ ਰਿਹਾ ਸੀ। ਤੇ ਏਜੰਸੀਆਂ ਮਾਰ ਰਹੀਆਂ ਪ੍ਰੀਤ ਸੈਣੀ ਨੂੰ, ਕਿਉਂਕਿ ਇੱਕ ਬੰਦੇ ਨੂੰ ਐ ਜ਼ਹਿਰ ਦੇ ਕੇ ਮਾਰਨਾ, ਫਿਰ ਪੂਰੇ ਖਬਰ ਨੂੰ ਇੰਨਾ ਇਸ ਲੈਵਲ ਤੇ ਦਬਾ ਲੈਣਾ, ਇਹ ਬਾਦਲ ਦੇ ਬਸ ਦਾ ਨਹੀਂ ਹੈਗਾ। ਬਾਦਲ ਠੀਕ ਹੈ, ਬਹੁਤ ਵੱਡੀ ਸ਼ੈ ਹੋਊਗਾ ਪੰਜਾਬ 'ਚ, ਏਜੰਸੀਆਂ ਦਾ ਕੰਮ ਹੈ, ਇਹਦੇ ਉੱਪਰ ਪੂਰਾ ਏਜੰਸੀਆਂ ਦੇ ਇੰਪ੍ਰਿੰਟ ਨੇ। ਏਦਾਂ ਹੀ ਮਾਰਦੀਆਂ ਏਜੰਸੀਆਂ। ਦੀਪ ਸਿੱਧੂ ਦਾ ਜਿਵੇਂ ਮਰਡਰ ਕਰਾਇਆ, ਉਹ ਕੋਈ ਕਿਸੇ ਨੂੰ ਉਹਨਾਂ ਨੇ ਪਤਾ ਥੋੜ੍ਹੀ ਕਹਿਣਾ ਸੀ ਵੀ ਆ ਕੇ ਜੀ ਗੋਲੀਆਂ ਮਾਰੀਆਂ ਤੇ ਫਲਾਣਾ ਧਿਮਕਾ।
ਨਿੱਜਰ ਦਾ ਮਰਡਰ ਗੋਲੀਆਂ ਨਾਲ ਕੀਤਾ ਗਿਆ ਕਿਉਂਕਿ ਉਹਦਾ ਮੈਸੇਜ ਦੇਣਾ ਸੀ। ਦੀਪ ਸਿੱਧੂ ਨੂੰ ਇੱਦਾਂ ਨਹੀਂ ਸੀ ਮਾਰ ਸਕਦੇ। ਦੀਪ ਸਿੱਧੂ ਨੂੰ ਉੱਦਾਂ ਹੀ ਮਾਰਿਆ ਜਿਵੇਂ ਐਕਸੀਡੈਂਟ ਦਿਖਾ ਕੇ, ਉਹਨੂੰ ਨਿਊਟਰਲਾਈਜ਼ ਕੀਤਾ ਗਿਆ। ਤਾਂ ਮੇਰਾ ਦਿਮਾਗ ਠਣਕਿਆ, ਮੈਂ ਕਿਹਾ ਇਹ ਤਾਂ ਫਿਰ ਕੀ ਜੋ ਵੀ ਹੈ, ਏਜੰਸੀਆਂ ਜਿਵੇਂ ਕੰਟਰੋਲ ਕਰ ਰਹੀਆਂ ਪੰਥ ਨੂੰ, ਇਹ ਬਾਦਲ ਵਰਗੇ ਬੰਦਿਆਂ ਰਾਹੀਂ ਕਰ ਰਹੀਆਂ ਨੇ। ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਪੰਥ ਨੂੰ ਕਿ ਭਾਈ ਇਹ ਬਾਦਲ ਇਜ਼ ਨਥਿੰਗ ਮੋਰ ਦੈਨ ਏ ਟੀਮ, ਏ ਟੀਮ ਹੈ ਇਹ ਰॉ ਦੀ ਤੇ ਆਈਬੀ ਦੀ, ਤੇ ਇਹਦੇ ਰਾਹੀਂ ਸਾਰਾ ਖੇਡ ਰਚਿਆ ਜਾ ਰਿਹਾ ਕੌਮ ਦੇ ਨਾਲ, ਤੇ ਇਹਦੇ ਰਾਹੀਂ ਕੌਮ ਵਿੱਚ ਹਰ ਚੀਜ਼ ਨੂੰ ਕੰਟਰੋਲ ਕਰ ਲਿਆ ਅਗਲਿਆਂ ਨੇ। ਅੱਜ ਜੋ ਬੰਦੇ ਇੱਥੇ ਬੈਠੇ ਏਜੰਸੀਆਂ ਨੂੰ ਡਾਇਸਪੋਰਾ 'ਚ ਬੈਠ ਕੇ ਖਾਲਸਾ ਦਾ ਝੰਡਾ ਲੈ ਕੇ ਭਾਰਤ ਦੀ ਏਜੰਸੀਆਂ ਨੂੰ ਕਲੀਨ ਚਿੱਟ ਦੇ ਰਹੇ ਨੇ ਪ੍ਰੀਤ ਸੈਣੀ ਦੇ ਮਰਡਰ ਵਿੱਚ, ਇਹਦਾ ਮਤਲਬ ਇਹ ਵੀ ਬਾਦਲ ਨਾਲ ਲਿੰਕਡ ਨੇ, ਤੇ ਬਾਕੀ ਕਈਆਂ ਨੇ ਮੈਨੂੰ ਦੱਸਿਆ ਵੀ ਕਿ ਇਹ ਬਾਦਲ ਨਾਲ ਲਿੰਕਡ ਨੇ। ਤਾਂ ਇਹ ਚੱਲ ਰਿਹਾ ਹੈ ਸਾਰਾ ਕੁਝ। ਇਸ ਚੀਜ਼ ਤੋਂ ਮੈਂ ਬਹੁਤ ਕੁਝ ਸਿੱਖਿਆ ਇਸ ਹਫ਼ਤੇ ਵਿੱਚ। ਮੈਨੂੰ ਕਾਫੀ ਕਲੈਰਿਟੀ ਹੋਈ ਇਹ ਗੱਲਾਂ ਦੀ ਕਿ ਭਾਈ ਇਹ ਕਿੱਦਾਂ ਮਤਲਬ ਇਹ ਇੱਕ ਸ਼ੇਸ਼ਨਾਗ ਜਿਹਨੂੰ ਵਰਤ ਕੇ ਕਿੱਦਾਂ ਕੌਮ 'ਚ ਜਾਲ ਜਾ ਵਿਛਾਇਆ ਹੋਇਆ। ਮੈਂ ਅੱਗੇ ਜਾਣ ਤੋਂ ਪਹਿਲਾਂ ਮੈਂ ਜੱਸੇ ਦਾ ਹੱਥ ਖੜਾ। ਹਾਂ ਜੱਸੇ, ਕਰੋ ਗੱਲ। ਭਾਜੀ ਮੈਂ ਤਾਂ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਕਿ ਨਾ ਵੀ ਸਾਨੂੰ ਜਿੰਨੀ ਕੁ ਆਵਾਜ਼ ਤੱਕ ਹੁੰਦੀ ਆ ਕਿਤੇ ਵੀ ਕਿਸੇ ਦਾ ਧੱਕਾ ਹੁੰਦਾ ਹੈ ਨਾ, ਜੇ ਗਵਰਨਮੈਂਟ ਦਾ ਹੱਥ ਲੱਗਦਾ ਹੈ, ਸਾਨੂੰ ਮਾੜੀ ਜਿਹੀ ਸ਼ੱਕ ਵੀ ਹੁੰਦੀ ਹੈ, ਐਟਲੀਸਟ ਸਾਨੂੰ ਗੱਲ ਚੱਕਣੀ ਚਾਹੀਦੀ ਹੈ ਨਾ, ਇੱਕ ਫੇਅਰ ਜਸਟਿਸ ਦੀ ਡਿਮਾਂਡ ਤਾਂ ਕਰਨੀ ਚਾਹੀਦੀ ਆ। ਅਗਲੇ ਦੀ ਕਿਸੇ ਜਾਨ ਗਈ ਆ ਨਾ, ਕੋਈ ਜਾਨ ਬੜੀ ਕੀਮਤੀ ਆ, ਕਿਸੇ ਦੀ ਵੀ ਹੋਵੇ, ਚਾਹੇ ਬੰਦਾ ਕੋਈ ਆਪਣੇ ਅਗੇਂਸਟ ਵੀ ਹੋਵੇ, ਹੈ ਨਾ। ਕਈ ਵਾਰੀ ਏਜੰਸੀ ਕਈ ਆਪਣਾ ਕੋਈ ਹੈ ਨਾ ਫੋਨ ਵਰਤ ਕੇ ਵੀ ਉਹਦਾ ਕਤਲ ਕਰ ਦਿੰਦੀਆਂ ਹੁੰਦੀਆਂ, ਤੇ ਕਈ ਤਾਂ ਏਦਾਂ ਹੁੰਦਾ ਆ, ਤੇ ਸਾਨੂੰ ਉਹਦੇ ਦੀ ਵੀ ਆਵਾਜ਼ ਚੱਕਣੀ ਚਾਹੀਦੀ ਹੈ ਇਵਨ ਕਿ ਵੀ ਹਾਂ ਇੱਕ ਇਸ਼ੂ ਤਾਂ ਰੇਜ਼ ਹੋਵੇ ਇਹਨਾਂ ਦੇ ਕੰਨਾਂ ਜੂਟਾ ਕਰਕੇ ਵੀ ਇਹ ਚੱਲ ਕੀ ਰਿਹਾ ਹੈ ਨਾ, ਇਵਨ ਕਿ ਇੰਟਰਨੈਸ਼ਨਲ ਲੈਵਲ ਤੇ ਵੀ ਕਿਤੇ ਨਾ ਕਿਤੇ। ਤੇ ਇੱਕ ਹੋਰ ਗੱਲ ਇੱਕ ਜਿਹੜੀ ਸਾਡੇ ਯੂਥ ਨਹੀਂ ਜੱਸੇ, ਤੂੰ ਭੁੱਲ ਗਿਆ ਇੱਕ ਗੱਲ, ਤੂੰ ਨਾ ਮਿਸ ਕਰ ਗਿਆ ਗੱਲ ਨੂੰ। ਦੇਖੋ, ਆਵਾਜ਼ ਚੱਕਣਾ ਨਾ ਚੱਕਣਾ ਇਹ ਇੰਡੀਵਿਜੂਅਲ ਦੀ ਚੁਆਇਸ ਆ, ਠੀਕ ਆ। ਇੱਕ ਬੰਦਾ ਕਹੂਗਾ ਕਿ ਭਾਈ ਮੈਂ ਕਨਵਿੰਸ ਨਹੀਂ ਹੈਗਾ, ਸ਼ਾਇਦ ਬੇਕਸੂਰ ਨੇ, ਠੀਕ ਹੈ ਨਾ, ਪਰ ਉਹ ਕੁਝ ਨਹੀਂ ਕਹੂਗਾ, ਉਹ ਚੁੱਪ ਰਹੂਗਾ। ਹੁਣ ਹੋ ਕੀ ਰਿਹਾ ਆ, ਇੱਕ ਬੰਦਾ ਖੜ ਕੇ ਦੱਸ ਇਹ ਸਸਪੀਸ਼ੀਅਸ ਡੈਥ ਆ, ਮੈਂ ਉਹਨਾਂ ਨੂੰ ਹੋਲਡ ਨਹੀਂ ਕਰਦਾ ਕਿ ਭਾਈ ਤੁਸੀਂ ਆਵਾਜ਼ ਨਹੀਂ ਚੱਕ ਰਹੇ, ਜਾਂ ਤੁਹਾਡਾ ਪਰਸਨਲ ਓਪੀਨੀਅਨ ਹੋ ਸਕਦਾ ਕਿ ਭਾਈ ਪਤਾ ਨਹੀਂ ਕਿਆ ਹੋਇਆ, ਸਾਨੂੰ ਨਹੀਂ ਪਤਾ, ਇਹ ਤੁਸੀਂ ਸਟੈਂਡ ਲੈ ਸਕਦੇ ਹੋ। ਪਰ ਤੁਸੀਂ ਕਹਿਣ ਨੂੰ ਖਾਲਿਸਤਾਨੀ ਹੋ, ਪਰ ਤੁਸੀਂ ਏਜੰਸੀਆਂ ਦਾ ਬਚਾਅ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਨਹੀਂ ਇੰਡੀਆ ਦੀ ਏਜੰਸੀਆਂ ਬੇਕਸੂਰ ਨੇ, ਇਹ ਤਾਂ ਜੀ ਬਿਲਕੁਲ ਹੀ ਨੈਚੁਰਲ ਮੌਤ ਮਰਿਆ। ਤਾਂ ਉਹਨਾਂ ਨੂੰ ਪੁੱਛੋ, ਅੱਛਾ ਤੁਹਾਡੇ ਕੋਲ ਕਿਆ ਸਬੂਤ ਹੈ ਨੈਚੁਰਲ ਮੌਤ ਮਰਿਆ? ਸਬੂਤ ਸਾਡੇ ਕੋਲ ਕੋਈ ਹੈ ਨਹੀਂ, ਆਟੋਪਸੀ ਦੀ ਰਿਪੋਰਟ ਹਲੇ ਆਈ ਨਹੀਂ। ਉਹ ਆਊਟ ਆਫ ਦਾ ਵੇ ਜਾ ਕੇ ਤੁਸੀਂ ਏਜੰਸੀਆਂ ਨੂੰ ਸਪੋਰਟ ਕਰ ਰਹੇ ਹੋ, ਤਾਂ ਫਿਰ ਹੁਣ ਦੱਸੋ ਮੈਂ ਤੁਹਾਨੂੰ ਕਿਆ ਕਿਹਾ ਜਾਵੇ? ਤਾਂ ਜੈਸੇ ਇਹ ਗੱਲ ਫੜਨ ਵਾਲੀ ਹੈ, ਮੈਨੂੰ ਨਹੀਂ ਪਤਾ ਤੁਸੀਂ ਸਾਰਿਆਂ ਨੇ ਫੜੀ ਕਿ ਨਹੀਂ, ਪਰ ਮੈਂ ਤਾਂ ਫੜ ਲਈ ਠੀਕ ਹੈ ਨਾ, ਮੈਨੂੰ ਤਾਂ ਕਲੀਅਰ ਹੋ ਗਿਆ। ਮੈਂ ਤੁਹਾਨੂੰ ਸੋਚਣ ਦਾ ਢੰਗ ਦੱਸ ਰਿਹਾ, ਠੀਕ ਹੈ ਨਾ। ਤੁਸੀਂ ਸੋਚਣ ਦਾ ਕ੍ਰਿਟੀਕਲ ਵੇ ਨਾਲ ਗੱਲ ਨੂੰ ਸੋਚਿਆ ਕਰੋ ਕਿ ਕਿਹਦਾ ਐਕਸ਼ਨ ਕਿਹਦੀ ਸਪੋਰਟ ਕਰ ਰਿਹਾ, ਉਹਦੇ ਨਾਲ ਪਤਾ ਲੱਗ ਜਾਂਦਾ ਬੰਦਾ ਕੀ ਕੌਣ ਕਿੱਥੇ ਖੜਾ, ਠੀਕ ਆ। ਹਾਂਜੀ ਉਹੀ ਆ ਵੀ ਜੇਕਰ ਰੈਬਲ ਵਾਲੀ ਬਿਰਤੀ ਵਰਤਣੀ ਆ, ਇਹ ਤਾਂ ਆਫਕੋਰਸ ਆ ਕਿ ਨਾ ਵੀ ਇਦਾਂ ਦੇ ਬਲੈਕ ਕੈਟ ਸਾਨੂੰ ਉਜਾਗਰ ਕਰਨੇ ਚਾਹੀਦੇ ਆ ਕਿ ਜਿਹੜੇ ਇਵਨ ਕਿ ਯੂਥ ਨੂੰ ਵੀ ਗਲਤ ਮੋਟੀਵੇਟ ਦਿੰਦੇ ਨੇ ਵੀ ਕਦੇ ਇੱਥੇ ਧਰਨੇ ਲਾ ਲਓ ਜੀ, ਉੱਥੇ ਧਰਨੇ ਲਾ ਲਓ, ਇਦਾਂ ਦੀਆਂ ਨਹੀਂ ਆਪਾਂ ਜਾਂਦੇ ਆ, ਨਹੀਂ ਜੈਸੇ ਜੰਪ ਨਾ ਕਰ ਗੱਲ ਨੂੰ, ਆਪਾਂ ਨਾ ਪਤਾ ਕਿ ਤੂੰ ਹੋਲਡ ਕਰ ਥੋੜੀ ਦੇਰ, ਹਨਾ। ਗੱਲ ਨੂੰ ਮੈਂ ਜੋ ਤੁਹਾਡੇ ਨਾਲ ਪਤਾ ਕਿਉਂ ਸਾਂਝੀ ਕਰ ਰਿਹਾ, ਮੈਂ ਤੁਹਾਨੂੰ ਇਸ ਕੇ ਨਹੀਂ ਸਾਂਝੀ ਕਰ ਰਿਹਾ ਕਿ ਬਈ ਮੈਂ ਕਿ ਚਾਹੁੰਦਾ ਵੀ ਤੁਸੀਂ ਕਿਸੇ ਬੰਦੇ ਨੂੰ ਬਦਨਾਮ ਕਰੀਏ, ਦੈਟਸ ਨਾਟ ਦਾ ਆਈਡੀਆ। ਦਾ ਆਈਡੀਆ ਇਜ਼ ਕਿ ਮੈਨੂੰ ਤਾਂ ਕਲੀਅਰ ਹੋ ਗਿਆ ਇਸ ਐਕਸ਼ਨ ਨਾਲ ਕਿ ਅੱਛਾ ਭਾਈ ਇਹ ਏਦਾਂ ਗੇਮ ਚੱਲ ਰਹੀ ਆ। ਮੈਂ ਹੁਣ ਤੁਹਾਡੇ ਨਾਲ ਗੱਲ ਆਪਣੀ ਥੋਟ ਪ੍ਰੋਸੈਸ ਸਾਂਝੀ ਕਰ ਰਿਹਾ, ਤੁਸੀਂ ਸੋਚੋ ਮੇਰੇ ਥੋਟ ਪ੍ਰੋਸੈਸ ਬਾਰੇ ਕਿ ਭਾਈ ਮੈਂ ਸਹੀ ਸੋਚ ਰਿਹਾ ਹਾਂ ਜਾਂ ਮੈਂ ਗਲਤ ਸੋਚ ਰਿਹਾ, ਠੀਕ ਆ। ਤੁਸੀਂ ਆਪਣਾ ਵਿਊ ਪੁਆਇੰਟ ਬਣਾਓ। ਜੇ ਮੈਂ ਤੁਹਾਨੂੰ ਲੱਗਦਾ ਵੀ ਮੇਰਾ ਸੋਚਣ ਦਾ ਢੰਗ ਗਲਤ ਹੈ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ ਕਿ ਭਾਈ ਹਰਜੀਤ ਇੱਥੇ ਤੇਰੇ ਜਿਹੜੀ ਤੂੰ ਲੌਜੀਕਲ ਇਨਫਰੈਂਸ ਕੱਢ ਰਿਹਾ ਆ ਇਹਦੇ 'ਚ ਕਮੀ ਆ, ਠੀਕ ਹੈ। ਮੈਂ ਉਹ ਸੁਣਨ ਨੂੰ ਤਿਆਰ ਹਾਂ, ਉਹਦੇ 'ਚ ਕੋਈ ਬੜੀ ਗੱਲ ਨਹੀਂ। ਐਨੀਵੇਜ਼ ਮੈਂ ਨਾ ਕੰਟੀਨਿਊ ਰੱਖਦਾ ਕਿ ਉਹ ਬੰਦੇ ਜਦ ਇਹ ਜਾ ਕੇ ਇੰਡੀਆ ਦੀ ਏਜੰਸੀਆਂ ਦੀ ਸਪੋਰਟ ਕਰਨ ਲੱਗ ਗਏ ਕਿ ਨਹੀਂ ਜੀ ਇੰਡੀਆ ਦੀ ਏਜੰਸੀਆਂ ਬੇਕਸੂਰ ਨੇ, ਉਹ ਬੰਦਾ ਤਾਂ ਜੀ ਐਂ ਗਿਆ ਹੋਣਾ ਆ, ਫਲਾਣਾ ਗਿਆ ਹੋਣਾ ਆ, ਤੇ ਉਸ ਤੋਂ ਮੈਨੂੰ ਕਾਫੀ ਕਲੀਅਰ ਹੋ ਗਿਆ ਕਿ ਭਾਈ ਇਹ ਜਿਹੜਾ ਕੰਟਰੋਲ ਹੈ ਇਹ ਅਸੀਂ ਕਹਿੰਦੇ ਹੀ ਹੁੰਦੇ ਸੀ ਕਿ ਬਾਦਲ RSS ਦਾ ਇਹ ਹੈ। ਮੈਨੂੰ ਦੁਬਾਰਾ ਰੀਅਸੈਸ ਕਰਨਾ ਪਿਆ ਬਾਦਲ ਦਾ ਰੋਲ। ਤੁਸੀਂ ਕਈ ਲੋਕਾਂ ਨੇ ਸ਼ਾਇਦ ਉਹ ਅਟੈਂਡ ਨਹੀਂ ਕੀਤਾ ਹੋਣਾ, ਜਦ ਬਾਦਲ ਮਰਿਆ ਸੀ ਤਦ ਮੈਂ ਇੱਥੇ ਇੱਕ ਟਵਿੱਟਰ ਸਪੇਸ ਕੀਤਾ ਸੀ। ਮੈਨੂੰ ਤਾਂ ਬਾਦਲ ਬਾਰੇ ਕੁਝ ਪਤਾ ਵੀ ਨਹੀਂ ਸੀ। ਮੈਂ ਸਾਰਿਆਂ ਨੂੰ ਬੁਲਾਇਆ ਕਿ ਦੱਸੋ ਬਾਦਲ ਨੇ ਕੀ ਚੰਗਾ ਕੀਤਾ, ਕੀ ਬੁਰਾ ਕੀਤਾ, ਲਿਸਟ ਬਣਾਈਏ। ਤੇ ਉਹਦੀ ਚੰਗਿਆਈਆਂ ਦੀ ਇੱਕ ਲਿਸਟ ਨਹੀਂ ਆਈ, ਉਹ ਬੁਰਾਈਆਂ ਦੀ ਤਾਂ ਮੈਂ ਲਿਸਟ ਦੇਖ ਕੇ ਹਿੱਲ ਗਿਆ ਕਿ ਭਾਈ ਕੋਈ ਇੱਕ ਬੰਦਾ ਤਾਂ ਆ ਕੇ ਬੋਲੂਗਾ ਹੀ ਨਹੀਂ ਕਿ ਕੰਮ ਚੰਗਾ ਕਰਿਆ।
ਇੱਕ ਕੰਮ ਨਹੀਂ ਕਿਸੇ ਨੇ ਗਿਣਾਇਆ ਚੰਗਾ। ਤਾਂ ਤਦ ਮੈਂ ਸੋਚਿਆ ਯਾਰ ਇਹ ਬਾਦਲ ਕਿਹੋ ਜਿਹੀ ਚੀਜ਼ ਹੈ। ਤੇ ਹੁਣ ਹੌਲੀ-ਹੌਲੀ ਪਤਾ ਲੱਗ ਰਿਹਾ ਆ ਵੀ ਇਹ ਕੋਈ ਬਹੁਤ ਹੀ ਇਹ ਛੋਟੀ-ਮੋਟੀ ਚੀਜ਼ ਨਹੀਂ ਹੈਗੀ। ਸਿੱਖਾਂ ਨੂੰ ਗੁਲਾਮ ਰੱਖਣ ਦਾ ਟੂਲ ਹੀ ਏਜੰਸੀਆਂ ਦਾ, ਭਾਰਤੀ ਏਜੰਸੀਆਂ ਦਾ ਇਹ ਅਕਾਲੀ ਦਲ ਤੇ ਅਕਾਲੀ ਦਲ ਦੀ ਲੀਡਰਸ਼ਿਪ ਹੈ। ਮੈਨੂੰ ਤਾਂ ਕਲੀਅਰ ਹੋ ਗਿਆ ਇਸ ਮਸਲੇ ਤੋਂ। ਮੈਂ ਤੁਹਾਨੂੰ ਕੋਈ ਕਨਵਿੰਸ ਨਹੀਂ ਕਰ ਰਿਹਾ, ਮੈਂ ਤਾਂ ਆਪਣਾ ਵਿਊ ਪੁਆਇੰਟ ਦੇ ਰਿਹਾ, ਠੀਕ ਹੈ? ਤੁਸੀਂ ਆਪਣਾ-ਆਪਣਾ ਸੋਚੋ ਤੇ ਜੇ ਤੁਹਾਨੂੰ ਸਹੀ ਲੱਗਦਾ ਸਹੀ ਹੈ, ਨਹੀਂ ਲੱਗਦਾ ਨਹੀਂ। ਅੱਛਾ ਅੱਗੇ ਹੱਥ ਖੜਾ ਮੈਂ ਕੰਪਲੀਟ ਕਰ ਰਿਹਾ ਪਰ ਐਨੀਵੇਜ਼ ਯੂ ਗੋ ਹੈਡ, ਫਿਰ ਆਪਾਂ ਅੱਗੇ ਚੱਲਦੇ ਹਾਂ। ਨਹੀਂ ਬਾਬਾ ਜੀ, ਜਿਹੜੀ ਗੱਲ ਹੋਈ ਹੈ ਗੱਲ ਦਬਾਉਣ ਦੀ ਗੱਲ ਹੋਈ ਹੈ, ਉੱਥੋਂ ਤੁਹਾਡੀ ਗੱਲ ਮੁੱਦਾ ਚੱਕੋ ਤੁਸੀਂ ਆਪਣੇ ਦੇਖੋ ਇਟਲੀ ਦੇ ਵਿੱਚ ਸਿੰਘ ਆਪਣੀ ਮੌਤ ਹੋਈ, ਲੋਕਾਂ ਨੇ ਟਵੀਟ ਪਾਈਆਂ, ਹੋਰ ਕੁਝ ਨਹੀਂ ਕੀਤਾ ਹੈਗਾ। ਬੜੀ ਗਲਤ ਗੱਲ ਹੋ ਰਹੀ ਕਿ ਵੀ ਇਹਨਾਂ ਦੇ ਕਹਿੰਦੇ ਕਾਫੀ ਆਪਣੇ ਇਟਾਲੀਅਨ ਸਿੱਖਾਂ ਦੀ ਬੜੀ ਕਾਫੀ ਜ਼ਿਆਦਾ ਵੱਡੀ ਸ਼ਖਸੀਅਤ ਸੀ ਜਿਹਨਾਂ ਦੀ ਡੈਥ ਹੋਈ ਹੈ, ਕੋਈ ਡਾਕਟਰ ਸਾਹਿਬ ਸੀ। ਤੇ ਜਿਹੜੀ ਗੱਲ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਭਾਈ, ਇਹਦਾ ਬਿਲਕੁਲ ਆਪਣੇ ਆਪਣੇ ਦਾ ਕੈਦ ਕਰਦੇ ਹੁੰਦੇ ਆ ਜਿਹੜੀ ਤੁਸੀਂ ਨਾ ਆਹ ਗੱਲ ਨਾ ਕਰੋ ਇਹ ਗੱਲ ਕਰਨ ਨਾਲ ਆਪਣਾ ਆਹ ਹੋਈ ਉਹ ਹੋਈ ਫਲਾਣਾ ਹੋ ਜਾਊ ਧਮਕਾਣਾ ਹੋ ਜਾਊ। ਭਾਈ ਤੁਸੀਂ ਨਾਮ ਦੱਸੋ ਕਿੰਨਾ ਇਹ ਗੱਲ ਦਬਾਈ ਆਪਾਂ ਮੋਰਚਾ ਖੋਲਦੇ ਨਹੀਂ ਸਰਾਓ, ਆਪਾਂ ਕੈਟਾਂ ਨੂੰ ਨਹੀਂ ਫੜਨਾ। ਪਤਾ ਕੀ ਹੈ, ਮੈਂ ਤੁਹਾਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਸਭ ਤੋਂ ਵੱਡਾ ਕੈਟ ਕੌਣ ਹੈ? ਸਭ ਤੋਂ ਵੱਡਾ ਕੈਟ, ਉਹਦਾ ਨਾਮ ਲਓ। ਤੇ ਮੈਨੂੰ ਤਾਂ ਹੁਣ ਕਲੀਅਰ ਹੋਇਆ, ਤੁਹਾਨੂੰ ਸੱਚੀ ਗੱਲ ਦੱਸਾਂ, ਠੀਕ ਆ? ਤੁਸੀਂ ਹੁਣ 11 ਵਿੱਚ ਨਾ ਕੈਪਟਨ ਕਵਲਜੀਤ ਸਿੰਘ ਦੀ ਡੈਥ ਹੋਈ ਸੀ ਤੇ ਉਹ ਵੀ ਇਹਨਾਂ ਨੇ ਕਰਵਾਈ ਸੀ। ਤੁਹਾਨੂੰ ਸ਼ਾਇਦ ਤੁਸੀਂ ਉਸ ਟਾਈਮ ਦੇ ਹੈਗੇ, ਤੁਹਾਨੂੰ ਪਤਾ ਹੋਊਗਾ ਕੈਪਟਨ ਕਵਲਜੀਤ ਸਿੰਘ ਕੌਣ ਸੀਗੇ। ਤੇ ਦੇਖੋ ਕਿਵੇਂ ਉਹਨਾਂ ਦੀ ਡੈਥ ਕਰਵਾਉਣੀ ਆ ਤੇ ਕੋਈ ਇਨਵੈਸਟੀਗੇਸ਼ਨ ਆਵਣੀ ਕਿੰਨੀ ਵੱਡੀ ਗੱਲ ਹੈ। ਹਾਂ ਨਹੀਂ ਮੈਨੂੰ ਨਹੀਂ ਸੀ ਪਤਾ। ਦੇਖੋ ਮੈਂ ਉਹਨਾਂ ਦੇ ਫੈਕਟਸ ਨਹੀਂ ਜਾਣਦਾ ਕਵਲਜੀਤ ਦੇ, ਪਰ ਮੈਂ ਤੁਹਾਨੂੰ ਪ੍ਰੀਤ ਸੈਣੀ ਬਾਰੇ ਦੱਸ ਦਿੰਦਾ ਆ ਕਿ ਮੈਨੂੰ ਨਹੀਂ ਸੀ, ਮੈਂ ਤਾਂ ਇਹ ਮੁੰਡੇ ਨੂੰ ਜਾਣਦਾ ਵੀ ਨਹੀਂ ਸੀ। ਮੈਂ ਤਾਂ 4 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਦੀ ਗੱਲ ਆ, ਕਿਸੇ ਨੇ ਆਹ ਕਬੀਲਾ ਵਾਲਿਆਂ ਦੇ ਇੱਕ WhatsApp ਗਰੁੱਪ 'ਚ ਮੈਂ ਹਲੇ ਵੀ ਬੈਠਾ, ਪਤਾ ਨਹੀਂ ਮੈਂ ਕਿਉਂ ਬੈਠਾ ਉਹਨਾਂ ਨੇ ਵੀ ਮੈਨੂੰ ਕੱਢਿਆ ਨਹੀਂ। ਤੇ ਉਹਦੇ ਵਿੱਚ ਇੱਕ ਕਹਿ ਲਓ ਮੁੰਡਾ ਹੈਗਾ ਕੋਈ, ਆਈ ਥਿੰਕ ਦੀਪਕ ਫੌਜੀ ਸੀ, ਉਹਨੇ ਇਹਦਾ ਵੀਡੀਓ ਸ਼ੇਅਰ ਕੀਤਾ ਤੇ ਮੈਂ ਜਿਗਿਆਸਾ ਦੇ ਤਹਿਤ ਮੈਂ ਜਾ ਕੇ ਦੇਖ ਲਿਆ ਤੇ ਮੈਂ ਦੇਖਿਆ ਯਾਰ ਇਹ ਤਾਂ ਜੋ ਗੱਲਾਂ ਕਰ ਰਿਹਾ ਬੜੀ ਭੜਕਾਊ ਕਰ ਰਿਹਾ ਆ ਤੇ ਇਹ ਐਸਜੀਪੀਸੀ ਤੇ ਇਲਜ਼ਾਮ ਲਾ ਰਿਹਾ। ਦੇਖੋ ਇਹ ਗੱਲਾਂ ਤੋਂ ਮੈਂ ਵੀ ਡਰਦਾ ਸੀ ਕਿ ਯਾਰ ਲੋਕ ਕਹਿੰਦੇ ਨੇ ਗੁਲਕਾ ਤੋਂ ਚੋਰੀ, ਆਪਾਂ ਕੰਨ ਜਿਵੇਂ ਨਾ ਅੱਖਾਂ ਨਹੀਂ ਮੀਚ ਲੈਂਦਾ ਹੁੰਦਾ ਸ਼ੁਤਰਮੁਰਗ, ਏਦਾਂ ਮੇਰਾ ਐਟੀਟਿਊਡ ਸੀ। ਮੈਂ ਜਾਣਦਾ ਬਾਕੀ ਸਿੱਖਾਂ ਦਾ ਵੀ, ਜਿਹੜੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਸਾਡਾ ਮਨ ਹੀ ਨਹੀਂ ਮੰਨਣ ਨੂੰ ਕਰਦਾ ਕਿ ਯਾਰ ਇਹ ਮਿਸਮੈਨੇਜਮੈਂਟ ਹੋ ਰਹੀ ਹੈ, ਇੱਥੇ ਪੈਸਾ ਲੁੱਟਿਆ ਜਾ ਰਿਹਾ ਜਾਂ ਕੁਝ ਕਰ ਰਿਹਾ। ਸਾਨੂੰ ਕੋਈ ਦੱਸੂਗਾ ਵੀ ਨਾ ਆ ਕੇ ਅਸੀਂ ਮੂੰਹ ਫੇਰ ਲੈਂਦੇ ਆ ਕਿ ਸਾਨੂੰ ਹੁੰਦਾ ਸੀ ਮਹਾਰਾਜ ਜਾਣਾ ਨਾ ਲੈਣਾ। ਪਰ ਇਹਦੀ ਜਦੋਂ ਮੈਂ ਵੀਡੀਓ ਦੇਖੀਆਂ ਤੇ ਮੈਂ ਕਿਹਾ ਇਹ ਬਹੁਤ ਗੱਲ ਪ੍ਰੋਵੋਕੇਟਿਵ ਆ ਤੇ ਐਡੀ ਬੜੀ ਗੱਲ ਇਸ ਬੰਦੇ ਨੂੰ ਜਾਂ ਤਾਂ ਇਹ ਏਜੰਸੀਆਂ ਦਾ ਏਜੰਟ ਹੈ ਜਾਂ ਇਹ ਸੱਚਾ ਹੈ। ਦੋ ਹੀ ਗੱਲਾਂ ਨੇ, ਇਹ ਮਿਡਲ ਵਾਲਾ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਜੋ ਗੱਲ ਕਰ ਰਿਹਾ ਬਹੁਤ ਹੀ ਪ੍ਰੋਵੋਕੇਟਿਵ ਆ। ਤੇ ਮੈਂ ਫਿਰ ਜੀ ਬੈਠ ਕੇ ਉਹਦੇ 20 ਘੰਟੇ ਵੀਡੀਓ ਦੇਖੀ, ਕਿਉਂਕਿ ਥੋੜਾ ਬਹੁਤਾ ਮੈਂ ਬੋਡੀ ਲੈਂਗੁਏਜ ਦਾ ਵੀ ਕਹਿ ਲਓ ਮੈਨੂੰ ਸ਼ੌਂਕ ਹੈ ਤੇ ਮੈਂ ਤੁਹਾਨੂੰ ਹੁਣ ਅੱਜ ਦੇ ਵੀਡੀਓ 'ਚ ਅੱਗੇ ਦਿਖਾਵਾਂਗਾ ਬੋਡੀ ਲੈਂਗੁਏਜ ਦੇ ਰਾਹੀਂ ਕਿ ਕਿਹੜੇ ਬੰਦੇ ਝੂਠ ਬੋਲ ਰਹੇ ਨੇ ਤੇ ਕਿਹੜੇ ਸੱਚ। ਤੇ ਮੈਂ ਇਹਦੇ 20 ਘੰਟੇ ਐਨਾਲਾਈਜ਼ ਕੀਤਾ ਨੌਨ ਸਟਾਪ, ਮੈਂ ਬੰਦ ਨਹੀਂ ਕਰ ਸਕਿਆ ਵੀਡੀਓ। ਤੇ ਕਿਉਂਕਿ ਉਹ ਜੋ ਗੱਲਾਂ ਕਰ ਰਿਹਾ ਸੀ ਹਰ ਗੱਲ ਸਬੂਤ ਨਾਲ, ਵਿਟਨੈਸ ਆ ਰਹੇ ਨੇ ਉਹਦੇ ਕੋਲ, ਤੇ ਮੈਂ ਇੱਕ ਥਾਂ ਵੀ ਗਲਤ ਚੀਜ਼ ਫੜ ਨਹੀਂ ਪਾਇਆ ਉਹਦੀ ਪੂਰੀ ਜਿਹੜੀ ਪ੍ਰੈਜੈਂਟੇਸ਼ਨ 'ਚ। ਤੇ ਮੈਂ ਕਿਹਾ ਯਾਰ ਫਿਰ ਜੇ ਬੰਦਾ ਇਹ ਸੱਚਾ ਆ ਤੇ ਫਿਰ ਤਾਂ ਇਹ ਇੱਕ ਇਹਦਾ ਫਾਈਨਲ ਟੈਸਟ ਇਹ ਆ ਕਿ ਇਹ 6 ਮਹੀਨੇ ਤੋਂ ਜ਼ਿਆਦਾ ਜਿੰਦਾ ਨਹੀਂ ਰਹਿ ਸਕਦਾ। ਇਹਨੂੰ ਮਾਰਨਾ ਪੈਣਾ ਏਜੰਸੀਆਂ ਨੂੰ, ਕਿਉਂਕਿ ਜੋ ਇਹ ਗੱਲਾਂ ਕਹਿ ਰਿਹਾ ਆ ਇਹ ਐਕਸਪੋਜ਼ ਉਹ ਕਰ ਰਿਹਾ ਹੈ, ਬਿਲਕੁਲ ਜੜ ਐਕਸਪੋਜ਼ ਕਰ ਰਿਹਾ ਹੈ ਏਜੰਸੀਆਂ ਦੀ, ਜਿਹੜੀ ਪੰਥ ਦੇ ਹੋੜ ਦੀ। ਤੇ ਮੈਂ ਇਹ ਗੱਲ ਉਸ ਟਾਈਮ ਮਨ 'ਚ ਸੋਚੀ ਤੇ ਮੈਂ ਬੰਦ ਕਰ ਦਿੱਤਾ। ਉਸ ਤੋਂ ਬਾਅਦ ਮੈਂ ਇਹਦਾ ਕੋਈ ਵੀਡੀਓ ਨਹੀਂ ਦੇਖਿਆ ਤੇ 2-2.5 ਮਹੀਨੇ ਪਹਿਲਾਂ ਦੀ ਗੱਲ ਆ। ਅੱਜ ਦੇਖ ਲਓ ਜੀ 3 ਮਹੀਨੇ ਬਾਅਦ ਉਹ ਨਿਊਜ਼ ਆ ਜਾਂਦੀ ਆ ਕਿ ਵੀ ਉਹ ਬੰਦਾ ਮਰ ਗਿਆ। ਤਾਂ ਹੀ ਮੈਂ ਹਿੱਲਿਆ, ਮੈਂ ਕਿ ਬਿਲਕੁਲ ਉਹੀ ਹੋਇਆ ਜੋ ਮੇਰੀ ਅਸੈਸਮੈਂਟ ਸੀ ਉਸ ਵੇਲੇ। ਤੇ ਉਹਦੇ ਉੱਪਰ ਸਟੈਂਪ ਲੱਗ ਗਈ ਕਿ ਸਾਰਿਆਂ ਨੇ ਜਦ ਇਸ ਨਿਊਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਸਾਰਿਆਂ 'ਚ ਮਤਲਬ ਕਿ ਕੋਈ ਤਾਂ ਇੱਕ ਬੰਦਾ ਹੋਵੇ ਜਿਹੜਾ ਇਸ ਨਿਊਜ਼ ਨੂੰ ਨਾ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਉਹਨੇ ਮੈਨੂੰ ਪ੍ਰੂਵ ਕਰ ਦਿੱਤਾ ਕਿ ਜਿੰਨੇ ਵੀ ਸਿੱਖਾਂ ਵਿੱਚ ਆਪਣੇ ਆਪ ਨੂੰ ਲੀਡਰ ਦੱਸ ਕੇ ਬੈਠੇ ਨੇ ਲੀਡਰਸ਼ਿਪ ਦੀ ਪੋਜੀਸ਼ਨ ਤੇ, ਕਿਸੇ ਵੀ ਸੰਸਥਾ ਦੇ, ਕਿਸੇ ਵੀ ਮੂਵਮੈਂਟ ਦੇ, ਉਹਨਾਂ ਵਿੱਚ ਕਿਤੇ ਨਾ ਕਿਤੇ ਪਿੱਛੇ ਕੰਟਰੋਲ ਏਜੰਸੀਆਂ ਦਾ। ਤੇ ਇਹ ਮੇਰੇ ਲਈ ਬਹੁਤ ਵੱਡਾ ਰੈਵਲੇਸ਼ਨ ਸੀ। ਅੱਛਾ ਇਹ ਗੱਲ ਮੈਨੂੰ ਥੋੜੇ ਦਿਨ ਪਹਿਲਾਂ ਨਾ, ਮੈਂ ਉਸ ਬੰਦੇ ਦਾ ਨਾਂ ਨਹੀਂ ਲੈਂਦਾ, ਉਹ ਬੰਦੇ ਦਾ ਉਹ ਅਮਰੀਕਾ 'ਚ ਜਾਣਾ ਪੰਨਿਆ ਬੰਨਾ ਆ, ਬੰਦਾ ਆ ਸਿੱਖ ਵੇਅਰ ਤੇ, ਉਹਦੀ ਇਹਨਾਂ ਦੀ ਅਮਰੀਕਾ ਦੀ ਗਵਰਨਮੈਂਟ ਵਿੱਚ ਵੀ ਰੀਚ ਆ। ਉਹਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦਾ ਹਰਜੀਤ, ਤਦ ਮੈਂ ਸੋਚਦਾ ਸੀ ਮੈਂ ਕਿਹਾ ਕਿਆ ਬੇਵਕੂਫੀ ਭਰੀ ਨੇ ਗੱਲ ਕਰੀ। ਅੱਜ ਪਰ ਮੈਂ ਉਹਦੀ ਗੱਲ ਤੇ ਸੱਚ ਪ੍ਰੂਵ ਹੋ ਰਿਹਾ। ਉਹ ਕਹਿੰਦਾ ਹਰਜੀਤ
ਇਹ ਹਾਲਾਤ ਨੇ ਕਿ ਸਾਡੀਆਂ ਏਜੰਸੀਆਂ, ਸਾਡੀਆਂ ਦਾ ਕਹਿਣ ਦਾ ਮਤਲਬ FBI, ਕਿ ਉਹ ਇੰਡੀਆ 'ਚ ਜੰਮੇ ਸਿੱਖ ਤੇ ਤਾਂ ਵਿਸ਼ਵਾਸ ਹੀ ਨਹੀਂ ਕਰਦੀਆਂ, ਉਹਨੂੰ ਪਹਿਲੇ ਮੰਨ ਕੇ ਚੱਲਦੀਆਂ ਕਿ ਇਹ ਗਵਰਨਮੈਂਟ ਦਾ ਏਜੰਟ ਆ। ਤੇ ਮੈਂ ਕਿਹਾ ਇਹ ਕੀ ਗੱਲ ਕਹੀ ਆ ਤੂੰ, ਵੀ ਐਂ ਇਹ ਹਾਲਾਤ ਨੇ। ਤੇ ਹੁਣ ਮੈਨੂੰ ਐਂ ਹਾਲਾਤ ਲੱਗ ਰਹੇ ਨੇ ਜਿੱਦਾਂ ਇਹ ਪ੍ਰੀਤ ਸੈਣੀ ਵਾਲੀ ਜੋ ਖਬਰ ਦਵਾਈ ਜਾ ਰਹੀ ਹੈ, ਇਹ ਕਿੰਨੀ ਦਵਾਈ ਜਾ ਰਹੀ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਹਲੇ ਵੀ ਕਿਤੇ ਚੱਜ ਨਾਲ ਇਹਨੂੰ ਚੱਕ ਨਹੀਂ ਜਾ ਰਿਹਾ। ਉਹ ਤਾਂ ਕੁਛ ਇੱਕਾ ਦੁੱਕਾ YouTube ਵਾਲੇ ਨੇ ਮੇਰੇ ਵਰਗੇ ਜਿਹੜੇ ਬੋਲ ਰਹੇ ਨੇ। ਬਾਕੀ ਤੁਸੀਂ ਮੈਨੂੰ ਦਿਖਾ ਦਿਓ ਕਿਸੇ ਮੇਨ ਸਟ੍ਰੀਮ ਅਖਬਾਰ ਨੇ ਖਬਰ ਛਾਪੀ ਹੋਵੇ ਕਿ ਕਿਹਾ ਹੋਵੇ ਕਿ ਭਾਈ ਇਹ ਬੰਦੇ ਦਾ ਡੈਥ ਹੋਈ ਹੈ ਤੇ ਸਸਪੀਸ਼ੀਅਸ ਹਾਲਾਤਾਂ 'ਚ ਹੋਈ ਹੈ। ਜੇ ਕਿਸੇ ਨੂੰ ਆ ਜਾਏ ਜ਼ਰੂਰ ਮੈਨੂੰ ਭੇਜੋ, ਮੈਂ ਹੁਣੇ ਆਪਣੇ ਆਪ ਨੂੰ ਕਰੈਕਟ ਕਰ ਲਾਂਗਾ। ਤੇ ਜਿਹੜੇ ਚੈਨਲਾਂ 'ਚ ਉਹਨੇ ਕੰਮ ਕੀਤਾ ਉਹ ਵੀ ਨਹੀਂ ਦੇ ਰਹੇ ਨਿਊਜ਼, ਦੱਸੋ। ਤੇ ਐਨੀਵੇਜ਼ ਇਹ ਪਹਿਲਾਂ ਤਾਂ ਇਹ ਰੈਵੋਲੂਸ਼ਨ ਸੀ ਮੇਰੇ ਲਈ ਵੱਡੀ। ਫਿਰ ਇੱਕ ਵੱਡੀ ਰੈਵੋਲੂਸ਼ਨ, ਇਹ ਬੰਦਿਆਂ ਤੇ ਸ਼ੱਕ ਜਿਹਾ ਤਾਂ ਹੁੰਦਾ ਸੀ, ਪਰ ਜਿਨ੍ਹਾਂ ਨੇ ਡੈਸਪੋਰਾ 'ਚ ਬੈਠੇ ਜਿਹੜੇ ਆਪਣੇ ਆਪ ਨੂੰ ਕਹਿ ਰਹੇ ਨੇ ਅਸੀਂ ਖਾਲਿਸਤਾਨ ਬਣਾਓ, ਕਹਿ ਰਹੇ ਨੇ ਜੀ ਏਜੰਸੀਆਂ ਬੇਕਸੂਰ ਹੈ, ਹਰਜੀਤ ਝੂਠ ਬੋਲ ਰਿਹਾ ਵੀ ਹਰਜੀਤ ਇੰਡੀਆ ਦਾ ਏਜੰਟ ਹੈ। ਇਸ ਕਰਕੇ ਉਹ ਕਹਿ ਰਿਹਾ ਹੈ ਕਿ ਇੰਡੀਆ ਦੀ ਗਵਰਨਮੈਂਟ ਨੇ ਪ੍ਰੀਤ ਸੈਣੀ ਦਾ ਕਤਲ ਕੀਤਾ। ਬਈ ਮੈਨੂੰ ਕੋਈ ਲੌਜਿਕ ਸਮਝਾ ਦੇਵੇ ਇਸ ਗੱਲ ਦਾ। ਤੇ ਮੈਂ ਉਹ ਸੁਣਾ ਵੀ, ਮੈਂ ਤਾਂ ਦੇਖੀ ਵੀ ਨਹੀਂ, ਮੈਨੂੰ ਕਿਸੇ ਨੇ ਭੇਜੀ ਉਹ ਵੀਡੀਓ, ਕਹਿੰਦਾ ਦੇਖੋ ਜੀ ਆਹ ਗੱਲਾਂ ਕਰ ਰਹੇ ਨੇ। ਉਹ ਮੈਂ ਕਿਹਾ ਯਾਰ ਵੀ ਮੈਂ ਹੱਸਾਂ ਵੀ ਇਹਨਾਂ ਤੇ ਕਿਆ ਕਹਾਂ ਇਹਨਾਂ ਨੂੰ। ਤੇ ਐਨੀਵੇਜ਼, ਤੇ ਤੁਸੀਂ ਜਾ ਕੇ ਜ਼ਰੂਰ ਦੇਖਿਓ। ਉਹ ਮੇਰਾ ਚਲੋ ਇਟਸ ਬਿਯੋਂਡ ਮਾਈ ਡਿਗਨਿਟੀ ਕਿ ਮੈਂ ਸਾਂਝਾ ਕਰਾਂ, ਤੇ ਬਾਕੀ ਕੋਈ ਵੀਰ ਲਾ ਦੇਵੇ ਨਾ ਕਿਤੇ ਜਾ ਕੇ, ਤੁਸੀਂ ਦੇਖਿਓ। ਉਹ ਆਪਣੇ ਆਪ ਨੂੰ ਕਹਿ ਰਹੇ ਨੇ ਅਸੀਂ ਖਾਲਿਸਤਾਨ ਬਣਾਉਣਾ, ਤੇ ਨਾਲ ਕਹਿ ਰਿਹਾ ਇੰਡੀਆ ਦੀ ਏਜੰਸੀਆਂ ਬੇਕਸੂਰ ਨੇ। ਹਰਜੀਤ ਝੂਠ ਬੋਲ ਰਿਹਾ ਕਿ ਇੰਡੀਆ ਦੀ ਏਜੰਸੀਆਂ ਨੇ ਪ੍ਰੀਤ ਸੈਣੀ, ਜੋ ਕਿ ਬਾਦਲ ਦਲ ਤੇ ਹਮਲਾ ਕਰ ਰਿਹਾ ਸੀ, ਉਹਨੂੰ ਮਾਰਿਆ ਹੈ। ਹਰਜੀਤ ਝੂਠਾ ਆ, ਏਜੰਸੀਆਂ ਸੱਚੀਆਂ ਨੇ। ਚਲੋ ਜੀ, ਐਨੀਵੇਜ਼ ਲੀਵ ਦੈਟ ਅਸਾਈਡ। ਗੱਲ ਇਹ ਆ ਕਿ ਉਸ ਚੀਜ਼ ਤੋਂ ਇਹ ਸਿੱਖਿਆ, ਤੇ ਮੈਂ ਹੁਣ ਆ ਜਾਂਦੇ ਆਪਾਂ ਜਿਹੜੇ ਹੋਰ ਕੁਛ ਇਵੈਂਟਸ ਹੋਏ ਨੇ। ਆਪਣਾ ਇੱਕ ਨਾ ਬੜਾ ਦੋ ਜੋ ਮੇਨ ਇਵੈਂਟ ਮੈਂ ਮੰਨਦਾ ਜਿਹਦੇ 'ਚ ਹੋਰ ਬੜਾ ਕੁਛ ਮੈਨੂੰ ਸਿੱਖਣ ਨੂੰ ਮਿਲਿਆ, ਤੇ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਇੱਕ ਤਾਂ ਆਇਆ ਸੀ ਆਰਟੀਕਲ ਗਲੋਬ ਐਂਡ ਮੇਲ ਦਾ। ਇਹ ਆਰਟੀਕਲ ਛਪਿਆ ਹੈਗਾ ਤੁਹਾਡਾ ਆਈ ਥਿੰਕ 6 ਮਾਰਚ ਨੂੰ ਛਪਿਆ ਜਾਂ 5 ਮਾਰਚ ਨੂੰ ਛਪਿਆ। ਤੇ ਇਸ ਆਰਟੀਕਲ ਦੀ ਜਿਹੜੀ ਉਹ ਸੀ, ਮੈਂ ਤੁਹਾਨੂੰ ਇੱਥੇ ਮੇਰਾ ਲਾਈਵ ਸਟ੍ਰੀਮ ਵੀ ਚੱਲ ਰਿਹਾ, ਇਹਦੇ 'ਚ ਮੈਂ ਇਹ ਨਾ ਸ਼ੇਅਰ ਵੀ ਕਰ ਲੈਂਦਾ ਆਰਟੀਕਲ। ਇੱਕ ਮਿੰਟ, ਸ਼ੇਅਰ ਸਕਰੀਨ, ਤੁਸੀਂ ਉੱਥੇ ਜਾ ਕੇ ਆਰਟੀਕਲ ਦੇਖ ਵੀ ਸਕਦੇ ਹੋ ਲਾਈਵ ਸਕਰੀਨ ਵਿੱਚ। ਇਸ ਆਰਟੀਕਲ ਦਾ ਕਹਿ ਲਓ ਆਪਣਾ ਸ਼ੀਰਸ਼ਕ ਸੀ ਅ ਬਲੌਕਡ ਐਗਜ਼ਿਟ ਐਂਡ ਬਰਾਜ ਆਫ ਬੁਲੇਟਸ, ਵੀਡੀਓ ਸ਼ੋਜ਼ BC ਸਿੱਖ ਲੀਡਰਸ ਫਾਈਨਲ ਮੂਮੈਂਟਸ। ਇਹ ਗਲੋਬ ਐਂਡ ਮੇਲ ਨੇ ਛਾਪਿਆ ਸੀ ਆਰਟੀਕਲ। ਇਹ ਪੇਵਾਲ ਦੇ ਪਿੱਛੇ ਤਾਂ ਸ਼ਾਇਦ ਕਾਫੀ ਲੋਕਾਂ ਨੇ ਪੜ੍ਹਿਆ ਨਹੀਂ ਹੋਣਾ, ਤੇ ਇਸੇ ਕਰਕੇ ਮੈਂ ਇਹਨੂੰ ਨਾ ਇੱਥੇ ਖਰਚ ਸ਼ੇਅਰ ਕਿਉਂ ਨਹੀਂ ਹੋ ਰਿਹਾ। Okay, let me see if I can. Okay, great. Perfect. Yeah, now people can see. ਜਿਹੜਾ ਤੁਸੀਂ ਮੇਰੇ ਜੇ ਵੀਡੀਓ ਤੇ ਲਾਈਵ ਸਟ੍ਰੀਮ ਦੇਖ ਰਹੇ ਹੋ, ਤੇ ਦਿਸ ਵਾਜ਼ ਆਰਟੀਕਲ ਵਿੱਚ ਇਹ ਜਿਹੜਾ ਪਬਲਿਸ਼ ਕੀਤਾ। ਹੁਣ ਇਹ ਜਿਹੜਾ ਆਰਟੀਕਲ ਹੈ ਨਾ, ਇਹ ਮੈਂ ਜਦ ਪੜ੍ਹਿਆ ਸੀ ਤਾਂ ਇਹਦੇ 'ਚ ਮੈਨੂੰ ਇੰਨੀਆਂ ਚੀਜ਼ਾਂ ਨਜ਼ਰ ਆਈਆਂ ਜੋ ਕਿ ਰਿਵੀਲਿੰਗ ਸਨ, ਜੋ ਮੇਰੇ ਸ਼ੱਕ ਸੀ ਕਿ ਵੀ ਇਹੀ ਹੋ ਰਿਹਾ ਹੋਣਾ, ਉਹ ਤੇ ਸਟੈਂਪ ਲਾ ਰਹੀਆਂ ਸਨ। ਮੈਂ ਤੁਹਾਨੂੰ ਪੂਰਾ ਆਰਟੀਕਲ ਤਾਂ ਨਹੀਂ ਪੜ੍ਹਦਾ, ਪਰ ਇਹਦੀ ਕੁਛ ਮੇਨ ਚੀਜ਼ਾਂ ਪੜ੍ਹ ਕੇ ਸੁਣਾਉਣਾ। ਤਾਂ ਪਹਿਲਾ ਜਿਹੜਾ ਪਾਰਟ ਹੈ ਉਹਦੇ ਵਿੱਚ ਤਾਂ ਉਹਨਾਂ ਨੇ ਦੱਸਿਆ ਵੀ ਐਮਬੁਸ਼ ਕਿੱਦਾਂ ਹੋਇਆ, ਕਿੱਦਾਂ ਸਰਦਾਰ ਹਰਦੀਪ ਸਿੰਘ ਨਿੱਜਰ ਗੁਰਦੁਆਰਾ 'ਚੋਂ ਨਿਕਲੇ ਆ, ਤੇ ਕਿੱਦਾਂ ਉਹ ਗੱਡੀ ਨਾਲ ਚੱਲੀ ਆ, ਤੇ ਉਹਨੇ ਆ ਕੇ ਅੱਗੇ ਜਾ ਕੇ ਰਾਹ ਬਲੌਕ ਕੀਤਾ ਐਗਜ਼ਿਟ ਤੇ ਕਿੱਦਾਂ ਦੋ ਬੰਦੇ ਜਿਹੜੇ ਸਾਈਡ ਤੋਂ ਆ ਕੇ ਗੋਲੀਆਂ ਚਲਾਉਂਦੇ ਨੇ। ਅੱਛਾ, ਇਹ ਸਭ ਤਾਂ ਉਹਨਾਂ ਨੇ ਦੱਸਿਆ ਇਹਦੇ 'ਚ, ਪਰ ਜਿਹੜੀਆਂ ਉਹਨਾਂ ਦੀ ਮੇਨ ਜੋ ਗੱਲਾਂ ਨੇ, ਜਿਹੜੀਆਂ ਕਿ ਹੈਰਾਨ ਕਰਨ ਦੇਣ ਵਾਲੀਆਂ ਇਸ ਆਰਟੀਕਲ 'ਚ ਆਈਆਂ, ਵਿਚ ਆਰ ਐਨ ਇੰਡੀਕੇਸ਼ਨ ਆਫ ਥਿੰਗਸ ਟੂ ਕਮ, ਉਹ ਇਹ ਸਨ। ਮੈਂ ਪੜ੍ਹ ਕੇ ਸੁਣਾਉਂਦਾ ਹਾਂ, ਮੈਂ ਇੱਥੇ ਮਾਰਕ ਕਰਕੇ ਰੱਖੀਆਂ ਨੇ। ਹਾਂਜੀ। The RCMP said this week its investigation continues but gave no indication when charges would be laid. ठीक है जी? And then it says, quote, the RCMP does not comment on potential or ongoing investigations here in Canada or in other countries. RCMP spokesperson Robin Percival said. ਅੱਛਾ, ਹੁਣ ਤੁਸੀਂ ਦੇਖੋ, ਇਹ ਮੈਂ ਇਹਨੂੰ ਮਾਰਕ ਕੀਤਾ
ਤਦ ਹੀ ਉਹ ਪੜ੍ਹ ਕੇ ਹੈਰਾਨ ਰਹਿ ਗਏ ਸੀ, ਇਹ ਕਿੰਨਾ ਬਦਤਮੀਜੀ ਭਰਿਆ ਕਮੈਂਟ ਹੈ। ਦਿਸ ਇਜ਼ ਇੱਕ ਕਮੈਂਟ ਦਿੱਤਾ ਗਿਆ ਆ, ਇੱਕ ਬੰਦੇ ਦੀ ਮਰਡਰ ਹੁੰਦਾ, ਅਸੈਸੀਨੇਸ਼ਨ ਹੁੰਦਾ, ਪ੍ਰਾਈਮ ਮਿਨਿਸਟਰ ਆਫ ਕੈਨੇਡਾ ਨੇ ਕਮੈਂਟ ਕਰ ਦਿੱਤਾ ਪਾਰਲੀਮੈਂਟ 'ਚ ਕਿ ਇੰਡੀਆ ਨੇ ਕਰਾਇਆ। ਯੂਐਸ ਵਾਲਿਆਂ ਨੇ ਆਪਣੀ ਕਹਿ ਲਓ ਇੰਡਾਈਕਟ ਕਰ ਦਿੱਤਾ ਇੱਕ ਬੰਦਾ, ਤੇ ਦੱਸ ਦਿੱਤਾ ਕਿ ਵੀ ਇਹ ਪਲਾਨ ਚੱਲ ਰਿਹਾ ਸੀ। ਤੇ ਆਰਸੀਐਮਪੀ ਦਾ ਸਪੋਕਸਪਰਸਨ ਨੂੰ ਕਿਸੇ ਨੇ ਸਵਾਲ ਪੁੱਛਿਆ, ਆਪ ਨਹੀਂ, ਉਹ ਚਾਹੀਦਾ ਤਾਂ ਇਹ ਹੈ ਕਿ ਆਰਸੀਐਮਪੀ ਸ਼ੁੱਡ ਡੂ ਰੈਗੂਲਰ ਪ੍ਰੈਸ ਕਾਨਫਰੰਸ ਟੂ ਟੈਲ ਦਾ ਪੀਪਲ, ਟੂ ਟੈਲ ਦਾ ਕਮਿਊਨਿਟੀ ਕਿ ਵੀ ਕਿੱਥੇ ਪਹੁੰਚੇ ਅਸੀਂ। ਉਹ ਦੱਸ ਸਕਦੇ ਨੇ ਕਿ ਅਸੀਂ ਸ਼ੇਅਰ ਨਹੀਂ ਕਰ ਸਕਦੇ, ਠੀਕ ਆ, ਬਟ ਕੁਛ ਤਾਂ ਉਹ ਕਮਿਊਨੀਕੇਟ ਹੁੰਦਾ ਨਾ ਕਮਿਊਨਿਟੀ ਨੂੰ ਅਸ਼ੋਰੈਂਸ ਦੇਣ ਲਈ ਕਿ ਭਾਈ ਡੋਂਟ ਵਰੀ, ਵੀ ਵਿਲ ਗੈਟ ਇਟ। ਇੰਨਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਹ। ਕਦੇ ਵੀ ਐਂ ਕੋਈ ਵੱਡਾ ਪੋਲੀਟੀਕਲ ਮਰਡਰ ਹੁੰਦਾ, ਪੁਲਿਸ ਨੇ ਰੈਗੂਲਰ ਟੱਚ ਕਰਨਾ ਹੁੰਦਾ, ਪਰ ਇੱਥੇ ਉਲਟੀ ਗੰਗਾ ਬਹਿ ਰਹੀ ਹੈ। ਇੱਥੇ ਆਰਸੀਐਮਪੀ ਨੂੰ ਸਵਾਲ ਪੁੱਛ ਰਹੀ ਗਲੋਬਲ ਮੇਲ ਜਾ ਕੇ ਕਿ ਭਾਈ ਵਟ ਇਜ਼ ਦਾ ਅਪਡੇਟ, ਸਾਲ ਹੋ ਗਿਆ। ਉਹ ਜਵਾਬ ਦੇ ਰਿਹਾ, ਆਰਸੀਐਮਪੀ ਡਜ਼ ਨਾਟ ਕਮੈਂਟ ਔਨ ਪੋਟੈਂਸ਼ੀਅਲ ਔਰ ਆਨਗੋਇੰਗ ਇਨਵੈਸਟੀਗੇਸ਼ਨ ਥੇਅਰ ਇਨ ਕੈਨੇਡਾ। ਤਾਂ ਫਿਰ ਆਰਸੀਐਮਪੀ ਜਦ ਫੜਦੀ ਨਹੀਂ ਹੈ, ਕਿਸੇ ਨੂੰ ਕਮੈਂਟ ਨਹੀਂ ਕਰਦੀ, ਤਾਂ ਆਰਸੀਐਮਪੀ ਇੱਥੇ ਆਂਡੇ ਦੇਣ ਨੂੰ ਬੈਠੀ ਹੈ। That was the first thing. It was shocking, this statement from Robin Percival. ਮੇਰੇ ਲਈ ਤਾਂ ਇਹ ਸ਼ੌਕਿੰਗ ਸੀ। ਚਲੋ ਐਨੀਵੇਜ਼, ਬੰਦਾ ਕਹਿੰਦਾ ਕਿ ਹੋ ਸਕਦਾ ਆ ਕਿ ਆਰਸੀਐਮਪੀ ਨੇ ਕੁਝ ਹੋਣਾ ਆ, ਬਟ ਯੂ ਕੀਪ ਗੋਇੰਗ। ਉਸ ਤੋਂ ਬਾਅਦ ਅੱਛਾ, ਜਸਟ ਟੂ ਗਿਵ ਯੂ ਲਾਈਕ ਸਮ ਕ੍ਰੈਡਿਟ ਟੂ ਦਿਸ ਆਰਗੇਨਾਈਜੇਸ਼ਨ, ਵਰਲਡ ਸਿੱਖ ਆਰਗੇਨਾਈਜੇਸ਼ਨ, ਮੈਂ ਜਿੱਥੇ ਵੀ ਦੇਖਿਆ ਨਾ, ਚਾਹੇ ਉਹ ਕਨਿਸ਼ਕਾ ਕਾਂਡ ਸੀ, ਚਾਹੇ ਹੁਣ ਇਹ ਸਰਦਾਰ ਹਰਦੀਪ ਸਿੰਘ ਨਿੱਜਰ ਦਾ ਮਸਲਾ ਆ, ਇਹਦੇ ਵਿੱਚ ਜੋ ਐਕਚੁਅਲ ਪਰਸਿਊ ਕਰ ਰਹੀ ਹੈ ਨਾ ਚੀਜ਼ਾਂ ਨੂੰ ਜਾ ਕੇ, ਉਹ ਇਹ WSO ਆਰਗੇਨਾਈਜੇਸ਼ਨ ਕਰਦੀ ਹੈ। ਆਈ ਡੋਂਟ ਨੋ ਹੂ ਰਨਸ ਇਟ, ਮੈਨੂੰ ਕੁਝ ਨਹੀਂ ਪਤਾ ਇਹਨਾਂ ਦਾ, ਤੇ ਮੈਨੂੰ ਹੋਲਡ ਨਾ ਕਰਿਓ ਕੱਲ੍ਹ ਇਹ ਗਲਤ ਨਿਕਲੇ। ਬਟ ਇੱਥੇ ਵੀ ਇਹਨਾਂ ਨੇ ਕਿਤੇ ਜਾ ਕੇ ਪਰਸਿਊ ਕੀਤਾ, ਆਰਸੀਐਮਪੀ ਨੂੰ ਸਵਾਲ ਵੀ ਪੁੱਛੇ ਨੇ। ਬਟ ਐਨੀਵੇਜ਼, ਇਹ ਇਹਨਾਂ ਨੇ ਗਲੋਬ ਐਂਡ ਮੇਲ ਨੇ WSO ਵਾਲਿਆਂ ਨੂੰ ਪੁੱਛਿਆ, ਤਾਂ almost 9 months after the shooting took place, the World Sikh Organization of Canada is expressing concern about the delay in making arrests and urge the RCMP to focus all its resources into the investigation. Okay, the clock is ticking. However, at some point, justice delayed will be justice denied. So we urge law enforcement to prioritize this case and ensure that justice is served in a timely manner. The WSO ਵਾਲੇ ਤਾਂ ਕਾਲ ਆਊਟ ਕਰ ਰਹੇ ਨੇ ਕਿ ਭਾਈ ਇਹ ਤਾਂ ਜਸਟਿਸ ਡੀਲੇ, ਜਸਟਿਸ ਡਿਨਾਈ ਵਾਲੀ ਗੱਲ ਬਣ ਰਹੀ ਹੈ। ਅੱਛਾ, ਫਿਰ 27 ਦਸੰਬਰ ਨੂੰ and I'm reading from the article, on 27 December, the Globe reported, citing government sources, that the two men who investigators believe fatally shot Mr. Nijjer were under police surveillance and expected to be arrested by the RCMP in a matter of weeks. 27 ਦਸੰਬਰ ਨੂੰ ਜਿਹੜਾ ਆਰਟੀਕਲ ਆਇਆ ਸੀ ਗਲੋਬਲ ਮੇਲ ਦਾ, ਉਹਦੇ 'ਚ ਲਿਖਿਆ ਸੀ ਗਲੋਬ ਨੇ ਕਿ ਸਾਨੂੰ ਬਈ ਗਲੋਬ ਨੂੰ ਦੁਬਾਰਾ ਲਿਖ ਰਿਹਾ ਕਿ 27 ਦਸੰਬਰ ਨੂੰ ਤਾਂ ਸਾਨੂੰ ਇੰਟੈਲੀਜੈਂਸ ਵਾਲਿਆਂ ਨੇ ਦੱਸਿਆ ਅੰਦਰੋਂ ਲੀਕ ਕਰਕੇ ਇਨਫੋਰਮੇਸ਼ਨ ਕਿ ਅਸੀਂ 1-2 ਹਫ਼ਤਿਆਂ 'ਚ ਬੰਦੇ ਫੜ ਲੈਣੇ ਆ, 2 ਬੰਦੇ ਫੜਨੇ ਆ, ਨਾਂ ਵੀ ਦੱਸ ਦਿੱਤਾ। A senior federal source said that this is the most revealing statement in this article. ਠੀਕ ਹੈ ਜੀ, ਹੁਣ ਮੈਂ ਇਹਨੂੰ ਯੈਲੋ ਕਿਹਾ, ਇਹਨੂੰ ਮੈਂ ਰੈੱਡ ਹਾਈਲਾਈਟ ਕਰਦਾ, ਪਿੰਕ ਹੀ ਹੈ ਮੇਰੇ ਕੋਲ, ਪਿੰਕ 'ਚ ਕਰ ਦਿਓ। ਇਸ ਆਰਟੀਕਲ ਦਾ ਨਿਚੋੜ ਸੀ ਇਹ ਲਾਈਨ। ਤੁਹਾਨੂੰ ਕੀ ਦੱਸਦੀ ਆ, ਮੈਂ ਹਾਲੇ ਪੂਰੇ ਨਹੀਂ ਇਹਦੀ ਇੰਪਲੀਕੇਸ਼ਨ ਦੱਸਾਂਗਾ, 3 ਇੰਪਲੀਕੇਸ਼ਨਾਂ ਨੇ ਇਸ ਲਾਈਨ ਦੀਆਂ, ਪਰ ਮੈਂ ਤੁਹਾਨੂੰ ਇੱਕ ਦੱਸ ਦਿੰਦਾ। ਉਹ ਕਹਿੰਦਾ, a senior federal source said that the Trudeau government is frustrated that no arrests have been made. ਤਾਂ ਬੇਸਿਕਲੀ ਇੱਕ ਸੀਨੀਅਰ ਫੈਡਰਲ ਸੋਰਸ ਨੇ ਦੱਸ ਦਿੱਤਾ ਆ ਕਿ ਕੈਨੇਡਾ ਦੇ ਅੰਦਰ ਹੀ ਜੰਗ ਚੱਲੀ ਹੋਈ ਹੈ। ਟਰੂਡੋ ਕਹਿ ਰਿਹਾ ਆ ਬੰਦੇ ਫੜੋ, ਤੇ ਆਰਸੀਐਮਪੀ ਬੰਦੇ ਨਹੀਂ ਫੜ ਰਹੀ। ਹੁਣ ਉਹਦਾ ਕਾਰਨ ਕੀ ਹੈ, ਇਹਦੇ ਉੱਪਰ ਉਹ ਇਸ 'ਚ ਇੰਡੀਕੇਸ਼ਨ ਨਹੀਂ ਦਿੰਦੇ, ਪਰ ਉਹਦਾ ਕਾਰਨ ਕੀ ਹੈ ਕਿ ਆਰਸੀਐਮਪੀ ਨਹੀਂ ਫੜ ਰਹੀ। ਉਹਦਾ ਕਾਰਨ ਤੁਹਾਨੂੰ ਜਿਹੜੀ ਵੀਡੀਓ ਆਈ ਹੈ CBC ਦੀ, ਉਹਦੇ 'ਚ ਮਿਲਦਾ ਆ, ਤੇ ਕੈਨੇਡਾ ਦੀ ਜਿਹੜੀ NSA ਹੈ, ਜਿਹੜੀ ਜੋਡੀ, ਉਹਦਾ ਨਾਂ ਭੁੱਲ ਗਿਆ, ਥਾਮਸ ਜੋਡੀ, ਉਹਦੀ ਇੰਟਰਵਿਊ 'ਚ ਮਿਲਦਾ। ਮੈਂ ਤੁਹਾਨੂੰ ਦੋਨੋਂ ਇੰਟਰਵਿਊ ਦਿਖਾਵਾਂਗਾ। ਨਾਓ ਦਿਸ ਇਜ਼ ਨਾਟ ਅ ਸਮਾਲ ਸਟੇਟਮੈਂਟ। ਟਰੂਡੋ ਆਪਣੇ ਬੰਦਿਆਂ ਨੂੰ ਕਹਿ ਰਿਹਾ ਬੰਦੇ ਫੜੋ, ਤੇ ਫਰਸਟ੍ਰੇਟਡ ਆ ਟਰੂਡੋ। That means Trudeau is not happy with the way things are going on. Okay, so this is what the article is. ਤੁਸੀਂ okay, ਹੁਣ ਅੱਗੇ ਜਾ ਕੇ ਉਹ ਕਹਿੰਦੇ ਆ, the 3 sources ਨੇ ਦੱਸਿਆ ਬਲੂ ਨੂੰ, that the suspected killers never left Canada after Mr. Nijjer's slaying and have been under police surveillance for months. The RCMP told the government that they want to make sure the case will not fall apart at trial before arrests are made, one of the sources said. ਹੁਣ 3
ਕਾਤਲ ਨੇ, 3 ਸਸਪੈਕਟ ਨੇ, ਨਹੀਂ 3 ਨਹੀਂ 2 ਸਸਪੈਕਟ ਨੇ, ਦੋਨੋਂ ਹੀ ਪੁਲਿਸ ਦੀ ਸਰਵੇਲੈਂਸ ਵਿੱਚ ਨੇ, ਪਰ ਹੁਣ ਤੱਕ ਉਹ ਅਰੈਸਟ ਨਹੀਂ ਕੀਤੇ ਗਏ। ਕਿਸ ਗੱਲ ਦੀ ਵੇਟ ਹੋ ਰਹੀ ਹੈ? ਐਵੀਡੈਂਸ ਤੁਹਾਡੇ ਕੋਲ ਇਨਫ ਨਹੀਂ ਹੈਗਾ, ਦੈਟ ਮੀਨਸ। ਤੇ ਬਿਫੋਰ ਸ਼ੀ ਰਿਟਾਇਰਡ ਫਰੋਮ ਦਾ ਪ੍ਰਾਈਮ ਮਿਨਿਸਟਰ, ਅੱਛਾ ਹੁਣ ਇਹ ਉਹਦੀ ਗੱਲ ਕਰ ਰਹੇ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਿਹੜੀ ਜੋਡੀ ਥੋਮਸ ਨੇ ਇੰਟਰਵਿਊ ਦਿੱਤੀ ਸੀ CTV ਨਿਊਜ਼, ਮੈਂ ਤੁਹਾਨੂੰ ਨਾ ਇੰਟਰਵਿਊ ਦਿਖਾਉਣਾ ਚਾਹੁੰਦਾ ਜਿਹਦੇ 'ਚ ਇੰਡੀਆ ਦੀ ਗੱਲ ਹੁੰਦੀ ਹੈ। ਤੁਸੀਂ ਇਹ ਇੰਟਰਵਿਊ ਨੂੰ ਸੁਣੋ, ਉਹਦੇ 'ਚ ਕੀ ਇੰਡੀਕੇਸ਼ਨ ਮਿਲਦੇ ਨੇ। ਅੱਛਾ, ਪਰ ਉਸ ਤੋਂ ਜਾਣ ਤੋਂ ਪਹਿਲਾਂ ਇਹ ਲਿਖਦੇ ਨੇ, ਬਿਫੋਰ ਸ਼ੀ ਰਿਟਾਇਰਡ ਫਰੋਮ ਦਾ ਪ੍ਰਾਈਮ ਮਿਨਿਸਟਰਸ ਆਫਿਸ ਇਨ ਲੇਟ ਜਨਵਰੀ, National Security Advisor Jodie Thomas told CTV News that India is now cooperating with Canada on the murder investigation and bilateral ties are improving. Now, these both are contradictory statements, ਜੇ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹੋ। Anyways, ਉਸ ਤੋਂ ਅਗਲੇ ਪੈਰਾਗ੍ਰਾਫ ਗੋ ਵਿਦ however, Indian High Commissioner Sanjay Kumar Verma said recently that Canada has not shared credible evidence to show Indian agents were behind this. ਠੀਕ ਹੈ ਜੀ, ਹੁਣ ਤੁਹਾਨੂੰ ਮੈਂ ਉਹਦੀ ਇੰਟਰਵਿਊ ਸੁਣਾਉਣਾ, ਜੋਡੀ ਥੋਮਸ ਜੀ ਦੀ ਗੱਲ ਹੋ ਰਹੀ ਹੈ। ਆਹ ਜੋਡੀ ਥੋਮਸ ਦੀ ਇੰਟਰਵਿਊ ਹੈ, ਜਿਹੜੀ ਉਹਨੇ ਦਿੱਤੀ ਹੈ ਆਪਣਾ ਇਨ ਟੂ CTV। ਇੱਥੇ ਹੁਣ ਇੰਡੀਆ ਬਾਰੇ ਗੱਲ ਹੋਣੀ ਹੈ, ਧਿਆਨ ਨਾਲ ਸੁਣਿਓ ਇੱਕ ਇੱਕ ਲਫ਼ਜ਼ ਜੀ ਦਾ, ਤੇ ਫਿਰ ਮੈਂ, ਜੇ ਤੁਸੀਂ ਦੇਖ ਸਕਦੇ ਹੋ ਲਾਈਵ ਸਟ੍ਰੀਮ ਤੇ ਦੇਖੋ, ਪਰ ਇਹਦਾ ਧਿਆਨ ਨਾਲ ਸੁਣੋ ਇੱਕ ਲਫ਼ਜ਼। That strategy is, and this is the same in the US, amplifying the relationship with India in order to counter the threat that China poses. It's become a bit tricky, as you are well aware, to do that with India because of the allegations that have come to light that they were involved in the murder of a Canadian citizen on Canadian soil. My understanding is that you have made multiple trips to India. What is your impression about why they are not cooperating? I wouldn't describe them as not cooperating. You would not? No, I think we've made advancements in that relationship. And they understand what we believe happened. The RCMP investigation is well underway, and so I can't speak too much about it. And the RCMP will hopefully be able to prosecute the individuals accountable and responsible. But my discussions with my counterpart in India have been fruitful. And I think they've moved things forward. Is that an evolution? Because the government at the outset of all of this was saying that India was not cooperating. It's very much an evolution. Is that an evolution spurred on by what transpired in the United States? I think the two are connected for sure. And the US judicial system is different than ours. They unseal indictments in a way we don't. And they were investigating a conspiracy and we're investigating a murder, and theirs was a little more advanced than ours. So the information that they revealed supported our position and our assertions with India, and India is working with us, my counterpart in particular, far more closely to resolve this. We think it's important that we resolve what happened to a Canadian citizen, but we have to have people ties. We have a huge diaspora. Again, we have to have a trade relationship. Our ability to function in the Indo-Pacific does rely on having a healthy relationship with India. And I think that we are working back towards that. Did you advise the Prime Minister to make the accusation public? Okay. ਹੁਣ ਮੈਂ ਤੁਹਾਡੇ ਚੋਂ ਤਾਂ ਕੋਈ ਬੋਡੀ ਲੈਂਗੁਏਜ ਐਕਸਪਰਟ ਹੈ ਨਹੀਂ, ਪਰ ਮੇਰਾ ਇਹ ਸ਼ੌਂਕ ਹੈ ਬੋਡੀ ਲੈਂਗੁਏਜ, ਠੀਕ ਹੈ। ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ, ਜੋ ਮੈਂ ਇਹਦੇ ਚੋਂ ਰੀਡ ਕਰਦਾ, ਵੀ ਕਿੱਥੇ ਕਿੱਥੇ ਉਹ ਗਿਵ ਅਵੇ ਕਰ ਰਹੀ ਆ ਕਿ ਹੋਣਾ ਕੀ ਆ, ਤੇ ਕਿੱਥੇ ਉਹ ਝੂਠ ਬੋਲ ਰਹੀ ਆ, ਕਿੱਥੇ ਸੱਚ ਬੋਲ ਰਹੀ ਆ। ਹਰ ਬੰਦਾ ਝੂਠ ਬੋਲਦਾ ਗੱਲ ਕਰਦੇ ਹੋਏ, ਪਰ ਜੇ ਤੁਸੀਂ ਬੋਡੀ ਲੈਂਗੁਏਜ ਡਸ ਨਾਟ ਲਾਈ, ਠੀਕ ਆ। ਪਹਿਲੀ ਗੱਲ ਜੇ ਤੁਸੀਂ ਨੋਟਿਸ ਕੀਤੀ ਹੋਣੀ ਨਾ, ਉਹ ਕਹਿੰਦੀ ਆ ਅਸੀਂ ਆਪਣਾ ਕੰਮ ਕਰਤਾ, ਹੋਪਫੁਲੀ। ਜਦੋਂ RCMP ਦੀ ਗੱਲ ਕਰਦੀ ਹੈ, ਉਹਨੂੰ ਕੁਆਲੀਫਾਈ ਕਰਦੀ ਹੈ ਲਫ਼ਜ਼ ਨੂੰ, ਕਹਿੰਦੀ ਹੈ ਹੋਪਫੁਲੀ RCMP ਵਿਲ ਡੂ ਇਟ। ਰੀਡ ਇਟ ਅਗੇਨ, ਲਿਸਨ ਟੂ ਇਟ ਅਗੇਨ, ਜਦੋਂ ਹੋਪਫੁਲੀ ਲਫ਼ਜ਼ ਵਰਤਦੀ ਹੈ RCMP ਦੇ ਬਾਰੇ। You mentioned the Indo-Pacific strategy. Part of that strategy is, and this is the same in the US, amplifying a relationship with India in order to counter the threat that China poses. It's become a bit tricky, as you are well aware, to do that with India because of the allegations that have come to light that they were involved in the murder of a Canadian citizen on Canadian soil. My understanding is that you have made multiple trips to India. What is your impression about why they are not cooperating? I wouldn't describe them as not cooperating. You would not? No, I think we've made advancements in that relationship, and they understand what we believe happened. The RCMP investigation is well underway, and so
I can't speak too much about it, and the RCMP will hopefully be able to prosecute the individuals accountable and responsible. 2-3 ਚੀਜ਼ਾਂ ਦੇਖੋ। ਪਹਿਲਾਂ ਕਹਿੰਦੀ ਹੋਪਫੁਲੀ ਕੀ ਹੁੰਦਾ ਹੈ? ਐਂਡ ਦੈਨ ਯੂ ਸੀ ਸ਼ੀ ਬ੍ਰੇਕਸ ਕੰਟੈਕਟ ਫਰੋਮ ਆਈ ਕੰਟੈਕਟ ਐਂਡ ਥੱਲੇ ਦੇਖਣਾ ਸ਼ੁਰੂ ਕਰ ਦਿੰਦੀ, ਉਹਦੇ ਨਾਲ ਗੱਲ ਕਰਦੀ। ਫਿਰ ਕਹਿੰਦੀ ਹੈ ਫਿਰ ਯੂ ਸੀ ਦ ਲੌਂਗ ਪੌਜ਼ ਐਂਡ ਦੈਨ ਹੋਪਫੁਲੀ ਦ RCMP ਵਿਲ ਏਬਲ ਟੂ। ਤਾਂ ਪਹਿਲਾਂ ਹੀ ਸਾਫ਼ ਹੀ ਨਜ਼ਰ ਆਉਂਦਾ, ਜੇ ਕੋਈ ਬੰਦਾ ਬੋਡੀ ਲੈਂਗੁਏਜ ਦਾ ਐਕਸਪਰਟ ਹੋਏ ਨਾ, ਸਾਡੇ ਤੋਂ ਸਿੱਖਾਂ 'ਚ ਨਹੀਂ ਹੈਗੀ ਸਿਸਟਮ, ਤੇ ਉਹ ਸਾਫ਼ ਹੀ ਦੱਸੂਗਾ ਕਿ ਯਾਰ ਸ਼ੀ ਇਜ਼ ਨੋਟ ਸ਼ੋਰ ਅਬਾਊਟ RCMP ਬੀਇੰਗ ਏਬਲ ਟੂ ਡੂ ਇਟ। ਐਨੀਵੇਜ਼ ਉਸ ਤੋਂ ਅੱਗੇ ਗੱਲ ਜਾਂਦੀ ਆ, ਤੇ ਫਿਰ ਆ ਕੇ ਤੁਸੀਂ ਇੱਕ ਥਾਂ ਤੇ ਦੇਖਿਓ ਜਦੋਂ ਗੱਲ ਕਰਦੀ ਆ ਕਿ ਹਾਂ ਅਸੀਂ ਫੜਨਾ ਚਾਹੁੰਦੇ ਹਾਂ, ਸਾਡੇ ਨਾਲ ਕਰਦੇ ਨੇ, ਬਟ ਸਾਡੀ ਫਿਰ ਇੱਕ ਟੋਨ ਚੇਂਜ ਕਰੂਗੀ ਆਪਣੀ ਆਵਾਜ਼ ਵਿੱਚ, ਬਿਲਕੁਲ ਹੀ ਆਪਣੀ ਟੋਨ ਉਹਦੀ ਦੇਖੋਗੇ, ਉਹ ਆਪਣੀ ਆਵਾਜ਼ 'ਚ ਨਹੀਂ ਬੋਲਦੀ, ਕਿਸੇ ਹੋਰ ਦੀ ਆਵਾਜ਼ ਨੂੰ ਇਮੀਟੇਟ ਕਰਕੇ ਦੱਸ ਰਹੀ ਆ ਕਿ ਹੋ ਵੀ ਹੈਵ ਦਿਸ ਇੰਡੋ ਪੈਸੀਫਿਕ ਸਟ੍ਰੈਟਜੀ, ਵੀ ਹੈਵ ਟੂ ਡੂ ਦਿਸ ਡਾਇਸਪੋਰਾ। ਉਹ ਬੇਸਿਕਲੀ ਇਹ ਕਹਿ ਰਹੀ ਆ, ਉਹ ਆਪ ਫਰਸਟ੍ਰੇਟਡ ਆ ਕਿ ਮੈਨੂੰ ਜਿਹੜੇ ਹੋਰ ਬੰਦੇ ਜੋ ਕਹਿ ਰਹੇ ਨੇ ਭਾਈ, ਮੈਂ ਉਹਨਾਂ ਦੀ ਆਵਾਜ਼ ਤੁਹਾਨੂੰ ਰਿਪੀਟ ਕਰਕੇ ਦਿਖਾ ਰਹੀ ਹਾਂ ਕਿ ਬਈ ਇਹ ਸਭ ਕੁਝ ਕਹਾਣੀ ਸਾਨੂੰ ਮਿੱਠੀ ਜੀ ਗੋਲੀ ਸਾਨੂੰ ਪਾਈ ਜਾ ਰਹੀ ਹੈ ਕਿ ਬਈ ਸਾਨੂੰ ਡਾਇਸਪੋਰਾ ਨਾਲ ਕੰਟੈਕਟ ਰੱਖਣੇ ਨੇ, ਸਾਨੂੰ ਰਿਲੇਸ਼ਨਸ਼ਿਪ ਰੱਖਣੀ ਹੈ। ਧਿਆਨ ਨਾਲ ਸੁਣੋ ਜਿੱਥੇ ਜਾ ਕੇ ਆਪਣੀ ਟੋਨ ਚੇਂਜ ਕਰਦੀ ਹੈ। Position and our assertions with India, and India is working with us, my counterpart in particular, far more closely to resolve this. We think it's important that we resolve what happened to a Canadian citizen, but we have to have people ties. We have a huge diaspora. Again, we have to have a trade relationship. Notice ਕਰੀ ਟੋਨ 'ਚ ਚੇਂਜ, ਤੇ ਉਹ ਟੋਨ ਚੇਂਜ ਦੱਸਦੀ ਕਹਿੰਦੀ ਕਿ ਹੁਣ ਵੀ ਹੈਵ ਟੂ ਹੈਵ ਦਿਸ ਰਿਲੇਸ਼ਨਸ਼ਿਪ। ਤੇ ਉਹ ਕਹਿ ਰਹੀ ਹੈ ਕਿ ਠੀਕ ਹੈ ਸਭ ਕੁਝ ਮੈਟਰ ਹੋ ਗਿਆ, ਪਰ ਸਾਡੀ ਕੌਨਟੈਕਟਸ ਨੇ, ਸਾਡੀ ਰਿਲੇਸ਼ਨਸ਼ਿਪ ਆ। ਉਹ ਨਾਲੇ ਉਹ ਆਵਾਜ਼ ਟੋਨ ਇਸ ਕਰਕੇ ਚੇਂਜ ਕਰ ਰਹੀ ਨੈਚੁਰਲੀ, ਬਿਕੋਜ਼ ਇਹ ਉਹਦਾ ਆਪਣਾ ਵਿਊ ਪੁਆਇੰਟ ਨਹੀਂ ਹੈਗਾ। ਉਹਦਾ ਆਪਣਾ ਵਿਊ ਪੁਆਇੰਟ ਤਾਂ ਸ਼ਾਇਦ ਇਹ ਹੈ ਕਿ ਜਾ ਕੇ ਕਿਤੇ ਅਜੀਤ ਦੋਵਲ ਦੀ ਮੈਂ ਗਰਦਨ ਨੱਪ ਦੇਵਾਂ ਕਿ ਉਹਨੇ ਸਾਡਾ ਬੰਦਾ ਮਾਰਿਆ ਕੀਤਾ। ਪਰ ਉਹਦੇ ਜਿਹੜੇ ਪੋਲੀਟੀਸ਼ੀਅਨ ਨੇ ਔਰ ਸਮਬਡੀ ਐਲਸ ਇਜ਼ ਬੇਸਿਕਲੀ ਟੈਲਿੰਗ ਹਰ ਕਿ ਨੋ, ਦਿਸ ਇਜ਼ ਮੋਰ ਇੰਪੋਰਟੈਂਟ। That is the end message that comes from Jodi, because she qualifies as an NSA. ਉਹਦਾ ਸਟੈਂਸ ਇਹੀ ਬਣਦਾ ਸੀ ਲੈਣ ਦਾ ਕਿ ਹਾਂ ਅਸੀਂ, ਸਾਡੇ ਕੋਲ ਐਵੀਡੈਂਸ ਆ ਐਂਡ ਵੀ ਵਿਲ ਟੇਕ ਇਟ ਟੂ ਦ ਲੌਜੀਕਲ ਕਨਕਲੂਜਨ। RCMP ਕੋਲ ਐਵੀਡੈਂਸ ਆ, ਪ੍ਰਾਈਮ ਮਿਨਿਸਟਰ ਨੇ ਖੜੇ ਹੋ ਕੇ ਕਹਿਤਾ ਆ ਤੇ ਅਸੀਂ ਨਹੀਂ ਛੱਡਾਂਗੇ। ਬਟ ਇੱਥੇ ਹਰ ਸਟੇਟਮੈਂਟ ਤੇ ਉਹਦਾ ਇਫ, ਬਟ, ਵੀ ਹੈਵ ਪੀਪਲ ਕੰਟੈਕਟ, ਕਦੇ ਕਿਸੇ ਹੋਰ ਦੀ ਵੌਇਸ ਵਿੱਚ। ਉੱਥੇ ਹੀ ਇੰਡੀਕੇਸ਼ਨ, ਜਦ ਮੈਂ ਇਹ ਦੇਖੀ ਸੀ ਇੰਟਰਵਿਊ, 27 ਜਨਵਰੀ ਦੀ ਇੰਟਰਵਿਊ ਹੈ ਇਹ, ਉਹ ਮੈਨੂੰ ਤਦ ਹੀ ਉਸ ਵੇਲੇ ਖੜ ਗਿਆ ਸੀ। ਮੈਂ ਕਿਹਾ ਯਾਰ ਇਹ ਕੰਮ ਸਹੀ ਨਹੀਂ ਜਾਪਦਾ ਲੱਗ ਰਿਹਾ, ਬਟ ਆਈ ਡਿਡਨਟ ਸਪੀਕ ਅਪ। ਮੈਂ ਕਿਹਾ ਦੇਖਦੇ ਅੱਗੇ ਹੁੰਦਾ ਕੀ ਆ। ਤਾਂ ਉਸ ਤੋਂ ਬਾਅਦ ਇਹ ਆਰਟੀਕਲ ਹੁੰਦਾ ਜਿਹੜਾ ਅਸੀਂ ਪੜ੍ਹਿਆ, ਪਰ ਆਰਟੀਕਲ ਤੋਂ ਵੀ ਜ਼ਿਆਦਾ, ਆਰਟੀਕਲ ਦੇ ਆਉਣ ਤੋਂ 2 ਦਿਨ ਬਾਅਦ ਆਹ ਇੱਕ ਵੀਡੀਓ ਆ ਜਾਂਦਾ ਆ, ਜਿਹੜਾ ਕਿ CBC ਦੀ ਡਾਕੂਮੈਂਟਰੀ ਆ। ਹੁਣ ਇਹ CBC ਦੀ ਡਾਕੂਮੈਂਟਰੀ ਤੁਸੀਂ ਕਿੱਦਾਂ ਲੈਂਦੇ ਹੋ, ਦੈਟਸ ਫਾਈਨ, ਬਟ ਆਈ ਵਾਂਟ ਟੂ ਸ਼ੋ ਯੂ ਕਪਲ ਆਫ ਥਿੰਗਸ। ਓਕੇ, ਆਹ ਸੁਣੋ ਫਾਰਮਰ NSA ਕੀ ਕਹਿ ਰਿਹਾ ਇਸੀ ਵੀਡੀਓ ਵਿੱਚ, ਠੀਕ ਹੈ? ਵਿੱਚ ਉਹਦੀ ਹੁਣੀ ਸਟੇਟਮੈਂਟ ਆਊਗੀ। Balraj, his mother, and younger brother have told us that going forward, they've decided to stay out of the public eye. I think if they haven't been able to find a true path to move the investigation forward over the course of the last couple of months, they're not going to find it now. ਇੱਥੇ ਨਵੀਂ ਇੱਕ ਸਟੇਟਮੈਂਟ ਦਵਾਈ ਗਈ NSA ਤੋਂ, ਰਿਚਰਡ ਫੈਡਨ। ਦੁਬਾਰਾ ਸੁਣਨੀ ਹੈ? ਸੁਣੋ ਦੁਬਾਰਾ ਕੀ ਕਹਿ ਰਿਹਾ ਉਹ। Postpone the admission. Balraj, his mother, and younger brother have told us that going forward, they've decided to stay out of the public eye. ਹੁਣ ਸੁਣਿਓ, ਰਿਚਰਡ ਫੈਡਨ ਆਊਗਾ, ਹੁਣੇ ਬੋਲੂ। I think if they haven't been able to find a true path to move the investigation forward over the course of the last couple of months, they're not going to find it now. ਕੈਨੇਡਾ ਦਾ ਫਾਰਮਰ NSA ਕਹਿ ਰਿਹਾ ਆ ਕਿ ਜੇ ਹੁਣ ਤੱਕ RCMP ਕੋਈ ਚੀਜ਼ ਨਹੀਂ ਕਰ ਸਕੀ ਹੈ ਤੇ ਹੁਣ ਕਿਆ ਕਰੂਗੀ। ਠੀਕ ਹੈ, ਇਹ ਫਾਰਮਰ, ਮੈਂ ਨਹੀਂ ਕਹਿ ਰਿਹਾ ਕਿ ਵੀ ਦਿਸ ਇਜ਼ ਹਾਊ ਇਟ ਵਿਲ ਬੀ, ਬਟ ਦਿਸ ਦਾ ਫਾਰਮਰ NSA ਜਿਹੜਾ ਉਹਨਾਂ ਨੇ ਹੁਣ ਇਹ ਸਾਰੀਆਂ ਜਿਹੜੇ ਮੈਂ ਤੁਹਾਨੂੰ ਪੋਰਸ਼ਨ ਦਿਖਾ ਰਿਹਾ ਨਾ ਇਸ ਵੀਡੀਓ ਦੇ ਐਂਡ ਵਿੱਚ ਨੇ। ਸ਼ੁਰੂਆਤ ਵੀਡੀਓ ਦੀ ਬੜੀ ਚੰਗੀ ਹੈ, ਸਾਰੇ ਫੈਕਟਸ ਦੱਸੇ ਜਾ ਰਹੇ ਨੇ ਵੀਡੀਓ 'ਚ ਕਿਆ ਹੋਇਆ, ਕਿੱਦਾਂ ਉਹਨਾਂ ਨੂੰ ਅਸੈਸੀਨੇਟ ਕੀਤਾ ਗਿਆ, ਕਿੱਦਾਂ ਸਿੱਖਾਂ ਨੂੰ ਬਦਨਾਮ ਕੀਤਾ ਗਿਆ, ਸਭ ਕੁਝ ਦੱਸਿਆ ਗਿਆ ਆ। ਪਰ ਉਸ ਤੋਂ ਬਾਅਦ ਰੀਅਲ ਜੋ ਮੈਸੇਜ ਆ, ਜਿਹੜਾ ਫੜਨ ਵਾਲੀ ਚੀਜ਼ ਆ, ਜਿਹੜੀ ਮੈਂ ਐਟਲੀਸਟ ਫੜ ਰਿਹਾ ਹਾਂ
ਕਿ ਇਸ 'ਚੋਂ ਮੈਨੂੰ ਕੀ ਮੈਸੇਜ ਮਿਲ ਰਿਹਾ ਆ ਕਿ ਇੱਥੇ ਇਨਸਾਫ ਕਿੱਧਰ ਨੂੰ ਚੱਲਿਆ ਆ, ਉਹ ਇਹਦੀ NSA ਦੀ ਪਹਿਲੀ ਸਟੇਟਮੈਂਟ ਸੀ। ਹੁਣ ਇਹਦੇ 'ਚ 1-2 ਚੀਜ਼ਾਂ ਮੈਂ ਤੁਹਾਨੂੰ ਹੋਰ ਦਿਖਾਉਂਦਾ ਜਿਹੜੀਆਂ ਫੜਨ ਵਾਲੀਆਂ ਨੇ। ਇਹ ਅਸੈਸੀਨੇਸ਼ਨ ਦਾ ਪੂਰਾ ਵੀਡੀਓ ਆਪਾਂ ਬਾਅਦ 'ਚ ਦੇਖਾਂਗੇ। ਉਹ ਵੀਡੀਓ ਦਿਖਾਉਣ ਤੋਂ ਬਾਅਦ ਡੈਨ ਸਟੈਂਟਨ ਆਪਣਾ ਜਿਹੜਾ ਵੀਰ ਹੈ, ਤੇ ਇਹ ਸੀਸਿਸ ਦਾ ਕਹਿ ਲਓ ਤੁਸੀਂ, ਸਿੱਖ ਐਕਸਪਰਟ ਕਹਿ ਲਓ ਤੁਸੀਂ ਇਹਨੂੰ, ਤੇ ਇਹਦੀ ਇੰਟਰਵਿਊ ਵੀ ਬੜੀ, ਇਹਦੀ ਸ਼ੁਰੂਆਤ 'ਚ ਵੀ ਇਹਦੇ ਪਾਰਟਸ ਨੇ ਵੀਡੀਓ ਦੇ। ਇਹਦੀ ਇੰਟਰਵਿਊ ਹੈਗੀ ਹੈ 2 ਮਿੰਟਾਂ ਦੀ। ਫਿਰ ਜਦ ਵੀਡੀਓ ਐਂਡ ਹੁੰਦਾ ਹੈ, ਐਂਡ 'ਚ ਆਪਾਂ ਇੱਥੇ ਵੀ ਇਹਨੂੰ ਦੁਬਾਰਾ ਫਿਰ ਇਹ ਤੋਂ ਸਵਾਲ 1-2 ਕੀਤੇ ਜਾਂਦੇ ਨੇ, ਤੇ ਤੁਸੀਂ ਧਿਆਨ ਨਾਲ ਸੁਣਿਓ। ਜਦ ਇਹਨੂੰ ਪੁੱਛਿਆ ਜਾਂਦਾ ਆ ਕਿ ਕਿਆ ਇੰਡੀਆ ਥ੍ਰੈਟ ਆ, ਤਾਂ ਉਹ ਕਹੂਗਾ ਹਾਂ ਇੰਡੀਆ ਥ੍ਰੈਟ ਆ, ਪਰ ਇਹਦੀ ਬੋਡੀ ਲੈਂਗੁਏਜ ਦੇਖਣ ਵਾਲੀ ਹੈ। ਜਦ ਇਹ ਕਹੂਗਾ ਕਿ ਉਸਨੂੰ ਥ੍ਰੈਟ ਨੂੰ ਹੁਣ ਰੈਕੋਗਨਾਈਜ਼ ਕਰ ਲਿਆ ਗਿਆ ਆ, ਉਹਦੀ ਬੋਡੀ ਲੈਂਗੁਏਜ ਜਦ ਕਹੂਗੀ ਨਾ ਹਾਂ ਥ੍ਰੈਟ ਨੂੰ ਰੈਕੋਗਨਾਈਜ਼ ਕਰ ਲਿਆ, ਉਹ ਕਹੂਗਾ ਹਾਂ ਤਾਂ ਕਹਿ ਰਿਹਾ ਸੀ ਥ੍ਰੈਟ ਨੂੰ, ਵੱਡੀ ਥ੍ਰੈਟ ਇਵੋਲਵ ਹੋ ਗਿਆ, ਪਰ ਉਹਦਾ ਜਿਹੜਾ ਮੂੰਹ ਹੈ ਨਾ ਉਹ ਉੱਪਰ ਥੱਲੇ ਹੋਣ ਦੀ ਬਜਾਏ ਲੈਫਟ ਰਾਈਟ ਘੁੰਮ ਰਿਹਾ, ਬੇਸਿਕਲੀ ਗਿਵਿੰਗ ਅਵੇ ਸਿੰਪਲੀ ਦਾ ਫੈਕਟ ਕਿ ਮੈਂ ਤਾਂ ਰੈਕੋਗਨਾਈਜ਼ ਕਰ ਰਹੇ ਹਾਂ, ਪਰ ਸਾਡੀ ਪੋਲੀਟੀਕਲ ਇਸਟੈਬਲਿਸ਼ਮੈਂਟ ਰੈਕੋਗਨਾਈਜ਼ ਨਹੀਂ ਕਰ ਰਹੀ ਕਿ ਇੰਡੀਆ ਇਜ਼ ਅ ਥ੍ਰੈਟ। ਧਿਆਨ ਨਾਲ ਦੇਖਿਓ ਜੇ ਤੁਸੀਂ ਵੀਡੀਓ ਵਾਚ ਕਰ ਰਹੇ ਹੋ। Thank you, Chair, and good morning, members of the committee. The public hearing into foreign political interference in Canada is now underway, examining which countries may be trying to interfere with and influence the outcome of elections in Canada. Initially, it had only looked at China and Russia. It now will also look at Indian interference. Dan Stanton, former chief of counterterrorism for the Canadian Security Service CSIS, is among the experts called to testify. Looking back on your years with CSIS, can you estimate how much of your time then would have been consumed by issues that we would now consider to be foreign interference? At least 50% of it is what today would be seen as foreign interference. Right. How was it seen then? Well, back then, it was more state-on-state espionage, and foreign interference was more targeting diaspora communities. There wasn't what we understand is the case, where some of these states have actually targeted our electoral processes and targeted members of parliament and things like that. So the threat has kind of evolved and become more sophisticated. And then later, at certain times in my career, the issue of Indian foreign interference would pop up. ਅੱਛਾ, ਮੈਂ 1 ਮਿੰਟ ਲਈ ਰੋਕਿਆ। ਧਿਆਨ ਨਾਲ ਦੇਖੋ, ਜਦੋਂ ਕਹਿੰਦਾ ਨਾ ਕਿ okay, later at some point in my career, the Indian foreign interference issue would pop up, he gives this shoulder shrug. The shoulder shrug is ਕਿ ਯਾਰ ਹਾਂ ਸਭ ਨੂੰ ਪਤਾ ਹੀ ਆ ਕਿ ਹਾਂ ਇਹ ਹੈਗੀ ਸੀ, ਅਸੀਂ ਬੋਲਦੇ ਨਹੀਂ ਸੀ, ਪਰ ਇੰਡੀਆ ਦੀ ਪੂਰੀ ਇੰਟਰਫੇਰੈਂਸ ਸੀ। ਪਰ ਉਹ ਕਹਿੰਦਾ ਪਹਿਲੀ ਜਿਹੜੀ ਇੰਟਰਫੇਰੈਂਸ ਹੁੰਦੀ ਸੀ ਉਹ ਸਿਰਫ ਡਾਇਸਪੋਰਾ ਦੇ ਇੰਡੀਵਿਜੂਅਲ ਨੂੰ, ਕਮਿਊਨਿਟੀਜ਼ ਨੂੰ ਟਾਰਗੇਟ ਕਰਦੀ ਸੀ। ਸਿੱਖਾਂ ਨੂੰ ਤਾਂ ਅਸੀਂ ਕੁਝ ਕਰਿਆ ਨਹੀਂ, ਪਰ ਹੁਣ ਉਹ ਇਲੈਕਟੋਰਲ ਪ੍ਰੋਸੈਸ ਨੂੰ ਟਾਰਗੇਟ ਕਰ ਰਹੀ ਹੈ, ਤਾਂ ਥ੍ਰੈਟ ਇਵੋਲਵ ਹੋ ਗਈ ਹੈ ਇੰਡੀਆ ਤੋਂ। ਪਹਿਲਾਂ ਸਿਰਫ ਉਹ ਸਿੱਖਾਂ ਨੂੰ ਟਾਰਗੇਟ ਕਰ ਰਹੇ ਸੀ ਜਿਹੜੇ ਕੈਨੇਡਾ 'ਚ ਰਹਿ ਰਹੇ ਸੀ, ਹੁਣ ਉਹ ਸਾਡੇ ਪੋਲੀਟੀਸ਼ੀਅਨਾਂ ਨੂੰ ਵੀ ਟਾਰਗੇਟ ਕਰ ਰਹੇ ਨੇ ਤੇ ਇਲੈਕਟੋਰਲ ਪ੍ਰੋਸੈਸ ਨੂੰ ਵੀ ਟਾਰਗੇਟ ਕਰ ਰਹੇ ਨੇ। ਫਿਰ ਐਂਡ 'ਚ ਜਾ ਕੇ ਦੱਸੋ, ਜਦੋਂ ਹੁਣ ਇਸ ਤੋਂ ਬਾਅਦ ਇੱਕ ਸਟੇਟਮੈਂਟ ਦਊਗਾ ਕਿ ਅਸੀਂ ਉਹਨੂੰ ਰੈਕੋਗਨਾਈਜ਼ ਕੀਤਾ ਕਿ ਨਹੀਂ। ਫਿਰ ਦੇਖਿਓ ਜਦੋਂ ਕਹੂਗਾ ਕੀਤਾ ਆ ਤੇ ਸਿਰ ਮੁੰਡੀ ਲਾਊਗਾ ਖੱਬੇ ਸੱਜੇ। ਧਿਆਨ ਨਾਲ ਦੇਖਿਓ। Because it had been kind of a consistent threat, but not to the point that it appears to be now. ਧਿਆਨ ਨਾਲ ਦੇਖਿਆ, not to the point that it appears to be now. Basically ਕਹਿ ਰਿਹਾ ਕਿ ਨਹੀਂ ਕੀਤਾ ਹਲੇ ਰੈਕੋਗਨਾਈਜ਼ ਅਸੀਂ। ਤਾਂ this is how we continue on this. That might seem an understatement. Journalist Sam Cooper reported that Indian agents appeared to have interfered in the federal Conservative Party. ਉਸ ਤੋਂ ਬਾਅਦ ਫਿਰ ਇਹ ਸੈਮ ਕੂਪਰ ਦੀ ਰਿਪੋਰਟਿੰਗ ਤੇ ਚਲੇ ਜਾਂਦੇ, ਜੋ ਕਿ ਉਹਨੇ ਕਾਫੀ ਵਧੀਆ ਰਿਪੋਰਟਿੰਗ ਕੀਤੀ ਮੁੰਡੇ ਨੇ, ਤੇ ਉਹ ਵੀ ਮੋਸਟ ਪ੍ਰੋਬੇਬਲੀ ਸੀਸੀਜ਼ ਵਾਲਿਆਂ ਨੇ ਆਪ ਲੀਕ ਕੀਤਾ ਸੈਮ ਕੂਪਰ ਨੂੰ ਵੀ ਕਿਆ ਚੱਲ ਰਿਹਾ। ਤੇ ਇਹ ਪੂਰੇ ਪ੍ਰਕਰਣ ਤੋਂ ਜਿਹੜਾ ਆਹ ਵੀਡੀਓ ਆ, ਮੈਂ ਅਸੈਸਮੈਂਟ ਤੇ ਪਹੁੰਚਿਆ ਆ ਕਿ ਕੈਨੇਡੀਅਨ ਗਵਰਨਮੈਂਟ ਦਾ ਇੱਕ ਵੱਡਾ ਹਿੱਸਾ ਇੰਡੀਆ ਨੂੰ ਫੋਰਨ ਇੰਟਰਫੇਰੈਂਸ ਲਈ ਹੁਣ ਮੰਨਦਾ ਆ, ਜਿਹਦੇ ਵਿੱਚ ਟਰੂਡੋ ਆ ਜਾਂਦਾ ਆ, ਪਰ ਇਹਨਾਂ 'ਚ ਵੰਡੀ ਆ। ਇੱਕ ਵੱਡਾ ਐਲੀਮੈਂਟ ਆ ਜਿਹਨੂੰ ਚਾਹੀਦੀਆਂ ਇੰਡੀਅਨ ਡਾਇਸਪੋਰਾ ਦੀਆਂ ਵੋਟਾਂ, ਉਹ ਨਹੀਂ, ਉਹ ਪ੍ਰੈਸ਼ਰ ਪਾ ਰਿਹਾ ਕਿ ਇਹਨੂੰ ਦਬਾਇਆ ਜਾਵੇ ਮਸਲੇ ਨੂੰ, ਜਿਹਦੇ ਕਰਕੇ RCMP ਵੀ ਅੰਡਰ ਪ੍ਰੈਸ਼ਰ ਆ। ਤੇ RCMP ਕੋਲ ਹਲੇ ਤੱਕ ਸ਼ਾਇਦ ਉਹ ਇੰਨੇ ਪੁਖਤਾ ਸਬੂਤ ਨਹੀਂ ਹੈਗੇ ਜਿਹਨੂੰ ਫੜ ਕੇ ਉਹ ਕਨਵਿਕਸ਼ਨ ਲੈ ਲੈਣ
ਇਸ ਕਰਕੇ ਉਹ ਮਸਲੇ ਨੂੰ ਡਿਲੇ ਕਰ ਰਹੇ ਨੇ। ਤੇ ਫਿਰ ਉਹ ਡਿਲੇ ਹੋਣ ਦਾ ਜੋ ਮਤਲਬ ਹੈਗਾ ਉਹ ਸਿੱਧਾ ਸਿੱਧਾ ਇਸ਼ਾਰਾ ਹੁੰਦਾ ਅਮਰੀਕਾ ਵੱਲ, ਕਿਉਂਕਿ ਜਿੰਨੀ ਇੰਟੈਲੀਜੈਂਸ ਇਸ ਮਸਲੇ ਦੇ ਉੱਤੇ ਅਮਰੀਕਾ ਕੋਲ ਹੈ ਉਨੀ ਤਾਂ ਕੈਨੇਡਾ ਕੋਲ ਵੀ ਨਹੀਂ ਹੈਗੀ, ਕਿਉਂਕਿ ਅਮਰੀਕਾ ਵਾਲਿਆਂ ਨੇ ਤਾਂ ਬੰਦਾ ਵੀ ਫੜ ਲਿਆ, ਉਹਦੀਆਂ ਗੱਲਾਂ ਵੀ ਹੋ ਰਹੀਆਂ ਆ, ਉਹਦੇ ਸਾਰੇ ਕਾਲ ਰਿਕਾਰਡਿੰਗਸ ਨੇ ਇਹਨਾਂ ਕੋਲ। ਇਹਨਾਂ ਨੂੰ ਜਦ ਪਤਾ ਲੱਗਿਆ ਸੀ ਅਮਰੀਕਾ ਵਾਲਿਆਂ ਨੂੰ ਕਿ ਉਹ ਬੰਦਾ ਕੈਨੇਡਾ ਵਿੱਚ ਵੀ ਰਨ ਕਰ ਰਿਹਾ ਆ ਅਸੈਸੀਨੇਸ਼ਨ ਪ੍ਰੋਗਰਾਮ, ਤਾਂ ਇਹਨਾਂ ਨੇ ਉਹਦੀ ਕੈਨੇਡਾ ਵਾਲੀ ਰਿਕਾਰਡਿੰਗ ਵੀ ਹੋਣੀ ਹੈ ਸਾਰੀ, ਸੁੱਤੇ ਤਾਂ ਰਹੇ ਨਹੀਂ ਹੋਣੇ ਇਹ। ਪਰ ਉਹ ਰਿਕਾਰਡਿੰਗ ਕਿਆ ਉਹ ਕੈਨੇਡਾ ਨੂੰ ਦੇ ਰਹੇ ਨੇ? ਮੈਨੂੰ ਤਾਂ ਡਾਊਟ ਹੈ ਕਿ ਦੇ ਰਹੇ ਨੇ ਅਮਰੀਕਾ ਵਾਲੇ ਕਿ ਨਹੀਂ ਦੇ ਰਹੇ। ਹੁਣ ਕਿਆ ਅਮਰੀਕਾ ਇੰਡੀਆ ਨਾਲ ਕੋਈ ਉਹਨਾਂ ਦੀ ਕੋਈ ਉਈਓ ਟੁੱਟੀ ਭੱਜੀ ਜੀ ਡੀਲ ਨੂੰ ਸੁਣ ਕੇ ਕਿ ਹਾਂ ਜੀ ਅਸੀਂ ਚਾਈਨਾ ਨਾਲ ਲੜ ਲਾਂਗੇ ਫਲਾਣਾ, ਹੁਣ ਅਮਰੀਕਾ ਵੀ ਢਿੱਲਾ ਪੈ ਗਿਆ ਇਸ ਮਸਲੇ ਤੇ? ਇਹ ਵੱਡਾ ਸਵਾਲ ਹੈ। ਜੇ ਮੈਂ ਬਿਲਕੁਲ ਆਬਜੈਕਟਿਵ ਹੋਵਾਂ ਇੱਕ ਐਨਾਲਿਸਟ ਦੀ ਤਰ੍ਹਾਂ ਤਾਂ ਮੈਂ ਕਹਾਂਗਾ ਹਾਂ। ਤੇ ਉਹਦਾ ਕਾਰਨ ਕੀ ਹੈ? ਜੇ ਹਾਂ ਅਮਰੀਕਾ ਉਹਦੇ ਨਾਲ ਢਿੱਲਾ ਪੈ ਗਿਆ ਆ, ਐਕਚੁਅਲੀ ਇਹਦੇ ਵਿੱਚ ਪੰਨੂ ਵੀ ਅਖੀਰ 'ਚ ਇਹੀ ਕਹਿੰਦਾ ਕਿ ਇਹਨਾਂ ਨੇ ਹਲੇ ਤੱਕ ਕੁਝ ਕਰਿਆ ਕਿਉਂ ਨਹੀਂ। ਉਹਨੇ ਵੀ ਇੰਡੀਕੇਸ਼ਨ ਦਿੱਤੀ ਇਸ ਚੀਜ਼ ਵੱਲ, ਜੇ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ। ਤੇ ਉਹ ਐਂਡ 'ਚ ਮੈਂ ਉਹ ਵੀਡੀਓ ਨੂੰ ਨਾ ਇੱਥੇ ਉਹ ਨਹੀਂ ਕੀਤਾ ਹੋਇਆ ਬੁੱਕ ਮਾਰਕ, ਨਹੀਂ ਤਾਂ ਮੈਂ ਉਹ ਤੁਹਾਨੂੰ ਪੰਨੂ ਦੀ ਵੀ ਕਮੈਂਟ ਲੈ ਕੇ ਦਿਖਾਉਂਦਾ। ਉਹ ਵੀ ਇਸ਼ਾਰਾ ਕਰਦਾ ਕਿ ਵੀ ਹਲੇ ਤੱਕ ਕੁਝ ਕਰ ਲੈਣਾ ਚਾਹੀਦਾ ਸੀ ਇਹਨਾਂ ਨੂੰ, ਵੀ ਕਿਤੇ ਕੋਈ ਇਹ ਡੀਲ ਨਾ ਕਰਨ ਨਾਲ। ਤਾਂ ਹੁਣ ਡੀਲ ਨਾਲੋਂ ਜ਼ਿਆਦਾ ਮੈਂ ਮੰਨਦਾ ਹਾਂ ਕਿ ਜਿਹੜੀ ਅਮਰੀਕਨ ਐਸਟੈਬਲਿਸ਼ਮੈਂਟ ਹੈ ਉਹ ਫੇਲ ਹੋ ਗਈ ਹੈ ਇੰਡੀਆ ਨੂੰ ਐਜ਼ ਅ ਫੋਰਨ ਇੰਟਰਫੇਰੈਂਸ ਥ੍ਰੈਟ ਰੈਕਗਨਾਈਜ਼ ਕਰਨ ਵਿੱਚ। ਉਹ ਇਹਨਾਂ ਨੂੰ ਇੱਕ ਨੂੰ ਆਈਸੋਲੇਟਡ ਕੇਸ ਦੀ ਤਰ੍ਹਾਂ ਦੇਖ ਰਹੇ ਨੇ, ਨਾ ਕਿ ਐਜ਼ ਵਾਇਲੇਸ਼ਨ ਆਫ ਅਮਰੀਕਨ ਸੋਵਰੈਨਿਟੀ। ਹੁਣ ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਸਿੱਧਾ ਇਹ ਨਹੀਂ ਹੈਗਾ ਕਿ ਦੇ ਆਰ ਨਾਟ ਕੇਪੇਬਲ ਆਫ ਸੀਇੰਗ ਐਟ ਦ ਥਿੰਗਸ ਦੈਟ ਇਟ ਇਜ਼। ਇਹਦਾ ਕਾਰਨ ਸਿੱਧਾ ਹੈਗਾ ਆ ਕਿਉਂਕਿ ਅਮਰੀਕਾ ਦੀ ਜਿਹੜੀ ਨੈਸ਼ਨਲ ਸਿਕਿਉਰਿਟੀ ਇਸਟੈਬਲਿਸ਼ਮੈਂਟ ਹੈ, ਪੋਲੀਟੀਕਲ ਇਸਟੈਬਲਿਸ਼ਮੈਂਟ ਹੈ, ਉਹ ਵੀ ਕਿਸੇ ਹੱਦ ਤੱਕ ਇੰਡੀਅਨ ਡਾਇਸਪੋਰਾ ਕਰਕੇ ਕੰਪਰੋਮਾਈਜ਼ ਹੋ ਚੁੱਕੀ ਹੈ। ਇੰਡੀਅਨ ਡਾਇਸਪੋਰਾ ਦੀ ਇੱਥੇ ਵੱਡੀ ਮੌਜੂਦਗੀ, ਇੱਕ ਵੱਡਾ ਵੋਟ ਬੈਂਕ ਹੋ ਕੇ ਮੌਜੂਦ ਹੋਣਾ, ਜਿਹਦੇ ਵਿੱਚ ਜੇ ਤੁਸੀਂ ਧਿਆਨ ਨਾਲ ਦੇਖੋਗੇ ਤੇ ਅਮਰੀਕਨ ਪ੍ਰੈਜ਼ੀਡੈਂਟਸ ਦੀਆਂ ਜਿਹੜੀਆਂ, ਚਲੋ ਐਨੀਵੇਜ਼ ਮੈਂ ਉਧਰ ਜਾਣ ਦੀ ਬਜਾਏ ਨਾ ਮੈਂ ਰੁਕ ਜਾਂਦਾ, ਮੈਂ ਥੋੜੇ ਹੁਣ ਸਪੀਕਰ ਲੈ ਲੈਂਦਾ ਕਿਉਂਕਿ ਮੈਂ ਕਾਫੀ ਦੇਰ ਦਾ ਮੋਨੋਲੌਗ ਕਰ ਰਿਹਾ ਤੇ ਮੈਂ ਸਵਾਲ ਰੱਖਦਾ। ਆਪਾਂ ਇਸ ਸਵਾਲ ਨੂੰ ਡਿਸਕਸ ਕਰਦੇ ਹਾਂ ਕਿ ਤੁਹਾਨੂੰ ਕੀ ਲੱਗਦਾ ਆ ਕਿ ਕਿਆ ਅਮਰੀਕਾ ਥੋੜਾ ਢਿੱਲਾ ਪੈ ਗਿਆ ਇਨਵੈਸਟੀਗੇਸ਼ਨ 'ਚ? ਜੇ ਹਾਂ ਤੇ ਕਾਰਨ ਕੀ ਨੇ ਤੁਹਾਡੀ ਨਜ਼ਰ ਵਿੱਚ? ਜੇ ਕਿਸੇ ਨੇ ਸਪੀਕਰ ਲੈਣਾ ਲੈ ਲਓ ਮੇਰੇ ਤੋਂ। ਤੇ coin is here after long coin, let me send you a speaker. Jess is here. ਹੋਰ ਕਿਸੇ ਨੂੰ ਲੈਣਾ? ਗਰੀਬਦਾਸ ਜੀ ਦੂਜੇ ਵੱਡੇ ਸ੍ਰੇਸ਼ਟ ਸੀ, ਇਹਨਾਂ ਨੂੰ ਭੇਜਦਾ ਮੈਂ। ਗੱਜਣ ਸਿੰਘ ਜੀ, ਹਾਂਜੀ ਚੱਕੋ ਸਪੀਕਰ ਜਿਹਨੇ ਚੱਕਣਾ, ਨਹੀਂ ਤਾਂ ਫਿਰ ਮੈਂ ਫਟਾਫਟ ਕਲੋਜ਼ ਕਰ ਦੂੰਗਾ ਸਪੇਸ। ਤੇ ਹਾਂ ਜੈਸੇ ਯੂ ਹੈਵ ਵਿਊ ਪੁਆਇੰਟ ਔਨ ਦਿਸ, ਕੀ ਲੱਗਦਾ ਤੁਹਾਨੂੰ ਕਿ ਮੇਰੀ ਜਜਮੈਂਟ ਸਹੀ ਡਾਇਰੈਕਸ਼ਨ ਨੂੰ ਜਾ ਰਹੀ ਹੈ? ਯੂ ਥਿੰਕ ਆਫ ਸਮਥਿੰਗ ਐਲਸ, ਵਾਟਐਵਰ ਇਟ ਇਜ਼। ਹਾਂਜੀ ਭਾਈ ਤੁਸੀਂ ਬਹੁਤ ਸਹੀ ਕੰਮ ਕਰ ਰਹੇ ਹੋ। ਤੇ ਸੌਰੀ ਮੈਂ ਥੋੜਾ ਵਿੱਚ ਆਈ ਜਾਂਦਾ ਜਾਈ ਜਾਂਦਾ ਸੀ, ਮੈਂ ਤੁਹਾਡੀ ਅੱਧੀ ਗੱਲਾਂ ਸੁਣੀਆਂ ਨੇ, ਆਨੈਸਟਲੀ ਦੱਸਾਂ ਤੇ ਮੈਂ ਠੀਕ ਹੈ ਭਾਈ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਤੁਸੀਂ ਜੋ ਵੀ ਜਜਮੈਂਟ ਕਰਦੇ ਪਏ ਹੋ ਨਾ, ਤੁਸੀਂ ਪਹਿਲਾਂ ਬਾਡੀ ਲੈਂਗੁਏਜ ਦੀ ਗੱਲ ਕੀਤੀ, ਤੁਸੀਂ ਹੋਰ ਵੀ ਹੈ ਨਾ ਇਵਨ ਕਿ ਕਵਰ ਅਪ ਕੀਤੇ ਪੁਆਇੰਟਸ ਜਿਹੜੇ ਵੀ ਠੀਕ ਹੈ ਭਾਜੀ। ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਗੱਲ ਕਰੋ, ਮੇਰੇ ਸਪੋਰਟ। ਹਾਂ ਨਹੀਂ, ਜੈਸੇ ਮੇਰਾ ਸਵਾਲ ਇਹ ਆ ਉਹ ਬਾਡੀ ਲੈਂਗੁਏਜ ਤੋਂ ਇਲਾਵਾ ਛੱਡ ਕੇ ਤੁਹਾਨੂੰ ਕੀ ਲੱਗਦਾ ਆ ਕਿ ਸਰਦਾਰ ਹਰਦੀਪ ਸਿੰਘ ਨਿੱਜਰ ਦਾ ਜੋ ਕੇਸ ਦੀ ਇਨਵੈਸਟੀਗੇਸ਼ਨ ਆ, ਉਹਦੇ ਵਿੱਚ ਕਿਆ ਕੈਨੇਡਾ ਤੇ ਅਮਰੀਕਾ ਵਾਲੇ ਢਿੱਲੇ ਪੈ ਗਏ ਨੇ ਵੀ ਇੰਨੀ ਦੇਰ ਦੀ ਅਰੈਸਟ ਕਿਉਂ ਨਹੀਂ ਹੋਈ? ਆਨੈਸਟਲੀ ਦੱਸਦਾ, ਜਿੰਨਾ ਸੁਣਿਆ ਸੀਗਾ ਨਾ ਇਹਨਾਂ ਦੇ ਬਾਰੇ ਵੀ, ਜਿੱਦਾਂ ਜਿਹੜੀਆਂ ਵੈਸਟਰਨ ਪਾਵਰਸ ਨੇ ਉਹ ਝਟਪਟ ਜ਼ਿਆਦਾ ਕਰ ਦਿੰਦੀਆਂ ਨੇ ਵੀ ਵੱਡੇ ਤੋਂ ਵੱਡੇ ਮਰਡਰ ਦੀਆਂ ਗੁੱਥੀਆਂ ਵੀ ਸੁਲਝਾ ਦਿੰਦੀਆਂ ਨੇ ਨਾ ਝਟਪਟ। ਤੇ ਉਨੀ ਤੇ ਲੱਗਦਾ ਕੁਛ ਨਾ ਕੁਛ ਤਾਂ ਢਿੱਲੇ ਤਾਂ ਪਏ ਨੇ, ਜਾਂ ਮੇਬੀ ਇਹਨਾਂ ਦੇ ਪੋਲੀਟੀਕਲ ਪ੍ਰੈਸ਼ਰ ਜਾਂ ਆਈ ਡੋਨਟ ਨੋ ਕੀ ਚੀਜ਼ ਆ, ਕਿਤੇ ਨਾ ਕਿਤੇ ਢਿੱਲੇ ਤਾਂ ਜ਼ਰੂਰ ਪਏ ਨੇ ਮੈਨੂੰ ਲੱਗਦਾ। ਹਾਂ ਮੇਰੇ ਕੋਲ ਹੋਰ ਤਾਂ ਏਦਾਂ ਲੱਗਦਾ ਕਿ ਮੇਬੀ ਸਾਡਾ ਉਹ ਅਸੀਂ ਆਪਣਾ ਮੰਨਦੇ ਸੀਗੇ, ਸਾਡਾ ਬੰਦਾ ਸ਼ਹੀਦ ਹੋਇਆ, ਤਾਂ ਮੈਨੂੰ ਏਦਾਂ ਲੱਗ ਰਿਹਾ। ਹਾਂ ਤੁਹਾਨੂੰ ਹਲੇ ਵੈਸਟ ਦਾ ਇੰਨਾ ਪਤਾ ਨਹੀਂ ਹੈਗਾ ਪੁਲਿਸ ਸਿਸਟਮ ਦਾ, ਕੋਈ ਗੱਲ ਨਹੀਂ ਲੱਗ ਜੂਗਾ। ਕਿੰਨਾ ਟਾਈਮ ਹੋ ਗਿਆ ਬਾਹਰ ਨਿਕਲੇ ਕਿ ਹਲੇ ਇੰਡੀਆ 'ਚ ਹੀ ਹੈ? ਆਨੈਸਟਲੀ ਜੀ ਭਾਜੀ ਮੈਨੂੰ 5 ਸਾਲ ਹੀ ਹੋਏ ਆ। ਹਾਂ ਹਲੇ ਤੁਹਾਨੂੰ ਭੇਤ ਨਹੀਂ ਲੱਗਿਆ, ਹਲੇ ਤੁਹਾਨੂੰ ਪੂਰੀ ਸਿਸਟਮ ਦੀ ਸਮਝ। ਹਾਂ
ਠੀਕ ਹੈ, ਕੋਈ ਗੱਲ ਨਹੀਂ। ਮੈਂ ਫਿਰ ਇੱਕ ਸਟੋਰੀ ਸੁਣਾਉਂ ਤੁਹਾਨੂੰ ਸਾਰਿਆਂ ਨੂੰ। ਹਾਂਜੀ ਹਾਂ ਕੋਈ ਗੱਲ ਨਹੀਂ ਰਵਨੀਤ, ਆਪਾਂ ਅਰਬਨ ਹਾਂ ਰਵਨੀਤ ਗੋ ਖੜ ਜਾ, ਅਰਬਨ ਦਾ ਖੜਾ ਸੀ ਹੱਥ, ਇਹਨੂੰ ਲੈ ਕੇ ਫਿਰ ਤੁਹਾਡੇ ਵੱਲ ਆਉਂਦੇ ਹਨ। ਹਾਂ ਹਾਂਜੀ ਅਰਬਨ ਜੀ ਕਰੋ ਗੱਲ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਤੇ ਬਾਕੀ ਭਾਜੀ ਜਿਵੇਂ ਤੁਸੀਂ ਬੋਡੀ ਮੂਵਮੈਂਟ ਵਾਲੀ ਜਜਮੈਂਟ ਲਾ ਰਹੇ ਹੋ, ਇਹ ਬਾਕੀ ਮੈਂ ਮਤਲਬ ਨਾਲ ਵੀਡੀਓ ਮਤਲਬ ਬੰਦਾ ਹੋਵੇ ਉਹ ਵੀ ਬਾਕੀ ਠੀਕ ਹੈ, ਤੁਹਾਡੀ ਅਸੈਸਮੈਂਟ ਸਹੀ ਹੋ ਵੀ ਸਕਦੀ ਹੈ। ਇਹਦੇ ਤੇ ਆਪਾਂ ਮਤਲਬ ਇੱਕ ਵਾਰ ਮਤਲਬ ਪੂਰਾ ਕਨਫਰਮ ਕਰਕੇ ਉੱਤੇ ਬਾਕੀ ਉਹ ਪੁਆਇੰਟ ਤੁਹਾਡਾ ਬਿਲਕੁਲ ਵੈਲਿਡ ਹੈ, ਜਿੱਥੇ ਐਂਡ ਚ ਪੰਨੂ ਸਾਹਿਬ ਨੇ ਵੀ ਨਾ ਕਾਈਂਡ ਆਫ ਡਿਸਅਪਾਇੰਟਡ ਮਤਲਬ ਆਪਣੀ ਪਰਸਨਲ ਗੱਲ ਕਰਾਂ, ਮੈਨੂੰ ਵੀ ਸੇਮ ਏਦਾਂ ਦੀ ਹੀ ਫੀਲ ਆਈ ਕਿ ਜਿਵੇਂ ਉਹ RCMP ਤੋਂ ਕਾਈਂਡ ਆਫ ਮਤਲਬ ਕੈਨੇਡਾ ਸਾਈਡ ਤੋਂ ਥੋੜਾ ਮਤਲਬ ਡਿਸਅਪਾਇੰਟਡ ਜੀ ਹੀ ਉਹਨਾਂ ਦੇ ਗੱਲਾਂ ਤੋਂ ਵਾਈਬ ਆਈ। ਐਂਡ ਚ ਜਿਹੜੀ ਉਹਨਾਂ ਦੀ ਜਿਹੜੀ ਸਟੇਟਮੈਂਟ ਸੀਗੀ ਨਾ, ਉਹ ਕਾਈਂਡ ਆਫ ਥੋੜੀ ਨੈਗੇਟਿਵ ਜੀ ਹੀ ਲੱਗੀ ਕਿ ਪਤਾ ਨਹੀਂ ਹੁਣ ਕਿ ਜਿਵੇਂ ਇਹਨਾਂ ਦਾ ਮਤਲਬ ਡਿਸਅਪਾਇੰਟਡ ਜੇ ਲੱਗੇ ਕੈਨੇਡਾ ਦੀ ਸਾਈਡ ਤੋਂ। ਬਟ ਜਿਹੜਾ ਆਪਣਾ ਨਿੱਜਰ ਬਾਈ ਵਾਲਾ ਕੇਸ ਆ, ਉਹਦੇ ਚ ਮੈਂ ਮਤਲਬ ਮੈਨੂੰ ਲੱਗਦਾ ਹੈ ਕਿ ਜਿਵੇਂ ਉਹਨਾਂ ਨੇ ਉਹਦੇ ਚ ਡਾਕੂਮੈਂਟਰੀ ਸ਼ੋ ਕੀਤਾ ਕਿ ਜਸਟ ਇੰਨੀ ਕੁ ਜਿਹੜਾ ਉਹਨਾਂ ਨੇ ਜਿਹੜਾ ਕਲਿੱਪ ਜਿਹਾ ਦਿਖਾਇਆ ਕਿ ਬਸ ਉਹਦੀ ਵਾਈਟ ਸਡਾਨ ਦੀ ਇੰਨੀ ਕੀ ਫੁਟੇਜ ਆਈ ਆ, ਉਹਦੇ ਬਾਰੇ ਮੈਂ ਸ਼ੋਰ ਆ ਮਤਲਬ 110% ਕਿ ਕਾਫੀ ਕੁਛ ਇਹਦਾ ਇਹਨਾਂ ਕੋਲੋਂ ਤੋਂ ਜ਼ਿਆਦਾ ਹੋਏਗਾ। ਬਾਕੀ ਉਹਦੇ ਤੇ ਹੁਣ ਵਰਕ ਹੋ ਰਿਹਾ, ਇਹਨਾਂ ਵੱਲੋਂ ਕੰਮ ਕਰ ਰਹੇ ਨਹੀਂ ਕਰ ਰਹੇ, ਉਹਦੇ ਵੱਲੋਂ ਡਿਸਅਪਾਇੰਟਡ ਹੈ। ਬਟ ਉਦਾਂ ਮਤਲਬ ਉਹਦੇ ਬਾਰੇ ਮੈਂ ਸ਼ੋਰ ਹਾਂ 110% ਕਿ ਉਹਦੇ ਤੋਂ ਕਾਫੀ ਜ਼ਿਆਦਾ ਇਹਨਾਂ ਕੋਲ ਮਟੀਰੀਅਲ ਹੋਏਗਾ। ਏਦਾਂ ਨਹੀਂ ਕਿ ਜਸਟ ਇਹ ਮਤਲਬ ਉਹ ਤਾਂ ਜਸਟ ਇੱਕ ਮਤਲਬ ਇੱਕ ਪਬਲਿਕ ਨੂੰ ਦਿਖਾਉਣ ਵਾਸਤੇ ਵੀ ਨਾ ਕਿ ਚਲੋ ਐਟਲੀਸਟ ਸਾਡੇ ਕੋਲ ਕੁਛ ਨਾ ਕੁਛ ਹੈਗਾ ਅਵੇਲੇਬਲ, ਤੇ ਉਹ ਉਹਨਾਂ ਨੇ ਉਹਦੇ ਚ ਇੰਨਾ ਕੁ ਪੁਆਇੰਟ ਐਡ ਕੀਤਾ। ਬਾਕੀ ਠੀਕ ਹੈ ਭਾਜੀ, ਬਾਕੀ ਕਰੋ ਤੁਸੀਂ ਅੱਗੇ ਐਡ, ਸੁਣ ਰਹੇ ਜੀ ਬੈਠੇ। ਹਾਂ ਨਹੀਂ ਅਰਬਨ ਬਿਲਕੁਲ ਮੈਂ ਤੁਹਾਡੇ ਨਾਲ ਅਗਰੀ ਕਰਦਾ, ਇਹਨਾਂ ਕੋਲ ਬਥੇਰਾ ਐਵੀਡੈਂਸ ਆ, ਪਰ ਇਹ ਪ੍ਰੋਬਲਮ ਹੁਣ ਮੇਰੇ ਹਿਸਾਬ ਨਾਲ ਆ ਗਈ ਪੋਲੀਟੀਕਲ ਵਿਲ ਤੇ ਕਿਉਂਕਿ ਜੇ ਤੁਸੀਂ ਜੋਡੀ ਥੋਮਸ ਦੀ ਨਾ ਜਿਹੜੀ ਤੁਸੀਂ ਲੱਭੋਗੇ ਇੰਟਰਵਿਊ CTV ਤੇ ਉਹਦੀ ਇੰਟਰਵਿਊ ਹੈ 27 ਜਨਵਰੀ ਦੀ, ਤੁਸੀਂ ਧਿਆਨ ਨਾਲ ਸੁਣਿਓ। ਉੱਥੇ ਜਦ ਇੰਡੀਆ ਵਾਲਾ ਚੈਪਟਰ ਆ ਉੱਥੇ ਜਾ ਕੇ ਤੁਸੀਂ, ਮੈਂ ਦੁਬਾਰਾ ਵੀ ਲਾ ਦਾਂਗਾ ਜੇ ਟਾਈਮ ਲੱਗਿਆ। ਹੁਣ ਦੇਖੋ ਜੋਡੀ ਥੋਮਸ ਨੂੰ ਉਹ ਪੁੱਛ ਰਹੀ ਹੈ ਇੰਟਰਵਿਊਅਰ ਕਿ ਭਾਈ ਇੰਡੀਆ ਦਾ ਕੋਆਪਰੇਟ ਨਹੀਂ ਸੀ ਕਰ ਰਿਹਾ ਕੋਆਪਰੇਟ, ਕਹਿੰਦੀ ਨਹੀਂ ਹੁਣ ਨਹੀਂ ਮੈਂ ਕਹਾਂਗੀ ਕੋਆਪਰੇਟ ਕਰ ਰਿਹਾ। ਉਹ ਕਹਿੰਦੀ ਹੁਣ ਇਵੋਲਵ ਹੋ ਗਿਆ ਇੰਡੀਆ, ਕਹਿੰਦੀ ਇਟ ਇਜ਼ ਇਨ ਐਵੋਲੂਸ਼ਨ, ਇੰਡੀਆ ਚੇਂਜ ਹੋ ਰਿਹਾ। ਬਾਅਦ ਚੋਂ ਕਹਿੰਦੀ ਕਿ ਨਹੀਂ ਆਪਣੇ ਆਪ ਹੀ ਜੋੜ ਰਹੀ ਹੈ ਗੱਲ ਸਾਰੀ ਗੱਲ 'ਚ ਕਿ ਨਹੀਂ ਐਡਾ ਵੱਡਾ ਡਾਇਸਪੋਰਾ ਵੀ ਹੈ, ਸਾਡੀ ਐਡੀ ਇੰਡੋ ਪੈਸਿਫਿਕ ਸਟ੍ਰੈਟਜੀ ਵੀ ਹੈ, ਸਾਨੂੰ ਰਿਲੇਸ਼ਨਾਂ ਵੀ ਚੰਗੀਆਂ ਕਰਨੀਆਂ ਨੇ। ਭਾਈ ਉਸ ਚੀਜ਼ ਦਾ ਇਹਦੇ ਨਾਲ ਕੀ ਲੈਣਾ ਦੇਣਾ ਹੈ? ਦੀਜ਼ ਆਰ ਟੂ ਡਿਫਰੈਂਟ ਇਸ਼ੂਜ਼। ਉਹ ਚੀਜ਼ ਆਪ ਲੈ ਕੇ ਪਾ ਰਹੀ ਹੈ ਕਿ ਵੀ ਮੇਰੇ ਤੇ ਪ੍ਰੈਸ਼ਰ ਆ ਕਿ ਭਾਈ ਅਸੀਂ ਨਹੀਂ ਇੰਡੀਆ ਨੂੰ ਨਾਰਾਜ਼ ਕਰ ਸਕਦੇ। ਕਲੀਅਰ ਕੱਟ ਹੈ, ਮੈਨੂੰ ਤਾਂ ਉਸੇ ਟਾਈਮ ਕਲੀਅਰ ਕੱਟ ਹੋ ਗਿਆ ਸੀ, ਤੁਸੀਂ ਜਾ ਕੇ ਦੁਬਾਰਾ ਸੁਣ ਲਓ। ਹਾਂਜੀ ਗੱਜਰ ਸਿੰਘ ਜੀ ਕਰੋ ਗੱਲ। ਹਾਂਜੀ ਤੁਸੀਂ ਬਿਲਕੁਲ ਤੁਸੀਂ ਸਹੀ ਵਿਚੋੜ ਕੀਤਾ ਵੀ ਇਹ ਮੈਨੂੰ ਤਾਂ ਲੱਗਦਾ ਇਹਨਾਂ ਨੇ ਆਈਡੀ ਬਣੀ ਜੋਤੀ ਥੋਮਸ ਆ ਤੇ ਉਹਨੇ ਦੇਖੋ ਤੁਸੀਂ ਆਪਣੀ ਜਿਹੜੀ ਬੋਲ ਬਾਣੀ ਤੇ ਪਤਾ ਲੱਗਦਾ ਵੀ ਉਹ ਇਹਨਾਂ ਦਾ ਕੰਪਰੋਮਾਈਜ਼ ਹੋਏ ਆ ਇੰਡੀਆ ਗਵਰਨਮੈਂਟ ਨਾਲ, ਅੰਦਰ ਖਾਤੇ ਉਹਨਾਂ ਨੂੰ ਟਾਈਮ ਦੇ ਰਿਹਾ, ਕੁਝ ਡੀਲ ਦੀ ਕੋਸ਼ਿਸ਼ ਕਰ ਰਿਹਾ ਬਣਾਉਣ ਦੀ, ਕੁਝ ਕਹਿ ਲਓ ਵੀ ਇਹ ਇਹਨਾਂ ਦਾ ਅੰਦਰ ਕੁਝ ਚੱਲ ਰਿਹਾ ਜੇ ਪੂਰੇ ਨਹੀਂ ਆ ਰਹੇ ਨਾ, ਅਮਰੀਕਾ ਨਾਲ ਵੀ ਕੈਨੇਡਾ ਨਾਲ ਵੀ ਇਹਨਾਂ ਦੇ ਕੋਈ ਪਲੇਟਫਾਰਮ ਦੇ ਦੋਨੇ ਹੈਗੇ ਅੰਦਰ ਖਾਤੇ ਕੋਈ ਡੀਲ ਚੱਲ ਰਹੀ ਆ, ਹੋ ਸਕਦਾ ਉਹਨਾਂ ਦੀ ਕੋਈ ਮਤਲਬ ਉਹਨੂੰ ਟਾਈਮ ਦੇ ਰਹੇ ਆ ਉਹ ਜਾਂ ਠੰਡੇ ਗੱਲ ਪਾਉਣਗੇ ਨਾ, ਇਹੀ ਲੱਗ ਰਿਹਾ ਵੀ ਇਹ ਕੋਈ ਪਿੱਛੇ ਹਟ ਰਹੇ ਆ ਥੋੜਾ। ਹਾਂਜੀ ਵੀਰ ਜੀ, ਮੈਨੂੰ ਤਾਂ ਲੱਗਦਾ ਪਿੱਛੇ ਹਟ ਗਏ ਨੇ, ਹੁਣ ਸਿਰਫ ਕਵਰ ਅਪ ਕਰਨਾ ਬਾਕੀ ਹੈ। ਤੇ ਮੈਨੂੰ ਇਹ ਲੱਗਦਾ ਹੈ ਇਹਦੇ 'ਚ ਕੈਨੇਡਾ, ਮੈਂ ਜੋ ਹੁਣ ਇੱਥੇ ਥੋੜੀ ਬੋਡੀ ਲੈਂਗੁਏਜ ਜਿਹੜੀ ਨੁਆਂਸ ਆ ਜਾਂਦਾ ਆ, ਜਿਹੜਾ ਮੈਂ ਨੁਆਂਸ ਦੇਖ ਕੇ ਇਹ ਕਹਿ ਰਹੇ ਹਾਂ ਕਿ ਕੈਨੇਡਾ ਵਾਲੇ ਤਾਂ ਜਾਗ ਗਏ ਨੇ, ਉਹ ਹੁਣ ਫਸੇ ਹੋਏ ਨੇ ਕਿਉਂਕਿ ਕਰਨਾ ਤਾਂ ਫੈਸਲਾ ਤਾਂ ਅਮਰੀਕਾ ਨੇ ਕਰਨਾ, ਤੇ ਅਮਰੀਕਾ ਜਦ ਤੱਕ ਨਹੀਂ ਕਹਿੰਦਾ ਇਹ ਕੁਛ ਅੱਗੇ ਨਹੀਂ ਤੁਰਨੀ ਗੱਲ, ਤੇ ਉਹ ਅਮਰੀਕਾ ਨਹੀਂ ਸਮਝ ਰਿਹਾ ਇੰਡੀਆ ਦੀ ਥ੍ਰੈਟ ਨੂੰ ਹਲੇ। ਇਹਦੇ 'ਚ ਵੱਡੀ ਡੀਪ ਪ੍ਰੋਬਲਮ ਆ ਇੱਥੇ ਸਿਸਟੈਮਿਕ, ਜਿੱਦਾਂ ਕੈਨੇਡਾ ਵਾਲਿਆਂ ਨੇ ਨਹੀਂ ਸੀ ਸਮਝੀ ਨਾ ਇੰਡੀਆ ਇਜ਼ ਅ ਥ੍ਰੈਟ। 329 ਬੰਦੇ ਮਾਰ ਗਿਆ ਨਹੀਂ ਤੇ ਕੈਨੇਡਾ ਦੇ ਕਨਿਸ਼ਕਾ ਬੋਂਬਿੰਗ ਨਾਲ ਇੰਡੀਆ, ਤੇ ਤਦ ਵੀ ਇੰਡੀਆ ਨੂੰ ਫਰੈਂਡ ਮੰਨਦੇ ਰਹੇ। ਉਹੀ ਗਲਤੀ ਅੱਜ ਅਮਰੀਕਾ ਦੁਹਰਾ ਰਿਹਾ, ਤੇ ਇਹਦੇ ਬੜੇ ਭਿਆਨਕ ਨਤੀਜੇ ਨਿਕਲਣੇ ਨੇ ਅਮਰੀਕਾ ਲਈ ਲੌਂਗ ਰਨ ਲਈ। ਇਹਨਾਂ ਦਾ ਆਪਣਾ ਸਿਸਟਮ ਕੰਪਰੋਮਾਈਜ਼ ਕਰਨਗੇ ਇਹ ਇੰਡੀਅਨ ਦੀ ਏਜੰਸੀਆਂ, ਪਰ ਠੀਕ ਆ ਆਪਾਂ ਤਾਂ ਆਪਾਂ ਤਾਂ ਸਾਡਾ ਕੰਮ ਹੈ ਹੁਣ ਇਹਨਾਂ ਤੇ ਪ੍ਰੈਸ਼ਰ ਪਾਉਣਾ,
ਤੇ ਮੈਂ ਤੁਹਾਨੂੰ ਇੱਕ ਦੋ ਹੋਰ ਇਵੈਂਟ ਦੱਸਾਂਗਾ ਜਿੱਥੇ ਮੈਂ ਗਿਆ ਸੀ, ਜਿੱਥੇ FBI ਵਾਲੇ ਆਏ ਸੀ, DOG ਵਾਲੇ ਆਏ ਸੀ। ਅਸੀਂ ਤਾਂ ਪੂਰੇ ਬੈਨਰ ਲਾਏ ਨੇ, ਮੈਂ ਹੁਣੀ ਤੁਹਾਨੂੰ ਦਿਖਾਉਂਦਾ ਮੇਰਾ ਭੁਜੰਗੀ, ਕਿ ਵੀ ਇੰਡੀਆ ਮਾਰ ਰਿਹਾ ਸਿੱਖਾਂ ਨੂੰ ਤੇ ਸੁੱਤੇ ਪਏ ਹੋ ਤੁਸੀਂ। ਤੇ ਹੁਣ ਇੱਥੇ ਇਹ ਕੰਮ ਕਰਨਾ ਪੈਣਾ ਹੈ, ਨਹੀਂ ਤਾਂ ਮੇਰੇ ਹਿਸਾਬ ਨਾਲ ਤਾਂ ਸੁੱਤੇ ਪਏ ਨੇ, ਕਿਉਂਕਿ ਦੇਰ ਇਜ਼ ਨੋ ਡੈਪਥ ਆਫ ਐਵੀਡੈਂਸ। ਤੇ ਹਾਂ ਰਵਨੀਤ, ਕਰੋ ਗੱਲ ਤੁਸੀਂ। ਹਾਂਜੀ ਹਾਂਜੀ ਭਾਜੀ, ਤੁਹਾਡੀ ਨਾ ਅਸੈਸਮੈਂਟ ਬਿਲਕੁਲ ਸਹੀ ਸੀਗੀ, ਤੇ ਮੈਂ ਸਿਰਫ ਇੱਕ ਪੁਆਇੰਟ ਐਡ ਕਰਨਾ ਸੀਗਾ ਕਿ ਜਿਹੜਾ RCMP ਅਰੈਸਟ ਕਿਉਂ ਨਹੀਂ ਕਰ ਰਹੀ, ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਕਿ ਜਿਹੜਾ ਨਿਖਿਲ ਗੁਪਤਾ, ਉਹ ਜਿਵੇਂ ਅਜੇ ਤੱਕ ਐਕਸਟ੍ਰਾਡਾਈਟ ਨਹੀਂ ਹੋਇਆ ਹੈ ਨਾ US 'ਚ, ਤੇ ਉਹਦੀ ਕਨਸਟੀਟਿਊਸ਼ਨਲ ਕੋਰਟ ਦੇ ਵਿੱਚ ਪੈਂਡਿੰਗ ਚਲਾ ਗਿਆ ਕੇਸ ਐਕਸਟ੍ਰੈਡੀਸ਼ਨ ਦਾ। ਤੇ ਮੈਨੂੰ ਲੱਗਦਾ ਕਿ ਜਿਹੜਾ ਨਿੱਜਰ ਦਾ ਕੇਸ, ਮਤਲਬ ਕਿ ਉਹਦੇ ਇੰਡਾਈਟਮੈਂਟ 'ਚ ਵੀ ਇਹ ਸੀਗਾ ਵੀ ਉਹ ਕੇਸ ਲਿੰਕਡ ਨੇ ਦੋਨੋਂ, ਹਨਾ, ਨਿੱਜਰ ਦਾ ਤੇ ਪੰਨੂ ਦਾ। ਤੇ ਇਹਨਾਂ ਨੇ ਜੋ RCMP ਨੇ ਅਰੈਸਟ ਪਾਉਣੀ ਆ, ਉਹਨਾਂ ਨੇ ਮਤਲਬ ਕਿ ਪੱਕੇ ਪੈਰ ਹੀ ਪਾਉਣੀ ਆ ਅਰੈਸਟ। ਤੇ ਉਹ ਮੈਨੂੰ ਲੱਗਦਾ ਕਿ ਵੇਟ ਕਰ ਰਹੇ ਨੇ ਕਿ ਨਿਖਿਲ ਗੁਪਤਾ ਐਕਸਟ੍ਰਾਡਾਈਟ ਹੋ ਜਾਵੇ ਇੱਕ ਵਾਰੀ US 'ਚ, ਉਸ ਤੋਂ ਬਾਅਦ ਉਹ ਸ਼ਾਇਦ ਅਰੈਸਟ ਪਾਉਣਗੇ। ਤੇ ਫਿਰ ਉਹਨਾਂ ਦਾ ਇੱਕ ਜਿਵੇਂ ਪ੍ਰੈਸ ਕਾਨਫਰੰਸ ਕਰਕੇ ਵੀ ਉਹ ਪ੍ਰੈਜ਼ੈਂਟ ਕਰ ਸਕਦੇ ਨੇ ਵੀ ਇਹ ਇਸ ਤਰ੍ਹਾਂ ਲਿੰਕ ਬਣ ਰਿਹਾ ਇੰਡੀਅਨ ਗਵਰਨਮੈਂਟ ਨਾਲ, ਤੇ ਉਹ ਨਿਖਿਲ ਗੁਪਤਾ ਤੋਂ ਬਿਨਾਂ ਉਹਨਾਂ ਨੂੰ ਐਸਟੈਬਲਿਸ਼ ਕਰਨਾ ਲਿੰਕ ਬਹੁਤ ਮੁਸ਼ਕਲ ਆ। ਮੇਰਾ ਇੱਕ ਵਿਊ ਪੁਆਇੰਟ ਆਏ, ਬਾਕੀ ਤੁਸੀਂ ਦੱਸੋ। ਹਾਂ ਨਹੀਂ, ਮੈਂ ਰੱਬ ਕਰੇ ਤੁਸੀਂ ਸਹੀ ਹੋਵੋ ਤੇ ਮੇਰੀ ਅਸੈਸਮੈਂਟ ਗਲਤ ਹੋਵੇ ਨਾ, ਬਿਲਕੁਲ ਮੈਂ ਇਹਦੇ ਨਾਲ ਆ। ਤੇ ਆਪਣਾ ਤਾਂ ਏਮ ਇਹੀ ਆ ਕਿ ਵੀ ਇਹਦੇ 'ਚ ਇਹ ਸਹੀ ਉਹਦੇ ਵੱਲ ਜਾਣਾ ਚਾਹੀਦਾ। ਪਰ ਕਿਆ ਕਹਿੰਦੇ ਨੇ, ਮੈਂ ਤੁਹਾਨੂੰ ਦੱਸਦਾ ਕਿ ਮੈਂ ਹੁਣ ਸੋਰਸ ਆਪਣਾ ਰਿਵੀਲ ਨਹੀਂ ਕਰ ਸਕਦਾ, ਪਰ ਮੈਂ ਤੁਹਾਨੂੰ ਦੱਸ ਦਿੰਦਾ, ਮੈਨੂੰ ਬਹੁਤ ਕਨਵਿੰਸਿੰਗ ਰਿਸੋਰਸ ਜੋ ਕਿ ਇਹਦੇ ਜਾਣਕਾਰ ਆ ਮਸਲਿਆਂ ਦਾ, ਉਹਨੇ ਦੱਸਿਆ ਸੀ ਜਦ ਨਿਖਿਲ ਗੁਪਤਾ ਲਈ ਇੰਡਾਈਟਮੈਂਟ ਹੋਈ ਸੀ ਕਿ ਹਰਜੀਤ ਨਿਖਿਲ ਗੁਪਤਾ ਸਾਡੀ ਪ੍ਰੋਟੈਕਟਿਵ ਕਸਟਡੀ 'ਚ ਆ, ਵਿਟਨੈਸ ਪ੍ਰੋਟੈਕਸ਼ਨ 'ਚ ਆ, ਠੀਕ ਹੈ, ਪ੍ਰੋਟੈਕਟਿਵ ਕਸਟਡੀ ਜੋ ਵੀ ਕਸਟਡੀ 'ਚ ਆ ਬੇਸਿਕਲੀ, ਤਾਂ ਅਮਰੀਕਾ ਦੀ ਕਸਟਡੀ 'ਚ ਆ। ਉਹ ਹੈ ਕਿੱਥੇ ਮੈਂ ਨਹੀਂ ਜਾਣਦਾ, ਠੀਕ ਆ। ਤੇ ਜੋ ਅਮਰੀਕਾ ਦੀ ਕਸਟਡੀ 'ਚ ਆ, ਤੇ ਫਿਰ ਕੀ ਆ ਡਰਾਮਾ, ਦੀ ਐਕਸਟ੍ਰਾਡੀਸ਼ਨ ਐਂਡ ਆਲ ਦੈਟ ਸਟਫ, ਉਹ ਤਾਂ ਤਦੇ ਪਤਾ ਲੱਗ ਗਿਆ ਸੀ। ਦੇਖੋ, ਜਿਹੜੀ ਨਿਖਿਲ ਗੁਪਤਾ ਦੇ ਲਈ ਅਰਜੀ ਪਾਈ ਗਈ ਸੀ ਇੰਡੀਆ ਦੇ ਸੁਪਰੀਮ ਕੋਰਟ ਵਿੱਚ, ਉਹ ਜਿਹੜੇ ਵਕੀਲ ਨੇ ਪਾਈ ਸੀ, ਉਹ ਤਾਂ ਇੰਡੀਆ ਦਾ ਵਕੀਲ ਹੈ, ਬੜਾ ਜੰਨਿਆ, ਉਹ ਤਾਂ ਸਰਕਾਰੀ ਵਕੀਲ ਹੈ, ਉਹ ਅਰਜੀ ਪਾ ਰਿਹਾ ਆ। ਤੇ ਉਹਦਾ ਇੰਨਾ ਡਰਾਮਾ ਪਲੇ ਕੀਤਾ ਗਿਆ ਕਿ ਇੰਡੀਆ ਦੇ ਸੁਪਰੀਮ ਕੋਰਟ ਨੇ ਅਰਜੀ ਉਹ ਕਰ ਦਿੱਤੀ ਹੈ। ਉਹ ਟਾਈਮ ਵੇਸਟੇਜ ਸੀ ਬੇਸਿਕਲੀ ਲੋਕਾਂ ਦੀ। ਇੰਡੀਆ ਤੋਂ ਸੁਪਰੀਮ ਕੋਰਟ ਕੀ ਕਰੂਗਾ, ਠੀਕ ਹੈ, ਇੰਡੀਆ ਦਾ ਸੁਪਰੀਮ ਕੋਰਟ, ਇੰਡੀਆ ਦਾ ਸਰਕਾਰੀ ਵਕੀਲ, ਇੰਡੀਆ ਦਾ ਸਰਕਾਰੀ ਜੱਜ, ਉੱਥੇ ਤੋਂ ਇੰਡੀਕੇਸ਼ਨ ਆਉਣੀ ਸ਼ੁਰੂ ਹੋ ਗਈਆਂ ਸਨ ਕਿ ਚੱਲ ਕੀ ਰਿਹਾ ਇਹ। ਤੇ ਮੇਰੀ ਜਾਣਕਾਰੀ ਮੁਤਾਬਕ ਨਿਖਿਲ ਗੁਪਤਾ ਅਮਰੀਕਾ ਦੀ ਕਸਟਡੀ 'ਚ ਆ, ਤੇ ਹੋ ਸਕਦਾ ਨਿਖਿਲ ਗੁਪਤਾ ਨੇ ਸਾਰੇ ਬਿੱਲ ਉਹਦਾ ਕਰ ਹੀ ਦਿੱਤੇ ਹੋਣੇ, ਸਭ ਕੁਝ ਦੱਸਤਾ ਹੋਣਾ ਕੀ ਹੋਇਆ। ਗੱਲ ਇਹ ਆ ਕਿ ਵੀ ਐਕਸ਼ਨ ਨਹੀਂ ਹੋ ਰਿਹਾ ਉਹਦੇ ਪਰ, ਐਵੀਡੈਂਸ ਦੀ ਕੋਈ ਕਮੀ ਨਹੀਂ ਹੈ। ਤੇ ਪਰ ਮੈਂ ਚਾਹੁੰਦਾ ਕਿ ਮੈਂ ਬਿਲਕੁਲ ਗਲਤ ਹੋਵਾਂ, ਤੇ RCMP ਵਾਲੇ ਖਰਚਾ ਇਹ ਆ ਕਿ ਇਹ ਮਸਲਾ ਐਂ ਵੀ ਨਾ ਕਲੋਜ਼ ਕਰ ਦੇਣ ਕਿ ਥੱਲੇ ਵਾਲੇ ਇੱਕ ਦੋ ਬੰਦੇ ਫੜ ਲੈਣ, ਜਿਹੜੇ ਫੁੱਟ ਸੋਲਜਰ ਵਿਚਾਰੇ, ਜੋ ਇੱਕ ਦੋ ਮੁੰਡੇ ਹਾਇਰ ਕਰੇ ਹੁਣ ਇਹਨਾਂ ਨੇ, ਉਹਨਾਂ ਨੂੰ ਜੇ ਸਜ਼ਾ ਕਰਾ ਵੀ ਦੇਣਗੇ ਤਾਂ ਗੱਲ ਉੱਥੇ ਨਹੀਂ ਹੈ ਨਾ। ਇਹ ਤਾਂ ਫਿਰ ਉਹੀ ਕਨਿਸ਼ਕਾ ਵਾਲਾ ਕਰ ਦੇਣਾ ਇਹਨਾਂ ਨੇ ਕਿ ਥੱਲੇ ਵਾਲੇ ਫੁੱਟ ਸੋਲਜਰ ਫੜ ਲਓ, ਫੜ ਕੇ ਕੇਸ ਚਲਾ ਲਓ, ਫਿਰ ਛੱਡ ਦਿਓ। ਤੇ ਇੱਥੇ ਸ਼ਾਇਦ ਛੱਡਣਗੇ ਨਹੀਂ, ਬਟ ਦੈਟ ਇਜ਼ ਨਾਟ ਦਾ ਵੇ ਟੂ ਹੈਂਡਲ ਪ੍ਰੋਬਲਮ। ਇਹ ਆ ਹਾਂ ਭਾਜੀ, ਇਹ ਗੱਲ ਜਿਵੇਂ ਪਬਲਿਕ ਡੋਮੇਨ 'ਚ ਆ ਨਾ ਨਿਖਿਲ ਗੁਪਤਾ ਦੀ, ਤੁਸੀਂ ਉੱਥੇ ਦਾ ਜਿਹੜਾ ਜੇਲ੍ਹ ਸੁਪਰਡੈਂਟੈਂਟ ਆ ਬਰਾਕ ਜੇਲ੍ਹ ਦਾ, ਉਹਦੀਆਂ ਸਟੇਟਮੈਂਟਾਂ ਵੀ ਮੀਡੀਆ 'ਚ ਨੇ ਕਿ ਉਹਨੂੰ ਪਹਿਲਾਂ ਉਹਦਾ ਜਿਵੇਂ ਉਹਦਾ ਬਿਆਨ ਆਇਆ ਸੀਗਾ ਵੀ ਉਹ ਬੀਫ ਦੇ ਦਿੱਤਾ ਜਾ ਰਿਹਾ ਉਹਨੂੰ ਖਾਣੇ 'ਚ। ਤੇ ਫਿਰ ਜਿਹੜਾ ਜੇਲ੍ਹ ਸੁਪਰਡੈਂਟ ਸੀਗਾ ਬਰਾਕ ਜੇਲ੍ਹ ਦਾ, ਉਹਨੇ ਮੀਡੀਆ 'ਚ ਵੀ ਸਟੇਟਮੈਂਟ ਦਿੱਤੀ ਸੀਗੀ, ਅਸੀਂ ਮਤਲਬ ਉਹਨੂੰ ਬਿਲਕੁਲ ਵੀ ਮਿਸਟ੍ਰੀਟ ਨਹੀਂ ਕਰ ਰਹੇ, ਤੇ ਉਹਨੂੰ ਜੋ ਫੂਡ ਰਿਕੁਆਇਰਮੈਂਟਸ ਆ ਉਹਦੇ ਅਕੋਰਡਿੰਗ ਦਿੱਤੀ ਜਾ ਰਹੀਆਂ ਹਨਾ। ਤੇ ਬਾਕੀ ਜਿਹੜਾ ਇਹਦਾ ਇੱਥੇ ਇੱਕ ਵਾਰੀ ਇਹਦਾ US 'ਚ ਵੀ ਇਹਨਾਂ ਦਾ ਇੱਕ ਲਾਇਰ ਖੜਾ ਕੀਤਾ ਹੋਇਆ ਇੰਡੀਅਨ ਗਵਰਨਮੈਂਟ ਵੱਲੋਂ, ਨਿਖਿਲ ਗੁਪਤਾ ਦਾ, ਤੇ ਉਹਨਾਂ ਨੇ ਉਦੋਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਮੋਰ ਇਨਫੋਰਮੇਸ਼ਨ ਚਾਹੀਦੀ ਆ ਨਿਖਿਲ ਗੁਪਤਾ ਬਾਰੇ। ਤਾਂ ਫਿਰ ਜਿਹੜਾ ਡਿਸਟ੍ਰਿਕਟ ਜੱਜ ਆ ਉਹਨੇ ਕਿਹਾ ਸੀ ਕਿ ਵੀ ਅਜੇ ਤੱਕ ਮਤਲਬ ਅਰੇਂਜਮੈਂਟ ਨਹੀਂ ਹੋਈ ਇਹਦੀ, ਅਰੇਂਜਮੈਂਟ ਹੋਣ ਤੋਂ ਬਾਅਦ ਅਸੀਂ ਡਿਸਕਲੋਜ਼ ਕਰ ਸਕਦੇ ਹਾਂ ਵੀ ਸਾਡੇ ਕੋਲ ਕੀ ਕੀ ਇਨਫੋਰਮੇਸ਼ਨ ਆ। ਤੇ ਇਹ ਗੱਲ ਥੋੜੀ ਜਿਹੀ ਮਤਲਬ ਸਹੀ ਨਹੀਂ ਲੱਗ ਰਹੀ ਕਿ ਇਹਨਾਂ US ਦੀ ਕਸਟਡੀ 'ਚ ਆ, ਕਿਉਂਕਿ ਇੰਨੇ ਸਾਰੇ ਬਿਆਨ ਕੋਈ ਮਤਲਬ ਮੇਡ ਅਪ ਨਹੀਂ ਹੋ ਸਕਦੇ ਜੋ ਕਿ ਪਬਲਿਕ ਡੋਮੇਨ 'ਚ ਨੇ, ਜਿਵੇਂ ਕਿ ਜੇਲ੍ਹ ਸੁਪਰਡੈਂਟ ਦਾ ਬਿਆਨ ਹੋ ਗਿਆ ਬਰਾਕ ਜੇਲ੍ਹ ਦਾ, ਤੇ ਹੋਰ ਵੀ ਜਿਹੜੇ ਮਤਲਬ ਲਾਇਰਸ ਦੀ ਸਟੇਟਮੈਂਟਸ ਨੇ TV ਤੇ ਇਹ ਥੋੜੀ ਗੱਲ ਮੈਨੂੰ ਸਹੀ ਨਹੀਂ ਲੱਗ ਰਹੀ ਕਿ ਉਹ US ਦੀ ਕਸਟਡੀ 'ਚ। ਠੀਕ ਹੈ, that's fine. Anybody else has any point? ਦੇਖੋ ਜੀ, ਜਿਹੜੀ ਦੂਜੀ ਪਾਰਟੀ ਆਪਣੀ ਕੰਜ਼ਰਵੇਟਿਵ ਪਾਰਟੀ
ਪਾਰਟੀ ਨਾ ਇਹ ਵੀ ਇਸ ਟੂਟੂ ਦਾ ਸਾਥ ਨਹੀਂ ਦੇ ਰਹੇ, ਇਹ ਪਿੱਛੇ ਪੈਰ ਖਿੱਚਦੇ ਆ, ਸਪੋਰਟ ਵੀ ਹੈ ਨਹੀਂ ਉਹਦੇ ਕਰਕੇ ਵੀ ਥੋੜੇ ਜਿਹੇ ਡਿਲੇ ਹੋ ਰਹੇ ਆ। ਆਹ ਬੱਚੇ ਪਾਟੇ ਹੋਏ ਆ ਕੈਨੇਡੀਅਨ ਸਾਰੇ ਜਿਹੜੇ ਪੋਲਿਟਿਕਸ ਨਾ, ਇਹ ਪਾਰਟੀ ਸਾਥ ਨਹੀਂ ਦੇ ਰਹੀ ਟੂਟੂ ਦਾ। ਅੱਛਾ, ਹੁਣ ਮੈਂ ਆਉਂਦਾ ਮਸਲੇ ਤੇ ਨਾ ਵੀ ਮੇਨ ਖਤਰੇ ਤੇ। ਦੇਖੋ, ਸਰਦਾਰ ਹਰਦੀਪ ਸਿੰਘ ਨਿੱਜਰ ਦਾ ਮਰਡਰ ਇੱਕ ਬੰਦੇ ਦਾ ਮਰਡਰ ਸੀ, ਪਰ ਇੱਕ ਕਮਿਊਨਿਟੀ ਨੂੰ ਡਰਾਉਣ ਦੀ ਸਾਜ਼ਿਸ਼ ਸੀ। ਬੇਸਿਕਲੀ ਸਟੇਟ ਸਪਾਂਸਰਡ ਟੈਰਰਿਜ਼ਮ ਸੀ, ਸਟੇਟ ਟੈਰਰਿਜ਼ਮ ਜਿਹਨੂੰ ਕਿਹਾ ਜਾਂਦਾ। ਤੇ ਇੰਡੀਆ ਉਹਦੇ ਲਈ ਫੇਮਸ ਆ, ਮਤਲਬ ਇੰਡੀਆ ਇਹ ਵਰਤਦਾ ਰਿਹਾ ਆ ਆਪਣੇ ਹੀ ਲੋਕਾਂ ਖਿਲਾਫ। ਮੇਰੇ ਖਿਆਲ ਨਾਲ ਦੁਨੀਆ 'ਚ ਸਭ ਤੋਂ ਵੱਡਾ ਸਟੇਟ ਸਪਾਂਸਰਡ ਟੈਰਰਿਸਟ ਜੇ ਕੋਈ ਕੰਟਰੀ ਹੈਗੀ ਉਹ ਇੰਡੀਆ ਆ, ਜਿਹਨੇ ਆਪਣੇ ਬੰਦਿਆਂ ਨੂੰ ਮਾਰਦਾ, ਚਾਹੇ ਸਿੱਖ ਹੋਣ, ਚਾਹੇ ਮਨੀਪੁਰ ਦੇ ਹੋਣ, ਚਾਹੇ ਟਰਾਈਬਲ ਹੋਣ, ਚਾਹੇ ਕਸ਼ਮੀਰੀ ਹੋਣ, ਕੋਈ ਅੰਤ ਨਹੀਂ ਹੈਗਾ। ਉਹ ਤਾਂ ਆਪਣੇ ਜੱਜਾਂ ਨੂੰ ਵੀ ਚੱਕ ਦਿੰਦੇ ਨੇ। ਕਿੰਨੇ ਇੱਥੇ ਜੱਜ ਮਾਰੇ ਜਾਂਦੇ ਨੇ ਜੇ ਕੋਈ ਗਲਤ ਉਹ ਲਕੀਰ ਤੋਂ ਬਾਹਰ ਹੋ ਜਾਣ। ਤੁਹਾਡੇ ਥਾਣਿਆਂ 'ਚ ਤੁਸੀਂ ਦੇਖੋਗੇ ਰੋਜ਼ ਦਿਨ ਰਾਤ ਉੱਥੇ ਟੌਰਚਰ ਹੁੰਦਾ, ਤੇ ਕੋਈ ਲਿਖੀ ਵੀ ਗੱਲ ਨਹੀਂ ਹੈਗੀ। ਪਰ ਗੱਲ ਇਹ ਆ, ਜੋ ਮੇਨ ਮਸਲਾ ਆ ਕਿ ਅੱਜ ਜੋ ਇਹ ਤਰੀਖੀ ਇਵੈਂਟ ਹੈ, ਕਿਉਂਕਿ ਇੰਡੀਆ ਫੜਿਆ ਗਿਆ ਮਾਰਦਾ ਹੋਇਆ ਅਮਰੀਕਨ ਸਿਟੀਜ਼ਨਸ ਨੂੰ, ਕੈਨੇਡੀਅਨ ਸਿਟੀਜ਼ਨਸ ਨੂੰ, ਤੇ ਇੰਡੀਆ ਫੜਿਆ ਗਿਆ ਕੈਨੇਡਾ ਦੇ ਇਲੈਕਟੋਰਲ ਪ੍ਰੋਸੈਸ ਨੂੰ ਕੰਪਰੋਮਾਈਜ਼ ਕਰਦਾ ਹੋਇਆ। ਥ੍ਰੈਟ ਇਵੋਲਵ ਹੋ ਗਈ। ਪਹਿਲਾਂ ਸਿਰਫ ਸਿੱਖਾਂ ਦੇ ਹਮਲੇ ਸੀ, ਹੁਣ ਉਹ ਕੈਨੇਡਾ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇੰਡੀਆ, ਵੀ ਅਸੀਂ ਕੈਨੇਡਾ ਦੀ ਜਿਹੜੀ ਇਲੈਕਸ਼ਨ ਨੇ ਉਹਦੇ 'ਚ ਇੰਟਰਫੇਅਰ ਕਰਕੇ ਅਸੀਂ ਆਪਣੇ ਫੇਵਰ 'ਚ ਡਿਸੀਜਨ ਕਰਾਈਏ। ਤੇ ਅਗਲਿਆਂ ਨੇ ਕਰ ਲਿਆ ਕੈਨੇਡਾ ਨੂੰ ਕੰਟਰੋਲ। ਅਸੀਂ ਜਾਣਦੇ ਹਾਂ, ਤੁਸੀਂ ਨੰਬਰਸ ਦੇਖੋ ਪੋਪੂਲੇਸ਼ਨ ਦੇ ਜਾ ਕੇ ਤੁਸੀਂ ਪਰ ਕੈਨੇਡਾ ਨਾਲੋਂ ਜ਼ਿਆਦਾ ਅਮਰੀਕਾ ਵੀ ਕੰਪਰੋਮਾਈਜ਼ ਹੋ ਗਿਆ, ਕਿਉਂਕਿ ਜੋ ਅਮਰੀਕਨ 'ਚ ਫੋਰਨ ਇੰਟਰਫੇਰੈਂਸ ਹੈ ਇੰਡੀਆ ਦੀ, ਉਹ ਵੀ ਕੋਈ ਛੋਟੀ ਮੋਟੀ ਨਹੀਂ ਹੈਗੀ, ਤੇ ਇੰਡੀਆ ਦਾ ਨਾਂ ਹੀ ਨਹੀਂ ਆਉਂਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੰਡੀਆ ਦਾ ਨਾਂ ਹੀ ਨਹੀਂ ਕਿਤੇ ਆ ਰਿਹਾ। ਉਹ ਲੱਗੇ ਹੋਏ ਨੇ ਆਪਣਾ ਜੋ ਕਰਨਾ ਉਹਨਾਂ ਨੇ, ਪਰ ਉਹ ਕਿਤੇ ਨਾਂ ਵੀ ਨਹੀਂ ਆਣ ਦੇ ਰਹੇ। ਚਾਈਨਾ ਤੇ ਰਸ਼ੀਆ ਬਦਨਾਮ ਹੋਈ ਘੁੰਮੀ ਜਾਂਦੇ ਨੇ। ਇੱਥੇ ਸਾਡੇ ਬੰਦੇ ਵੀ ਆ ਕੇ ਰਸ਼ੀਆ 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 ਕਰਨਗੇ, ਭਾਈ ਕਰ ਤਾਂ ਇੰਡੀਆ ਰਿਹਾ ਆ, ਠੀਕ ਹੈ। ਤੇ ਇਧਰ ਇੰਡੀਆ ਇੱਥੇ ਆ ਕੇ ਤੁਸੀਂ ਦੇਖੋ, ਹਾਊਡੀ ਮੋਦੀ ਦਾ ਇਵੈਂਟ ਹੋਇਆ ਸੀ। ਹਾਊਡੀ ਮੋਦੀ ਵਿੱਚ ਮੋਦੀ ਆ ਕੇ ਖੜ ਕੇ ਸਟੇਡੀਅਮ ਵਿੱਚ ਕਹਿ ਕੇ ਚਲੇ ਗਿਆ ਕਿ 1 ਲੱਖ ਬੰਦਾ ਤਾਂ ਮੈਂ ਤੇਰੇ ਸਟੇਡੀਅਮ 'ਚ ਬਿਠਾਇਆ, ਜਿਹੜੀ ਵੋਟ ਮੈਂ ਤੈਨੂੰ ਪਵਾ ਦੂੰ। ਤੁਸੀਂ ਧਿਆਨ ਨਾਲ ਦੇਖੋ ਕਿੰਨੀ ਵੱਡੀ ਉਹ ਚੀਜ਼ ਸੀ ਹਾਊਡੀ ਮੋਦੀ। ਅਮਰੀਕਾ ਦੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦਾ ਵੋਟ ਡਿਫਰੈਂਸ ਦੇਖੋ ਬਿਟਵੀਨ ਦਾ 2 ਪ੍ਰੈਜ਼ੀਡੈਂਟਸ, 1 ਮਿਲੀਅਨ ਵੀ ਨਹੀਂ ਹੁੰਦਾ, ਕੁਛ ਲੱਖ ਦਾ ਹੁੰਦਾ। ਤੇ ਇੰਡੀਆ ਇੱਥੇ ਇੰਡੀਅਨ ਅਮਰੀਕਨਸ ਕਿੰਨੇ ਨੇ ਅੱਜ ਜਿਹੜੇ ਇੱਥੇ ਰਹਿੰਦੇ ਨੇ? ਜਿਹੜੇ ਅਫੀਸ਼ੀਅਲ ਫਿਗਰ ਤਾਂ ਲੋਕ ਦਿੰਦੇ ਨੇ ਅਰਾਊਂਡ 6 ਮਿਲੀਅਨ ਦੀ, ਪਰ ਜਿਹੜੇ ਇਲੀਗਲ ਹੁਣ ਆਏ ਨੇ ਪਿਛਲੇ 4 ਸਾਲਾਂ 'ਚ 4 ਮਿਲੀਅਨ ਆ ਗਿਆ ਇੰਡੀਅਨ ਇਲੀਗਲ। ਤਾਂ ਲੈ ਦੇ ਕੇ ਰਿਐਲਿਟੀ 'ਚ 10 ਮਿਲੀਅਨ ਇੱਥੇ ਇੰਡੀਅਨ ਡਾਇਸਪੋਰਾ ਘੁੰਮ ਰਿਹਾ ਆ, ਤੁਹਾਨੂੰ ਨਜ਼ਰ ਆਉਂਦਾ ਸਟਰੀਟਾਂ ਤੇ। ਪਰ ਛੱਡੋ 10 ਮਿਲੀਅਨ, 6 ਮਿਲੀਅਨ ਲਾ ਲਓ। ਜੇ ਉਹਦਾ 6 ਮਿਲੀਅਨ ਦਾ 30% ਵੀ ਹਾਈਪਰ ਨੈਸ਼ਨਲਿਸਟਿਕ ਆ, ਜਿਹੜਾ ਕਿ ਇੰਡੀਆ ਦੀ ਹਿੰਦੂ ਨੈਸ਼ਨਲਿਜ਼ਮ ਜਾਂ ਇੰਡੀਅਨ ਨੈਸ਼ਨਲਿਜ਼ਮ ਨਾਲ ਪ੍ਰਭਾਵਿਤ ਆ, ਤਾਂ ਤੁਹਾਡੇ 2 ਮਿਲੀਅਨ ਵੋਟਾਂ ਬਣਦੀਆਂ ਨੇ ਤੁਹਾਡੀਆਂ ਸਿੱਧੀ। ਉਹ 2 ਮਿਲੀਅਨ ਨੇ ਉੱਥੇ ਹੀ ਵੋਟ ਪਾਣੀ ਆ ਜਿੱਥੇ ਕਿ ਮੋਦੀ ਕਹਿੰਦਾ, ਜਿੱਥੇ ਉੱਥੇ ਤੋਂ ਇਸ਼ਾਰਾ ਕਰਦੇ ਆ। ਮੈਨੂੰ ਇੱਕ ਇੱਥੇ ਦਾ, ਮੈਂ ਸਿਆਸਤਦਾਨ ਹੀ ਕਹਾਂਗਾ ਮੈਂ ਉਹਨੂੰ ਬੰਦੇ ਨੂੰ, ਕਿਉਂਕਿ ਉਹ ਜਿਹੜੇ ਵੱਡੇ ਸੈਨੇਟਰਸ ਨੇ ਉਹਨਾਂ ਦੇ ਆਫਿਸਿਸ 'ਚ ਉਹ ਕਹਿੰਦੇ ਉਹਨਾਂ ਦੇ ਕੁਝ ਟੈਕਨੀਕਲ ਪ੍ਰੋਜੈਕਟਸ ਮੈਨੇਜ ਕਰਦਾ, ਜਿਵੇਂ ਕਿ ਕੈਂਪੇਨਿੰਗ ਐਂਡ ਆਲ IT ਦੇ। ਉਸ ਬੰਦੇ ਨੇ ਮੈਨੂੰ ਦੱਸਿਆ ਕਿ ਹਰਜੀਤ ਹਰ ਆਫਿਸ ਵਿੱਚ ਬੈਠਾ ਆ ਇੰਡੀਆ ਦਾ ਬੰਦਾ, ਹਰ ਸੈਨੇਟਰ ਦੇ, ਤੇ ਸਟ੍ਰੈਟੇਜਿਕਲੀ ਪਲੇਸਡ ਆ। ਫੋਨ ਕਰਕੇ ਦੇਖੋ ਕਿਸੇ ਸੈਨੇਟਰ ਦੇ ਆਵਾਜ਼ ਦੇ ਪਤਾ ਲੱਗ ਜੂਗਾ ਕਿ ਇਹ ਇੰਡੀਅਨ ਆ ਬੰਦਾ। ਤੇ ਕਹਿੰਦਾ ਉਹ ਸਟ੍ਰੈਟੇਜਿਕਲੀ ਪਲੇਸ ਨੇ, ਸੈਨੇਟਰ ਨਹੀਂ ਬੋਲ ਸਕਦੇ ਇੰਡੀਆ ਦੇ ਖਿਲਾਫ ਜ਼ਿਆਦਾ। ਤੇ ਇੰਡੀਆ ਜਿਹੜੀ USA ਦੀ ਜਿਹੜੀ ਮੇਨ ਪੋਲੀਟੀਕਲ ਪਾਵਰ ਆ ਉਹ ਸੈਨੇਟ ਵਿੱਚ ਆ, ਵਾਈਟ ਹਾਊਸ 'ਚ ਨਹੀਂ ਹੈਗੀ ਇੰਨੀ। ਵਾਈਟ ਹਾਊਸ ਠੀਕ ਹੈ ਇੰਪੋਰਟੈਂਟ ਆ, ਬਟ ਸੈਨੇਟ ਇਜ਼ ਦਾ ਮੇਨ ਥਿੰਗ। ਹਰ ਸੈਨੇਟਰ ਨੂੰ ਆਪਣੀ ਕਾਂਸਟੀਟੂਐਂਸੀ 'ਚ ਅੱਜ ਜ਼ਿਆਦਾਤਰ ਸੈਨੇਟਰਾਂ ਨੂੰ ਇੱਕਾ ਦੁੱਕਾ ਛੱਡ ਦੋ ਜਿਹੜੀਆਂ ਇਹ ਵਿੱਚ ਨੂੰ ਪੈਂਦੀਆਂ ਨੇ, ਜਿਹੜੀਆਂ ਮੇਨ ਸੈਨੇਟਰ ਦੀਆਂ ਸੀਟਾਂ ਨੇ, ਉਹਨਾਂ ਨੂੰ ਹਰ ਥਾਂ ਤੇ ਮੈਜੋਰਿਟੀ ਦੇ ਅੱਜ ਜਿੱਤਣ ਲਈ ਇੰਡੀਅਨ ਅਮਰੀਕਨਸ ਖਾਸ ਕਰਕੇ ਮੋਦੀ ਲਵਰਸ ਦੀ ਸਪੋਰਟ ਦੀ ਲੋੜ ਹੈ। ਕਿਉਂਕਿ ਜਿਹੜਾ ਵੋਟ ਡਿਫਰੈਂਸ ਹੈ, ਜਿਹੜਾ ਉਹ ਸਵਿੰਗ ਵੋਟ ਹੈ। ਨਹੀਂ ਤਾਂ ਲੈਫਟ ਤੇ ਰਾਈਟ ਅਮਰੀਕਾ ਬਿਲਕੁਲ ਐਨ ਵਿੱਚੋਂ ਪਾੜਿਆ ਹੋਇਆ, 50-50 ਹੈ ਡਿਵਾਈਡ। ਹੁਣ ਉਹ 50-50 ਡਿਵਾਈਡ 'ਚੋਂ 1% ਮੈਟਰ ਕਰਦਾ, ਉਹ 1% ਆ ਉਹ ਮੋਦੀ ਕੰਟਰੋਲ ਕਰ ਰਿਹਾ, ਜਿਹਦੇ ਕਰਕੇ ਇਹ ਇੰਨੇ ਕੌਨਫੀਡੈਂਟ ਸਨ। ਤੁਹਾਨੂੰ ਯਾਦ ਹੋਣਾ ਜਦ ਇਹ ਮੁੱਦਾ ਹੋਇਆ ਸੀ, ਸਾਡੇ ਸਪੇਸਾਂ 'ਚ ਵੀ ਇੰਡੀਅਨ ਸਰਕਾਰ ਦੇ ਬੰਦੇ ਘੁੰਮੀ ਜਾਂਦੇ ਉਹਨੇ ਨਕਲੀ ਫੋਟੋਆਂ ਲਾ ਕੇ। ਤਾਂ ਹੀ ਮੈਂ ਕਹਿੰਦਾ ਹੁੰਦਾ ਨਾ ਨਕਲੀ ਲਾਏ, ਅੱਧੇ ਤਾਂ ਉਹੀ ਘੁੰਮਦੇ ਨੇ। ਉਹ ਕਦੇ ਵਿਚਾਰੇ ਆ ਜਾਂਦੇ ਨੇ ਤੇ
ਤੇ ਉਹਨਾਂ ਨੂੰ ਪੁੱਛ ਲੈਂਦਾ, ਭਾਈ ਤੁਸੀਂ ਦੱਸੋ ਤੁਸੀਂ ਕਿਉਂ ਇੰਨਾ ਉਹ ਕਰ ਰਹੇ ਹੋ, ਜਿਹੜੇ ਤੁਹਾਨੂੰ ਇੰਨਾ ਕੌਨਫੀਡੈਂਸ ਕਿਉਂ ਹੈ? ਉਹ ਕਹਿੰਦੇ ਸਾਨੂੰ ਕੌਨਫੀਡੈਂਸ ਹੈ ਨਹੀਂ ਐਕਸ਼ਨ ਹੋਣਾ, ਤੇ ਇਹ ਅਮਰੀਕਾ ਨੇ ਨਹੀਂ ਖੜਨਾ ਕੈਨੇਡਾ ਦੇ ਨਾਲ, ਨਾ ਬ੍ਰਿਟੇਨ ਨੇ ਖੜਨਾ ਕੈਨੇਡਾ ਦੇ ਨਾਲ। ਥੋੜੀ ਦੇਰ ਰੌਲਾ ਪਊਗਾ ਵੀ ਨੋ ਕਿ ਇਹਨਾਂ ਨੂੰ ਸਾਡੀ ਲੋੜ ਹੈ, ਤੇ ਲੋੜ ਨਾਲੋਂ ਜ਼ਿਆਦਾ ਮੈਂ ਕਹਾਂਗਾ ਕੋਈ ਇੰਡੀਆ ਦੀ ਇੰਨੀ ਲੋੜ ਤਾਂ ਠੀਕ ਹੈ, ਚਾਈਨਾ ਚੂਨਾ ਵਾਲੀ ਲੋੜ ਦਾ ਇੰਨਾ ਕੋਈ ਪੰਗਾ ਨਹੀਂ ਹੈ। ਵੀ ਹੈਵ ਰਿਸੋਰਸਿਸ ਟੂ ਕਾਈਂਡ ਆਫ ਟੇਕ ਕੇਅਰ ਆਫ ਚਾਈਨਾ। ਲੋੜ ਨਾਲੋਂ ਜ਼ਿਆਦਾ ਅਮਰੀਕਾ ਅੰਦਰੋਂ ਕੰਪਰੋਮਾਈਜ਼ਡ ਹੈ। ਜੋ ਪੀਟਰ ਫਰੈਡਰਿਕ ਕਿਤਾਬ ਲਿਖ ਰਿਹਾ ਬਿਲਕੁਲ ਸਹੀ ਲਿਖ ਰਿਹਾ, ਸੈਫਰਨ ਅਮਰੀਕਾ ਦੀ। ਤੇ ਉਸ ਚੀਜ਼ ਕਰਕੇ ਇਹ ਚੀਜ਼ ਦੇ ਉੱਤੇ ਪਰਦਾ ਪਵਾਇਆ ਜਾਣ ਦੇ ਕੇਪੇਬਲ ਹੈ ਇੰਡੀਆ, ਤੇ ਇਹ ਅਮਰੀਕਾ ਦੀ ਨੈਸ਼ਨਲ ਸਿਕਿਉਰਿਟੀ ਲਈ ਬਹੁਤ ਵੱਡਾ ਖਤਰਾ ਆ। ਇਹ ਇਸ ਕਰਕੇ ਖਤਰਾ ਹੈ, ਚਾਈਨਾ ਤੇ ਰਸ਼ੀਆ ਨਾਲੋਂ ਵੀ ਵੱਡਾ ਖਤਰਾ ਆ, ਕਿਉਂਕਿ ਅਸੀਂ ਇਸ ਖਤਰੇ ਨੂੰ ਰੈਕੋਗਨਾਈਜ਼ ਵੀ ਨਹੀਂ ਕਰ ਰਹੇ। ਜੇ ਅਸੀਂ ਰੈਕੋਗਨਾਈਜ਼ ਹੀ ਨਹੀਂ ਕਰ ਰਹੇ ਇਸ ਖਤਰੇ ਨੂੰ, ਤੇ ਫਿਰ ਅਸੀਂ ਲੜਾਂਗੇ ਕਿੱਦਾਂ? ਯੂ ਕੈਨੋਟ ਫਾਈਟ ਦਾ ਐਨਮੀ ਯੂ ਕਾਂਟ ਸੀ। ਇੱਧਰ ਅਮਰੀਕਾ ਦੀ ਸਟੈਬਲਿਸ਼ਮੈਂਟ ਲੱਗੀ ਹੋਈ ਹੈ, ਇਹਨਾਂ ਨੂੰ ਪੁੱਸੇ 'ਚ ਪਾਇਆ ਹੋਇਆ ਰਸ਼ੀਆ ਚਾਈਨਾ, ਤੇ ਕੰਮ ਕਰ ਰਿਹਾ ਇੰਡੀਆ। ਇੰਡੀਆ ਨੇ ਆ ਕੇ ਤੁਹਾਡਾ ਬ੍ਰੇਨ ਕੰਟਰੋਲ ਕਰ ਲਿਆ, ਤੇ ਕਰ ਲਓ ਹੁਣ ਗੱਲਾਂ। ਤੇ ਐਨੀਵੇਜ਼ ਦਿਸ ਇਜ਼ ਮਾਈ ਅਸੈਸਮੈਂਟ, ਐਂਡ ਤੇ ਇਹ ਇਸੀ ਕਰਕੇ ਉਹਨਾਂ ਨੂੰ ਇੰਨਾ ਕੌਨਫੀਡੈਂਸ ਆਇਆ ਹੋਇਆ। ਉਹਨਾਂ ਦਾ ਕੌਨਫੀਡੈਂਸ ਬਿਨਾਂ ਬੇਸ ਦੇ ਨਹੀਂ ਹੈ, ਮੈਂ ਕਹਾਂਗਾ। ਉਹਦੇ ਵਿੱਚ ਇੱਕ ਬੇਸ ਹੈ, ਤੇ ਆਸ ਦੁਨੀਆ ਤੋਂ ਮੈਨੂੰ ਇਹ ਆ ਕਿ ਵਟ ਇਜ਼ ਦਾ ਹੋਪ, ਰਾਈਟ? ਹੋਪ ਤਾਂ ਇਹੀ ਹੈ ਕਿ ਵੀ ਜਿਹੜਾ ਇੰਡੀਆ ਦਾ ਸਿਸਟਮ ਇੰਨਾ ਰੋਟਨ ਆ ਨਾ ਇੰਟਰਨਲੀ, ਕਿਉਂਕਿ ਇਹ ਬਿਲਕੁਲ ਹੀ ਰਿਪਰੈਸਿਵ ਰਜੀਮ ਆ, ਤੇ ਇਹ ਇੰਨਾ ਰੋਟਨ ਆ, ਜਿੰਨੀ ਵੀ ਸੋਸ਼ਲ, ਰੂਰਲ, ਅਰਬਨ ਡਿਸਟ੍ਰੈਸ ਉੱਥੇ ਚੱਲ ਰਹੀ ਆ, ਇਹ ਕਲੈਪਸ ਕਰੂਗਾ, ਬਹੁਤ ਛੇਤੀ ਕਲੈਪਸ ਕਰੂਗਾ। ਮੈਂ ਐਗਰੀ ਨਹੀਂ ਕਰਦਾ ਮਿਸਟਰ ਪੰਨੂ ਨਾਲ ਕਿ ਵੀ 11 ਤੋਂ 21 ਸਾਲ ਲੱਗਣਗੇ। ਮੈਂ ਤਾਂ ਇੰਡੀਆ ਨੂੰ ਨਹੀਂ ਸਰਵਾਈਵ ਕਰਦੇ ਦੇਖ ਰਿਹਾ 3 ਤੋਂ 5 ਸਾਲ 'ਚ, ਤੇ 11-21 ਸਾਲ ਤੱਕ ਕੌਣ ਵੇਟ ਕਰੂ? ਤੇ ਇਹ 3-4 ਸਾਲ ਦੀ ਗੇਮ ਹੈ ਇੰਡੀਆ ਦੀ। ਬਟ ਸਾਨੂੰ ਕੀ ਕਰਨਾ ਚਾਹੀਦਾ ਅੱਜ ਦੀ ਡੇਟ 'ਚ? ਉਹ ਤਾਂ ਇੰਡੀਆ ਨੇ ਆਪੇ ਜਦ ਹੋਣਾ ਹੋ ਜਾਣਾ ਕਲੈਪਸ। ਸਾਨੂੰ ਇੱਥੇ ਐਜ਼ ਅਮਰੀਕਨਸ ਔਰ ਐਜ਼ ਕੈਨੇਡੀਅਨਸ, ਈਦਰ ਐਜ਼ ਸਿਟੀਜ਼ਨਸ ਔਰ ਐਜ਼ ਰੈਜ਼ੀਡੈਂਟਸ, ਸਾਨੂੰ ਦਬਾਅ ਪਾਉਣਾ ਚਾਹੀਦਾ। ਆਈ ਥਿੰਕ ਕੁਆਇਨ ਨੇ ਮੈਨੂੰ ਇੱਥੇ ਬਹੁਤ ਵਧੀਆ ਮੈਸੇਜ ਲਿਖਿਆ। ਸੌਰੀ ਕੁਆਇਨ ਇਫ ਆਈ ਐਮ ਕਾਈਂਡ ਆਫ ਟਾਕਿੰਗ ਅਬਾਊਟ ਯੂਰ ਮੈਸੇਜ, ਪਰ ਉਹਨੇ ਲਿਖਿਆ, ਮੈਂ ਪੜ੍ਹ ਕੇ ਸੁਣਾਉਂਦਾ। ਉਹ ਕਹਿੰਦੀ, ਆਈ ਥਿੰਕ ਦੇयर ਨੀਡਸ ਟੂ ਬੀ ਅ ਯੂਨਾਈਟਿਡ ਪ੍ਰੈਸ਼ਰ ਐਂਡ ਰਿਸਪੌਂਸ ਬਾय ਆਲ ਗਲੋਬਲ ਸਿੱਖ ਆਰਗੇਨਾਈਜੇਸ਼ਨਸ ਰਿਗਾਰਡਿੰਗ ਦ ਲੈਪਸ ਇਨ ਦਿਸ ਮੈਟਰ। ਬਿਲਕੁਲ ਸਹੀ ਗੱਲ ਹੈ। ਸਾਨੂੰ ਇਸ ਮਸਲੇ ਤੇ ਯੂਨਾਈਟ ਹੋ ਕੇ ਸਾਰੇ ਸਿੱਖਾਂ ਨੂੰ, ਆਰਗੇਨਾਈਜੇਸ਼ਨਾਂ ਨੂੰ ਇਕੱਠੇ ਹੋ ਕੇ ਹੁਣ ਪ੍ਰੈਸ਼ਰ ਪਾਉਣਾ ਚਾਹੀਦਾ ਆ ਅਮਰੀਕਾ ਦੀ ਸਰਕਾਰ ਤੇ ਕਿ ਵੀ ਇੱਦਾਂ ਨਹੀਂ ਹੋਣਾ ਕੰਮ। ਇਹ ਤੁਸੀਂ ਯੂ ਕੈਨੋਟ ਜਸਟ ਮੇਕ ਬਿਜ਼ਨਸ ਡੀਲ ਔਨ ਡੈਡ ਬੋਡੀਜ਼। ਸਪੈਸ਼ਲੀ ਅਮਰੀਕਾ ਦੀ ਸੋਵਰੈਨਿਟੀ ਇੱਥੇ ਵਾਇਲੇਟ ਹੋਈ ਹੈ। ਦਿਸ ਇਜ਼ ਨਾਟ ਜਸਟ ਇੰਡੀਆ ਵਰਸਸ ਸਿੱਖ ਇਸ਼ੂ, ਦਿਸ ਇਜ਼ ਇੰਡੀਆ ਵਰਸਸ US ਇਸ਼ੂ। ਜਸਟ ਬਿਕੋਜ਼ ਇੱਥੇ ਕੋਈ ਸਿੱਖ ਦਾ ਬਲੱਡ ਗਿਰਿਆ ਆ ਜਾਂ ਗਿਰਨ ਵਾਲਾ ਸੀ, ਜਾਂ ਉਹਨਾਂ ਨੂੰ ਅਟੈਕ ਕੀਤਾ ਜਾ ਰਿਹਾ, ਤੇ ਤੁਸੀਂ ਸੋਚੋ ਜੀ ਚੱਲਦਾ ਆ ਵੋਟਾਂ ਲਈ, ਤੇ ਇੱਦਾਂ ਇਹ ਬੰਦ ਕਰੋ ਇਹ ਤਮਾਸ਼ਾ। ਤੇ ਉਹਦੇ ਚੱਕਰ 'ਚ ਮੈਂ ਤੁਹਾਨੂੰ ਇੱਕ ਦੋ ਤੁਹਾਡਾ ਹੌਸਲਾ ਅਫਜ਼ਾਈ ਕਰਨ ਲਈ ਫੋਟੋਆਂ ਦਿਖਾਉਂਦਾ। ਮੈਂ ਹੁਣੀ ਗਿਆ ਸੀ ਆਪਣਾ, ਇੱਕ ਮੈਂ ਤੁਹਾਨੂੰ ਦੱਸਿਆ ਸੀ ਔਬਰਨ ਕਰਕੇ ਇੱਥੇ ਸਿਆਟਲ ਦੇ ਲਾਗੇ ਇੱਕ ਸਬਰਬ ਆ, ਉੱਥੇ ਗੁਰਦੁਆਰਾ ਸਾਹਿਬ ਨੇ, ਉਹਨਾਂ ਨੇ ਨਾ ਕੁਛ FBI, DOJ ਇਹੋ ਜਿਹੇ 6-7 ਬੰਦੇ ਬੁਲਾਏ ਹੋਏ ਸਨ, ਕਿ ਟੌਪਿਕ ਰੱਖਿਆ ਸੀ ਸਿੱਖਾਂ ਦੀ ਸਿਕਿਉਰਿਟੀ। ਠੀਕ ਹੈ ਜੀ। ਹੁਣ ਜਾਣ ਤੋਂ ਪਹਿਲਾਂ ਜਿਹਨੇ ਆਰਗੇਨਾਈਜ਼ ਕੀਤਾ, ਮੈਂ ਉਹਨੂੰ ਕਹਿ ਦਿੱਤਾ, ਮੈਂ ਕਿਹਾ ਭਾਈ ਇੱਥੇ ਮੈਨੂੰ ਹੇਟ ਕ੍ਰਾਈਮ ਤੇ ਤਾਂ ਨਹੀਂ ਆਏ ਹੋਊਗਾ ਕਿ 4 ਘੰਟੇ ਅਸੀਂ ਹੇਟ ਕ੍ਰਾਈਮ ਸੁਣਦੇ ਰਹਾਂਗੇ? ਸਾਨੂੰ ਜਿਹੜੀ ਰੀਅਲ ਸਿਕਿਉਰਿਟੀ ਥ੍ਰੈਟ ਉਹ ਤਾਂ ਇੰਡੀਆ ਤੋਂ, ਇੱਕ ਹੌਸਟਾਈਲ ਗਵਰਨਮੈਂਟ ਤੋਂ, ਤੇ ਉਹਦੇ ਬਾਰੇ ਗੱਲ ਕਰਨ 'ਚ ਕੋਈ ਪ੍ਰੋਬਲਮ ਤਾਂ ਨਹੀਂ ਤੁਹਾਨੂੰ? ਉਹ ਕਹਿੰਦਾ ਨਹੀਂ ਜੀ ਮੈਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਕਰ ਲਿਓ। ਤਾਂ ਫਿਰ ਮੈਂ ਉੱਥੇ ਚਲੇ ਗਿਆ, ਆਪਣੀ ਫੈਮਿਲੀ ਨੂੰ ਪੂਰੀ ਲੈ ਕੇ। ਅਸੀਂ ਵੱਡੇ ਵੱਡੇ ਪੋਸਟਰ ਬਣਾ ਲਏ, ਇੰਡੀਆ ਕਿਲਿੰਗ ਅਮਰੀਕਨਸ, ਇੰਡੀਆ ਇਜ਼ ਕਿਲਿੰਗ FBI ਸਲੀਪਿੰਗ, ਇਹੋ ਜਿਹੇ ਕਰਕੇ ਕਹਿ ਲਓ ਜਿਵੇਂ ਹੁੰਦੇ ਆ ਪ੍ਰੋਟੈਸਟ 'ਚ, ਤੇ ਉਹਨਾਂ ਨੂੰ ਚੂੰਡੀਆਂ ਵੱਢਣ ਵਾਸਤੇ ਅਸੀਂ ਵੱਡੇ ਵੱਡੇ ਪੋਸਟਰ ਬਣਾ ਲਏ। ਤੇ ਮੈਂ ਉੱਥੇ ਸੰਗਤ 'ਚ ਜਾ ਕੇ ਬਹਿ ਗਿਆ, ਤੇ ਅਸੀਂ ਪੋਸਟਰ ਪਿੱਛੇ ਖੜੇ ਕਰ ਲਏ, ਤੇ ਉਹੀ ਹੋਇਆ। 2 ਘੰਟੇ ਉਹ ਪ੍ਰੈਜੈਂਟੇਸ਼ਨਾਂ ਦਿੰਦੇ ਰਹੇ, 7 ਬੰਦੇ, ਇੱਕ ਇੱਕ ਕਰਕੇ 7 ਬੰਦਿਆਂ ਦੀ ਬੋਰਿੰਗ ਪ੍ਰੈਜੈਂਟੇਸ਼ਨ ਅਸੀਂ ਸੁਣੀਆਂ। ਦੁਨੀਆ ਭਰ ਦੇ ਹੇਟ ਕ੍ਰਾਈਮ ਹੋ ਜਾਂਦੇ, ਕੋਈ ਕਾਲਾ ਆ ਜਾਂਦਾ ਆ ਤੁਹਾਡੇ ਗੁਰਦੁਆਰੇ 'ਚ, ਕੋਈ ਪੀਲਾ ਆ ਜਾਂਦਾ ਆ, ਇਹ ਆ ਜਾਂਦਾ, ਉਹ ਆ ਜਾਂਦਾ, ਲਿਪ ਸਰਵਿਸ। ਡਰੇ ਅਸੀਂ ਹੋਏ ਹਾਂ ਇੰਡੀਆ ਤੋਂ ਵੀ। ਉਹਨਾਂ ਦੇ ਅਸੈਸਿਨ ਘੁੰਮ ਰਹੇ ਨੇ ਇੱਥੇ, ਡੈਥ ਸਕਾਡ ਘੁੰਮ ਰਹੇ ਨੇ ਅਮਰੀਕਾ 'ਚ ਬੰਦਿਆਂ ਨੂੰ ਮਾਰਦੇ ਹੋਏ। ਉਹਨਾਂ ਦੇ ਨੈਸ਼ਨਲ TV ਤੇ ਰੋਜ਼ ਉਹ ਲਿਸਟਾਂ ਦਿਖਾਉਂਦੇ ਨੇ ਕਿ ਅਸੀਂ ਸਿੱਖ ਮਾਰਨੇ ਆ, ਤੇ ਮਾਰ ਕੇ ਅਸੀਂ ਮਾਰ ਵੀ ਲਏ ਆ, ਤੇ ਛੱਡਣੇ ਨਹੀਂ। ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਅਗਲਿਆਂ ਨੇ। ਤੇ ਜਦ ਫਿਰ ਉਹਨਾਂ ਦੀ ਪ੍ਰੈਜੈਂਟੇਸ਼ਨਾਂ ਮੁੱਕੀਆਂ, ਉਹ ਦੇਖ ਤਾਂ ਰਹੇ ਸੀ ਪੋਸਟਰ ਨੂੰ। ਸੰਗਤ ਨੇ ਜਦ ਮੇਰੇ ਪੋਸਟਰ ਦੇਖੇ, ਅੱਧੀ ਸੰਗਤ ਨੇ ਆਪ ਵੀ ਪੋਸਟਰ ਪੜ੍ਹ ਲਏ ਮੇਰੇ। ਉਹ ਰੋਟੇਟ ਕਰਨ ਲੱਗ ਗਏ ਟੂ ਗਿਵ ਅ ਮੈਸੇਜ ਕਿ ਅਸੀਂ ਨਹੀਂ ਸੁਣਨੀ ਹੇਟ ਕ੍ਰਾਈਮ, ਅਸੀਂ ਸੁਣਨਾ ਇਸ ਦੇ ਬਾਰੇ ਕਿ ਤੁਸੀਂ ਕੀ ਕਰ ਰਹੇ ਹੋ।
ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਮੰਨਦਾ, ਮੈਂ ਦਾਦ ਦਿੰਦਾ ਇੰਡੀਆ ਦੀ ਏਜੰਸੀਆਂ ਦੀ ਥਰੂ ਬਾਦਲ, ਉਹਨਾਂ ਨੇ ਇੱਥੇ ਦੇ ਗੁਰਦੁਆਰਿਆਂ ਤੇ ਵੀ ਕਿੰਨਾ ਕੰਟਰੋਲ ਕੀਤਾ। ਜਿਹੜੇ ਬੰਦੇ ਉੱਥੇ ਆਰਗੇਨਾਈਜ਼ ਕਰ ਰਹੇ ਸੀ ਨਾ ਉਹ ਫੰਕਸ਼ਨ, they were not happy that we are going to ask questions about the ਸਰਦਾਰ ਹਰਦੀਪ ਸਿੰਘ ਨਿੱਜਰ ਮਰਡਰ। ਉਹ ਰੱਖਣਾ ਚਾਹੁੰਦੇ ਸੀ ਫੋਕਸ ਹੇਟ ਕ੍ਰਾਈਮ ਤੇ ਫਿਰ ਵੀ ਪਤਾ ਪੁੱਛਣਾ ਹੀ ਸੀ। ਤੇ ਇਹ ਦੁਖਾਂਤ ਹੈ ਸਾਡਾ, ਪਰ ਐਨੀਵੇਜ਼ ਦਿਸ ਵਿਲ ਬੀ ਸੋਲਵਡ। ਤੇ ਉਹ ਤੋਂ ਜਦ ਮੈਂ ਸਵਾਲ ਇਹ ਪੁੱਛਿਆ, ਜਦ ਉਹਨਾਂ ਨੇ 2-3 ਘੰਟੇ ਪ੍ਰੈਜੈਂਟੇਸ਼ਨਾਂ ਦਿੱਤੀਆਂ, ਪਿੱਛੇ ਪੋਸਟਰ ਲੱਗੇ ਹੋਏ ਨੇ 5 ਕਿ ਸਾਡੇ ਮਨਾਂ 'ਚ ਗੱਲ ਕੀ ਹੈ, ਸੰਗਤ ਉਹ ਪੋਸਟਰ ਘੁਮਾ ਰਹੀ ਹੈ, ਉਹਨਾਂ ਨੂੰ ਮੈਸੇਜ ਚਲੇ ਗਿਆ ਆ ਕਿ ਵੀ ਦਿਸ ਇਜ਼ ਦਾ ਮੇਨ ਥ੍ਰੈਟ ਟੂ ਅਸ। ਫਿਰ ਵੀ ਕਿਸੇ ਨੇ ਵੀ ਆਪਣੀ ਪ੍ਰੈਜੈਂਟੇਸ਼ਨ ਅਮੈਂਡ ਨਹੀਂ ਕੀਤੀ। ਮੈਂ ਇਹ ਸੋਚਦਾ ਸੀ ਕਿ ਘੱਟ ਤੋਂ ਘੱਟ ਉਹਨਾਂ ਨੂੰ ਮੈਸੇਜ ਮਿਲ ਰਿਹਾ, ਸਾਡੇ ਪੋਸਟਰ ਘੁੰਮ ਰਹੇ ਨੇ, ਉਹ ਆਟੋਮੈਟਿਕਲੀ ਬੰਦਾ ਥੋੜ੍ਹੀ ਆਪਣੀ ਪ੍ਰੈਜੈਂਟੇਸ਼ਨ 'ਚ ਉਹ ਪਾ ਦਿੰਦਾ ਆ ਐਲੀਮੈਂਟ ਕਿ ਹਾਂ ਜੀ ਇਸ ਮੈਟਰ ਬਾਰੇ ਵੀ ਗੱਲ ਕਰਾਂਗੇ, ਇੰਡੀਆ ਦੀ ਥ੍ਰੈਟ ਬਾਰੇ ਵੀ ਗੱਲ ਕਰਾਂਗੇ। ਜਦ ਇਹ ਗੱਲ ਨਹੀਂ ਹੋਈ ਤਾਂ ਜਦ Q&A ਦਾ ਟਾਈਮ ਆਇਆ ਤਾਂ ਮੈਂ ਉਹ ਜਿਹੜਾ FBI ਵਾਲੇ ਨੂੰ ਪੁੱਛਿਆ, ਮੈਂ ਕਿਹਾ ਰਾਇਨ ਮੁੰਡੇ ਦਾ ਨਾਂ ਸੀ, ਮੈਂ ਕਿਹਾ ਰਾਇਨ, ਇੱਕ ਬੰਦਾ ਮਾਰਿਆ, ਉਹ ਐਡਾ ਉਹਦੀ ਅਖਬਾਰਾਂ 'ਚ ਨਿਊਜ਼ ਆਈ, ਥਾਂ ਤੇ ਬੰਦੇ ਮਾਰ ਰਹੀ ਹੈ, ਇੰਡੀਆ ਦੇ ਡੈਥ ਸਕੁਆਡ ਘੁੰਮ ਰਹੇ ਨੇ USA ਵਿੱਚ, ਇਹ ਪਬਲਿਕ ਨੌਲੇਜ ਹੈ। ਇੰਡੀਆ ਦੀ NIA ਜੋ ਕਿ ਤੁਹਾਡੀ FBI ਦੀ ਕਾਊਂਟਰ ਪਾਰਟ ਹੈ, ਜਿਹਦੇ ਨਾਲ ਤੁਸੀਂ ਮਿਲਦੇ ਜੁਲਦੇ ਹੋ, ਉਹ ਇੱਕ ਡੈਥ ਲਿਸਟ, ਇੱਕ ਹਿੱਟ ਲਿਸਟ ਕੱਢੀ ਬੈਠੀ ਹੈ, ਜਿਹਦੇ ਵਿੱਚ 19 ਅਮਰੀਕਨਸ ਦਾ ਨਾਂ ਆ। ਉਹ ਰੋਜ਼ ਆਪਣੀ ਨੈਸ਼ਨਲ TV ਤੇ ਬਾਂਦਰਾਂ ਵਾਂਗ ਛਾਲਾਂ ਮਾਰ ਕੇ ਕਹਿ ਰਹੇ ਅਸੀਂ ਇਹ ਮਾਰ ਦੇਣੇ ਹੈ। ਕਿਆ ਤੈਨੂੰ ਇਸ ਚੀਜ਼ ਬਾਰੇ ਨੌਲੇਜ ਹੈ? ਮੈਂ ਸਿਰਫ ਇਹ ਪੁੱਛਿਆ, ਇਹ ਨਹੀਂ ਪੁੱਛਿਆ ਕਿ ਤੂੰ ਕਰ ਰਿਹਾ ਕੁਝ, ਮੈਂ ਕਿਹਾ ਤੈਨੂੰ ਪਤਾ ਵੀ ਹੈ? ਤੁਸੀਂ ਯਕੀਨ ਨਹੀਂ ਮੰਨੋਗੇ, ਉਸ ਬੰਦੇ ਦਾ ਸਪੈਸ਼ਲ ਏਜੰਟ ਦਾ ਮੈਨੂੰ ਜਵਾਬ ਆਉਂਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਇਸ ਬਾਰੇ। ਤੇ ਉਹਨੇ ਜੋ ਆਪਣੀ ਕ੍ਰਾਈਮ ਦੀ ਡੈਫੀਨੇਸ਼ਨ ਦੱਸੀ ਸੀ, ਉਹਦੇ 'ਚ ਟਰਾਂਸਨੈਸ਼ਨਲ ਟੈਰਰਿਜ਼ਮ ਦਾ ਕ੍ਰਾਈਮ ਹੀ ਨਹੀਂ ਸੀ। ਉਹ ਕਹਿੰਦਾ ਨਹੀਂ, ਇਹ ਜੇ ਮੇਰੇ ਇਸ ਡੈਫੀਨੇਸ਼ਨ 'ਚ ਫਿੱਟ ਕਰਦੀ, ਮੇਰੇ ਕੋਲ ਕੰਪਲੇਂਟ ਆਊਗੀ ਕਿ ਤਾਂ ਮੈਂ ਲੈ ਲਾਂਗਾ। ਤੇ ਫਿਰ ਮੈਂ ਉੱਥੇ DOJ ਵਾਲੀ ਜਿਹੜੀ ਲੇਡੀ ਬੈਠੀ ਸੀ ਉਹਨੂੰ ਪੁੱਛਿਆ ਕਿ ਭਾਈ ਯੂ ਸੀ ਦਾ ਪ੍ਰੋਬਲਮ, ਲਾਈਕ ਆ ਜਿਹੜਾ ਤੁਹਾਡਾ FBI ਦਾ ਲੋਕਲ ਇੱਥੇ ਬੈਠਾ ਬੰਦਾ, ਹੀ ਡਜ਼ਨਟ ਈਵਨ ਨੋ ਦੈਟ ਦਿਸ ਇਜ਼ ਐਨ ਇਸ਼ੂ, ਯੂ ਸ਼ੁਡ ਡੈਫੀਨਿਟਲੀ ਨੋ, ਤੂੰ ਤਾਂ DOJ 'ਚ ਕੰਮ ਕਰਦੀ ਹੈ, ਤੇਰੇ ਬੌਸ ਨੇ ਫਾਈਲ ਕੀਤੀ ਹੈ ਇੰਡਾਈਟਮੈਂਟ, ਤੇ ਯੂ ਆਰ ਨਾਟ ਗੋਇੰਗ ਟੂ ਟੈਲ ਮੀ ਕਿ ਯੂ ਡੋਂਟ ਨੋ। ਉਹ ਕਹਿੰਦੀ ਆਈ ਐਮ ਅਵੇਅਰ ਬਟ ਦਿਸ ਆਰ ਸਮ ਮੈਟਰਸ ਆਰ ਡਿਪਲੋਮੈਟਿਕ। ਡਿਪਾਰਟਮੈਂਟ ਆਫ ਜਸਟਿਸ ਦੀ ਇੰਡਾਈਟਮੈਂਟ ਹੈ ਤੇ ਉਹ ਕਹਿੰਦੀ ਮੈਂ ਕੁਝ ਨਹੀਂ ਬੋਲ ਸਕਦੀ, ਇਹ ਤਾਂ ਡਿਪਲੋਮੈਟਿਕ ਮੈਟਰ ਹੈ, ਦਿਸ ਇਜ਼ ਨਾਟ ਅ ਨੈਸ਼ਨਲ ਸਿਕਿਉਰਿਟੀ ਇਸ਼ੂ, ਦਿਸ ਇਜ਼ ਅ ਡਿਪਲੋਮੈਟਿਕ ਮੈਟਰ। ਤਾਂ ਇਹ ਹਾਲਾਤ ਨੇ ਤੇ ਮੈਂ ਸਮਝ ਗਿਆ ਤੇ ਮੈਂ ਫਿਰ ਉੱਥੋਂ ਚੱਕਿਆ, ਮੈਂ ਕਿਹਾ ਜੀ ਥੈਂਕ ਯੂ ਰਾਇਲ, ਸਾਡਾ ਟਾਈਮ ਵੇਸਟ ਕਰਨ ਵਾਸਤੇ ਮੇਰਾ ਤੁਸੀਂ 4 ਘੰਟੇ ਮੇਰੇ ਵੇਸਟ ਕਰਾਏ ਐਤਵਾਰ ਨੂੰ, ਬਟ ਘੱਟ ਤੋਂ ਘੱਟ ਮੈਂ ਇਹ ਸਿੱਖ ਗਿਆ ਇੱਥੇ ਤੋਂ ਕਿ ਤੁਹਾਨੂੰ ਤਾਂ ਪਤਾ ਹੀ ਕੁਝ ਨਹੀਂ ਹੈਗਾ, ਯੂ ਐਦਰ ਯੂਜ਼ਲੈਸ। ਅਸੀਂ ਉੱਥੇ ਤੋਂ ਜੀ ਚੁੱਪਚਾਪ ਆਪਣਾ ਚੱਕ ਕੇ ਆ ਗਏ। ਤਾਂ ਮੈਂ ਇਹ ਕਹਿੰਦਾ ਆ ਕਿ ਭਾਈ ਇਹ ਸਾਡੀ ਜਿਹੜੀ ਇਸਟੈਬਲਿਸ਼ਮੈਂਟ ਹੈ, ਇਹ ਜਾਂ ਤਾਂ ਇਸ ਤੇ ਮਲਬਾ ਪਾਉਣ ਲੱਗੀ ਆ, ਪਰ ਸਾਨੂੰ ਇਹ ਐਕਸੈਪਟ ਨਹੀਂ ਕਰਨਾ ਚਾਹੀਦਾ ਐਜ਼ ਗੁੱਡ ਸਿਟੀਜ਼ਨਸ, ਤੇ ਸਾਨੂੰ ਇਹਦੇ ਬਾਰੇ ਸਵਾਲ ਵੀ ਚੱਕਣਾ ਚਾਹੀਦਾ ਤੇ ਪੁੱਛਣਾ ਵੀ ਚਾਹੀਦਾ ਤੇ ਦਬਾਅ ਵੀ ਬਣਾਉਣਾ ਚਾਹੀਦਾ। ਸਿਰਫ ਉਈਓ ਇੱਥੇ ਕੁਝ ਲੋਕ ਆ ਕੇ ਤੁਹਾਨੂੰ ਗੁੰਮਰਾਹ ਕਰੀ ਜਾਂਦੇ ਨੇ ਜੀ, ਆਏ ਜੀ ਫਲਾਣਾ ਜੀ CIA ਇਹਨੇ ਤਾਂ ਖਾਲਸਾ ਤੁਹਾਡੀ ਜੇਬ 'ਚ ਪਾ ਕੇ ਦਿੱਤਾ ਹੋਇਆ ਜੀ, ਕੁਝ ਨਹੀਂ ਕਰਨ ਦੀ ਲੋੜ ਜੀ, ਪਰ ਇੱਥੇ ਆਓ, ਸਾਡੀਆਂ ਹੱਲੜਬਾਜ਼ੀਆਂ ਸੁਣੋ, ਅਸੀਂ ਇੱਥੇ ਫਲਾਣੇ ਨੂੰ ਗਾਲਾਂ ਕੱਢਦੇ ਹਾਂ ਉਹ ਸੁਣੋ, ਤੇ ਆਹ ਲਾਈਕ ਕਰ ਦਿਓ, ਆਹ ਸਬਸਕ੍ਰਾਈਬ ਕਰ ਦਿਓ, ਬਸ ਤੁਹਾਨੂੰ ਹੋਰ ਕੁਝ ਨਹੀਂ ਕਰਨ ਦੀ ਲੋੜ, ਤੁਹਾਨੂੰ ਗਲਤ ਗੁੰਮਰਾਹ ਕਰ ਰਹੇ ਨੇ। ਪਲੀਜ਼, ਸਾਨੂੰ ਬਹੁਤ ਕੁਝ ਕਰਨ ਦੀ ਲੋੜ ਆ, ਉਹ ਬਹੁਤ ਕੁਝ ਆ ਜਾਂਦਾ ਆ। ਸਾਨੂੰ ਆਪਣੇ ਸੈਨੇਟਰਸ ਨਾਲ ਇੰਗੇਜ ਕਰਨਾ, ਸਾਨੂੰ ਆਪਣੇ ਲਾਅ ਇਨਫੋਰਸਮੈਂਟ, ਸਾਨੂੰ ਉਹਨਾਂ ਤੇ ਪ੍ਰੈਸ਼ਰ ਬਣਾਉਣਾ, ਸਾਨੂੰ ਯੂਨਾਈਟ ਵੀ ਹੋਣਾ ਸਿੱਖ ਜਥੇਬੰਦੀਆਂ ਨੂੰ ਅਮਰੀਕਾ 'ਚ, ਤੇ ਇਹਨਾਂ ਤੋਂ ਸਵਾਲ ਪੁੱਛਣੇ ਨੇ ਕਿ ਭਾਈ ਤੁਸੀਂ ਗਿਵ ਜਸਟਿਸ ਐਂਡ ਜਸਟਿਸ ਛੱਡੋ, ਤੁਸੀਂ ਨੈਸ਼ਨਲ ਸਿਕਿਉਰਿਟੀ ਵੱਲ ਤਾਂ ਦੇਖੋ, ਆਪਣੇ ਦੁਸ਼ਮਣ ਨੂੰ ਤਾਂ ਆਇਡੈਂਟੀਫਾਈ ਕਰੋ, ਸਾਡੀ ਸੋਵਰੈਨਿਟੀ ਵਾਇਲੇਟ ਹੋ ਰਹੀ ਹੈ, ਤੁਸੀਂ ਕਰ ਕੀ ਰਹੇ ਹੋ? ਠੀਕ ਹੈ, ਤਾਂ ਇਹ ਮੇਰਾ ਅੱਜ ਦਾ ਕਹਿ ਲਓ ਸਾਰੀ ਪ੍ਰੈਜੈਂਟੇਸ਼ਨ ਤਾਂ ਇਹ ਸੀ। ਹੋਰ ਕਿਸੇ ਨੇ ਮਾਈਕ ਲੈਣਾ ਤੇ ਫੜ ਲਓ। ਹਾਂ, ਇੱਕ ਰਿਕੁਐਸਟ ਮੇਰੇ ਕੋਲ ਆਈ ਹੈ ਜੈਸ ਧਨੋਆ ਜੀ ਦੀ, ਸਰਵਰ ਭਾਜੀ ਵੀ ਆ ਗਏ ਨੇ, yeah, Jess, you can hear me now? You should have the speaker. Yes, I can. Okay, Jess, ਕੀ ਹਾਲ ਚਾਲ? ਕਰੋ ਗੱਲ। ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। I don't know much to say, ਪਰ ਮੇਰੇ ਕੋਲ ਥੋੜੇ ਜਿਹੇ ਇੱਕ ਗੱਲਾਂ ਆ। Like, I understand that no one's doing anything at the moment, and we have Indian diaspora in parliament. They are stopping taking any actions against India. But what the freaking hell are Punjabi diaspora doing? And we are the ones, like, I have seen few people from Canada, they just tweet about by Nijjer.
And there are so many, they don't even tweet about, they don't even come out and say about this thing happened, and we need to take actions against that. And I think this is like the people in Canada, that's their responsibility to ask them when they come for votes. And I saw there is the guy, his surname is Sohota, Sunny Sohota or something. He's going door to door for the votes that vote me, that I will go in a parliament. What you gonna do for Sikhs? If we'll send you in a parliament, do you even say that this thing is happening? Like our Sikh followers are, the India is killing our Sikh followers? So, like, if we are sending them, it's the same thing happening in India. Like, we send Badals, we send others in a parliament, then you go speak for us, speak for Sikh. They never speaken. They never spoke. They never said a word. And same thing is happening in Canada, America, everywhere else. We send them, but they don't talk about us. So who we should believe, like who we should trust? Should we vote them? I think we shouldn't. This is our question. We should ask them. The people are living there, all the Punjabi diaspora. Just tell, like when even they come in a Guru Ghat, we should ask them, like this thing happened, it's been a year, what you guys doing for us? ਹਾਂਜੀ ਨਹੀਂ ਭੈਣ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਆ। ਤੇ ਉਹੀ ਗੱਲ ਆਪਾਂ ਕਹਿ ਰਹੇ ਕਿ ਵੀ ਦ ਟਾਈਮ ਇਜ਼ ਟੂ ਸਿੱਖ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਡਾਇਸਪੋਰਾ 'ਚ ਤੇ ਹੁਣ ਪ੍ਰੈਸ਼ਰ ਕ੍ਰੀਏਟ ਕਰਨਾ ਚਾਹੀਦਾ ਸਾਨੂੰ, ਹਨਾ। ਤੇ ਦੇਰ ਆਰ ਪੀਸਫੁਲ ਜਸਟੀਫਾਈਬਲ ਲੀਗਲ ਮੀਨਸ ਆਫ ਕ੍ਰੀਏਟਿੰਗ ਦੈਟ ਪ੍ਰੈਸ਼ਰ। ਤੇ ਉਹ ਸਾਨੂੰ ਸਟ੍ਰੈਟਜੀ ਬਣਾ ਕੇ ਹੁਣ ਸੈਨੇਟਰਾਂ ਨੂੰ, ਲੋਕਲ ਜਿਹੜੀਆਂ ਫੈਡਰਲ ਦੀ ਜਿਹੜੀਆਂ ਹੋਰ ਏਜੰਸੀਆਂ ਤੇ ਦਬਾਅ ਬਣਾਉਣਾ ਚਾਹੀਦਾ ਕਿ ਇਹ ਕੀ ਹੋ ਰਿਹਾ ਹੈ। ਅੱਛਾ, ਇੱਕ ਐਜੂਕੇਟ ਵੀ ਕਰਨਾ ਚਾਹੀਦਾ, ਠੀਕ ਹੈ ਨਾ। ਬਹੁਤ ਇੱਥੇ ਭੈਣਾਂ ਤੇ ਵੀਰ ਬਹੁਤ ਵਧੀਆ ਕੰਮ ਹਾਂਜੀ ਕਰੋ। Other thing is like when they come to us like for votes, I think they come, right? And just ask them, we're not gonna vote you. We're not gonna, like, unless you assure us that you talking about us. Now you, like, I seen all the people are sitting here, ਅਸੀਂ tweet ਕਰਦੇ ਹਾਂ, and we just say Sikh. I just tweet not against India. I just say Sikh or Punjab. You won't believe these people come and threaten me and abuse me, like everyone. ਤੁਹਾਨੂੰ ਵੀ ਕਰਦੇ ਆ, ਸਾਰਿਆਂ ਨੂੰ ਕਰਦੇ ਆ, like they're in the millions and we are in hundreds. I don't know how we can count them, like, counter them, and we try our best, but till ਸਾਰੇ ਇਕੱਠੇ ਨਹੀਂ ਹੁੰਦੇ, like the people who are in the positions, they don't speak about us, we can't do anything. Sometimes I lose a hope. I feel like I think I'm gonna leave Twitter because we can't take it, because it's always ਜਦੋਂ ਬੁਰਾ ਬੋਲਦੇ ਆ, it affects us, it hurts us, like, we're human beings, we have a heart. I know we are so strong, like, but like they openly threat us, like before anything happened, they come and say we are killing you, tomorrow something is happening, and they know everything, and we just sitting and looking at them. Okay, they done it, and there's something else gonna come now. ਨਹੀਂ ਠੀਕ ਹੈ ਭੈਣ, ਇਹ ਪਰ ਏਦਾਂ ਨਹੀਂ ਹਾਰਟ ਨਹੀਂ ਕਰੀਦਾ ਹੁੰਦਾ। ਇਹ ਸਿੱਖ ਕੌਮ 'ਚ ਨਾ ਸਾਨੂੰ ਤਾਂ ਇਹੋ ਜਿਹੀਆਂ ਧਮਕੀਆਂ ਤੋਂ ਚਾਅ ਚੜ੍ਹ ਜਾਂਦਾ, ਠੀਕ ਹੈ ਨਾ। ਤੇ ਇਹ ਥੋੜ੍ਹਾ ਜਿਹਾ ਮਿਸ ਇੰਟਰਪ੍ਰੀਟੇਸ਼ਨ ਹੈ ਇਹਨਾਂ ਦੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਦੇਖੋ ਜਿਹੜਾ ਤਾਂ ਤੁਹਾਡੇ ਤੇ ਇਹ ਹੁੰਦਾ ਨਾ, ਜਿਹੜੀ ਡੀਹਿਊਮਨਾਈਜੇਸ਼ਨ ਐਂਡ ਡੀਗ੍ਰੇਡੇਸ਼ਨ ਐਂਡ ਥ੍ਰੈਟਸ ਜਿਹੜੀਆਂ ਔਨਲਾਈਨ ਨੇ, ਬਿਲਕੁਲ ਥ੍ਰੈਟਸ ਨੂੰ ਤਾਂ ਰਿਪੋਰਟ ਕਰਨਾ ਚਾਹੀਦਾ। ਪਰ ਜਿਹੜਾ ਬਾਕੀ ਜਿਹੜਾ ਤੁਸੀਂ ਗੱਲਾਂ ਕਹਿੰਦੇ ਹੋ ਨਾ, ਇਹਨਾਂ ਨੇ ਇੱਕ ਆਰਮੀ ਹਾਇਰ ਕੀਤੀ ਹੋਈ ਆ ਜਿਹਦਾ ਕੰਮ ਹੀ ਇਹੀ ਹੈ। ਉਹਦਾ ਪਤਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਸਟ ਪਰਸਨਲ ਲੈਵਲ ਤੇ ਮੈਂ ਤੁਹਾਨੂੰ ਦੱਸਦਾ, ਜੋ ਮੇਰੀ ਐਡਵਾਈਸ ਆ ਤੁਹਾਨੂੰ ਸਾਰਿਆਂ ਨੂੰ, ਮੈਂ ਤਾਂ ਹੀ ਟੋਕਦਾ ਹੁੰਦਾ ਵੀ ਤੁਸੀਂ ਇਹੋ ਜਿਹੀਆਂ ਚੀਜ਼ਾਂ ਨੂੰ ਇੰਗੇਜ ਨਾ ਕਰਿਆ ਕਰੋ ਕਿ ਉਹਦਾ ਜਵਾਬ ਦੇਣ ਲੱਗ ਜਾਓ, ਫਿਰ ਤੂੰ ਮੈਂ ਕਰ ਲਓ ਅਨੋਨਿਮਸ ਅਕਾਊਂਟ ਨਾਲ, ਖਾਸ ਕਰਕੇ, ਕਿਉਂਕਿ ਉਹਦਾ ਕੋਈ ਫਾਇਦਾ ਨਹੀਂ। ਦੇਖੋ ਹੁਣ ਤੁਸੀਂ ਜਾ ਰਹੇ ਹੋ, ਹੁਣ ਮੇਰੇ ਤੇ ਵੀ ਆ ਕਈ ਕਰੀ ਜਾਂਦੇ ਨਾ ਹਮਲੇ, ਉਹ ਮੇਰੀ ਕੋਈ ਕਹਿੰਦੇ, ਕੋਈ ਕਿਸੇ ਨੇ ਟਵੀਟ ਵੀ ਲਾਈ ਕੀਤੀ ਉਹਦੇ ਸੋ ਕਾਲਡ ਚੈਨਲ 'ਚ, ਤੇ ਕਹਿੰਦੇ ਜੀ ਇਹ ਹੈ ਜੀ ਫਲਾਣਾ ਜੀ। ਹੁਣ ਪਰ ਪਤਾ ਕੀ ਹੈ, ਦੇਖੋ ਤੁਸੀਂ ਜਾ ਰਹੇ ਹੋ, ਠੀਕ ਆ, ਤੁਸੀਂ ਤਾਂ ਸਿੱਖ ਹੋ, ਸਿੱਖ ਜਾ ਰਿਹਾ ਰਾਹ 'ਚ, ਹੁਣ ਤੁਸੀਂ ਜਾਂਦੇ ਆ, ਕਿੰਨੇ ਹਲਕੇ ਹੋਏ ਕੁੱਤੇ ਹੁੰਦੇ ਨੇ, ਉਹ ਹਲਕੇ ਹੋਏ ਕੁੱਤੇ ਤੁਹਾਡੇ ਤੇ ਭੌਂਕ ਰਹੇ ਨੇ ਜਾਂ ਭੌਂਕ ਰਿਹਾ ਆ, ਠੀਕ ਆ। ਹੁਣ ਜੇ ਹਲਕਿਆ ਹੋਇਆ ਕੁੱਤਾ ਭੌਂਕ ਰਿਹਾ ਆ, ਤੁਸੀਂ ਜੇ ਉਹਨੂੰ ਵਾਪਸ ਭੌਂਕਣ ਲੱਗ ਜਾਓਗੇ ਤਾਂ ਗਲਤੀ ਕੁੱਤੇ ਦੀ ਹੈ ਕਿ ਗਲਤੀ ਤੁਹਾਡੀ ਹੈ?
ਗਲਤੀ ਤਾਂ ਤੁਹਾਡੀ ਹੋਈ ਨਾ, ਇਨਸਾਨ ਦੀ ਹੋਈ, ਬੰਦੇ ਦੀ, ਜਿਹੜਾ ਹਲਕਿਆ ਨਹੀਂ ਹੋਇਆ, ਜਿਹੜਾ ਨੋਰਮਲ ਹੈ। ਜੇ ਉਹ ਕੁੱਤੇ ਦੇ ਭੌਂਕਣ ਦਾ ਜਵਾਬ ਭੌਂਕਣ ਨਾਲ ਦੇਣ ਲੱਗ ਗਿਆ, ਠੀਕ ਆ, ਤਾਂ ਫਿਰ ਤਾਂ ਲਾਈਕ ਫਿਰ ਅਸੀਂ ਕਹਾਂਗੇ ਵੀ ਬੰਦਾ ਹੀ ਬੇਵਕੂਫ ਹੈ ਇਹ। ਕੁੱਤਾ ਤਾਂ ਆਪਣਾ ਕੰਮ ਕਰ ਰਿਹਾ, ਕੁੱਤੇ ਦਾ ਕੰਮ ਹੈ ਭੌਂਕਣਾ। ਉਹ ਜਿਹੜੇ ਟਰੋਲ 'ਚ ਘੁੰਮ ਰਹੇ ਨੇ ਕੁੱਤੇ ਨੇ, ਉਹਨਾਂ ਦਾ ਕੰਮ ਹੈ ਇਹ, ਉਹਨਾਂ ਨੂੰ ਕੰਮ ਤੇ ਲਾਇਆ ਹੋਇਆ। ਤੁਸੀਂ ਜੇ ਉਹਨੂੰ ਉੱਦਾਂ ਹੀ ਰਿਸਪੌਂਸ ਕਰੋਗੇ, ਯੂ ਹੈਵ ਟੂ ਫਿਗਰ ਆਊਟ ਅ ਡਿਫਰੈਂਟ ਰਿਸਪੌਂਸ। ਠੀਕ ਹੈ, ਸਾਇਲੈਂਸ ਇਜ਼ ਵਨ ਰਿਸਪੌਂਸ, ਟੇਕਿੰਗ ਸਮ ਐਕਸ਼ਨ ਇਜ਼ ਅਨਦਰ ਰਿਸਪੌਂਸ। ਠੀਕ ਹੈ, ਜਥੇਬੰਦ ਹੋ ਕੇ ਜਿੱਦਾਂ ਆਪਾਂ ਇੱਥੇ ਗੱਲ ਕਰ ਰਹੇ ਹਾਂ ਕਿ ਭਾਈ ਇਹ ਚੱਲ ਰਿਹਾ ਹੈ, ਵੀ ਹੈਵ ਟੂ ਫਿਗਰ ਸਮਥਿੰਗ ਆਊਟ, ਇਹਦਾ ਰਿਸਪੌਂਸ। ਬਟ ਉਹਦਾ ਜਵਾਬ ਦੇਣਾ, ਇਹ ਮੈਂ ਤਾਂ ਨਾਟ ਟੂ ਯੂ, ਆਈ ਐਮ ਜਸਟ ਟਾਕਿੰਗ ਇਨ ਜਨਰਲ, ਤਾਂ ਇਹ ਸਿੱਖਾਂ ਦਾ ਕੰਮ ਨਹੀਂ ਹੈਗਾ। ਉਹ ਹਲਕੇ ਹੋਏ ਕੁੱਤਿਆਂ ਤੇ ਵਾਪਸ ਭੌਂਕਣ ਲੱਗ ਜਾਓ, ਬਹੁਤ ਵੱਡੀ ਬੇਵਕੂਫੀ ਹੈ ਇਹ। ਜਿਹੜੇ ਕਈ ਵਾਰ ਇੱਥੇ ਮੈਂ ਦੇਖਿਆ ਆਪਣੇ ਬੱਚੇ ਨਾ, ਯੰਗ ਹੈ ਤੁਸੀਂ, ਤੇ ਤੁਸੀਂ ਉਹ ਈਗੋ 'ਚ ਆ ਕੇ ਉਹਨੂੰ ਇੰਗੇਜ ਕਰ ਲੈਂਦੇ ਆ ਟਰੋਲਾਂ ਨੂੰ। ਉਹ ਦੈਟ ਇਜ਼ ਨਾਟ ਡਨ, ਕਰਨਾ ਵੀ ਨਹੀਂ ਚਾਹੀਦਾ। ਤੇ No, Praji, I ignore, like so many times I ignore, but someone did really bad with me on try me back, like things happen, phone call and email, whatever. Level, like this is quite disappointing. Like when I send a screenshot, I send everything there. It's just like same like whatever happening by Nijjer, like like they have evidence, they have everything, but they can't do anything. I don't know why it's happening. So it's like reporting is not doing anything as well. Like now I just give it up. I'm not gonna report anyone. Whatever happens, like we want to speak and that's it. That's it. ਚਲੋ ਠੀਕ ਆ, ਕੋਈ ਗੱਲ ਨਹੀਂ, ਬਹੁਤ ਵਧੀਆ। ਤੇ ਆਪਾਂ ਇੱਕ ਦੋ ਮੇਰੇ ਕੋਲ ਹੋਰ ਸਪੀਕਰ ਆ ਰਹੇ ਨੇ, ਤੇ ਮੈਂ ਲਈ ਲੈਂਦਾ ਉਹਨਾਂ ਨੂੰ। ਤੇ ਹਾਂ, ਤੇ ਟਾਈਮ ਵੀ ਕਾਫੀ ਹੋ ਗਿਆ, ਬਟ ਹੋਪਫੁਲੀ ਮਾਈ ਪਰਪਸ, ਜਿਹੜਾ ਮੇਰਾ ਪਰਪਸ ਸੀ ਨਾ ਇਸ ਸਪੇਸ ਦਾ, ਉਹ ਸੀ ਕਿ ਵੀ ਭਾਈ ਮੈਂ ਦੇਖ ਰਿਹਾ ਕਿ ਇੰਟਰਨੈਟ ਤੇ ਨਾ ਇੱਥੇ ਬੜੇ ਹੀ ਲੋਕ ਗੁੰਮਰਾਹ ਕਰ ਰਹੇ ਨੇ, ਜਾਂ ਗਲਤ ਚੀਜ਼ਾਂ ਫੈਲਾਈ ਜਾਂਦੇ। ਉੱਥੇ ਕੋਈ ਨਵਾਂ ਬੰਦਾ ਆ ਜਾਂਦਾ, ਉਹ ਵੀ ਇਹੀ ਸੋਚਦਾ ਅੱਛਾ ਇੱਦਾਂ ਹੀ ਹੋਣੀਆਂ ਚੀਜ਼ਾਂ, ਇੱਦਾਂ ਨਹੀਂ ਹੈਗੀਆਂ। ਮੇਰੀ ਅਸੈਸਮੈਂਟ ਵੱਖਰੀ ਹੈ, ਮੈਂ ਆਪਣੀ ਅਸੈਸਮੈਂਟ ਤੁਹਾਡੇ ਨਾਲ ਸਾਂਝੀ ਕਰ ਲਈ। ਤੇ ਜਿੱਦਾਂ ਮੈਂ ਸੋਚਦਾ ਹਾਂ, ਮੇਰੀ ਅਸੈਸਮੈਂਟ ਤੇ ਯਕੀਨ ਨਾ ਕਰੋ, ਆਪਣਾ ਦਿਮਾਗ ਆਪ ਲਾਓ, ਤੇ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਪੜ੍ਹੋ ਧਿਆਨ ਨਾਲ। ਜਸਟ ਬਿਕੋਜ਼ ਕੋਈ ਬੜਾ ਬੰਦਾ ਆ ਕੇ ਉੱਥੇ ਕਹਿ ਦਿੰਦਾ ਕਿ ਚੀਜ਼ਾਂ ਇੱਦਾਂ ਹੀ ਆ, ਬੜੇ ਕੌਨਫੀਡੈਂਸ ਜੀ, ਆਏ ਆ ਜੀ, ਫਲਾਣਾ ਜੀ, ਹੁੱਲੜਬਾਜੀ ਜੀ ਕਰਕੇ ਆਏ ਹੋਏ ਜੀ, ਅਮਰੀਕਾ ਸਾਡੀ ਜੇਬ 'ਚ ਹੈ ਜੀ, ਅਸੀਂ ਅਮਰੀਕਾ ਦੇ ਐਂ ਕਰ ਦਾਂਗੇ, ਇੰਡੀਆ ਅਸੀਂ ਢਾਹ ਲਿਆ ਜੀ। ਠੀਕ ਆ, ਮੇਰੀ ਨਜ਼ਰ 'ਚ ਤਾਂ ਐਵੀਡੈਂਸ ਕਿਤੇ ਹੋਰ ਨੂੰ ਚੱਲਿਆ ਆ, ਤੇ ਗੱਲਾਂ ਕੁਛ ਹੋਰ ਨੇ। ਤੇ ਐਨੀਵੇਜ਼ ਉੜੀਸਾ ਭੈਣ ਆਈ, ਉੜੀਸਾ ਜੀ ਤੁਸੀਂ ਕੋਈ ਗੱਲ ਕਰਨੀ ਤੇ ਫਿਰ ਕਰੀਏ, ਫਿਰ ਨਹੀਂ ਤਾਂ ਮੈਂ ਕਲੋਜ਼ ਕਰ। ਹਾਂਜੀ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤਾਂ ਸਿਰਫ ਇਹੀ ਕਹਿਣਾ ਸੀਗਾ ਕਿ ਤੁਹਾਨੂੰ ਆਪਾਂ ਰਿਕੁਐਸਟ ਕਰੀਏ ਵੀ ਜਿੱਦਾਂ ਕਲੱਬ ਹਾਊਸ ਤੇ ਪ੍ਰਾਈਵੇਟ ਰੂਮ ਬਣਦੇ ਸੀ, ਸਾਨੂੰ ਪ੍ਰਾਈਵੇਟ ਰੂਮ ਬਣਾਉਣ ਲਈ ਇੱਥੇ ਵੀ ਆਪਸ਼ਨ ਦਿੱਤੀ ਜਾਵੇ, ਕਿਉਂਕਿ ਅਸੀਂ ਸਾਰੇ ਜਿਹੜੇ ਹੈਗੇ ਗੱਲਾਂ ਕਰਦੇ ਹਾਂ ਅਸੀਂ ਓਪਨਲੀ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਵੀ ਪਤਾ ਵਿੱਚ ਬੈਠੇ। ਤੇ ਨੰਬਰ 2 ਦੇ ਉੱਤੇ ਮੈਨੂੰ ਲੱਗਦਾ ਵੋਟਸ ਪੈਣੀਆਂ ਨੇ, ਤੇ ਪੌਪ ਹੋ ਗਏ ਬੰਦੇ ਉਹਨਾਂ ਨੇ, ਤੇ ਹੁਣੇ ਵੋਟਸ ਪੈਣੀਆਂ ਨੇ ਮੇਰੇ ਖਿਆਲ 'ਚ ਸਾਰਾ ਕੁਛ। ਇਸ ਕਰਕੇ ਆਪਾਂ ਨੂੰ ਲੱਗ ਰਿਹਾ ਕਿ ਰੁਕਿਆ ਜਿਹਾ ਪਿਆ ਆ। ਤੇ ਜਦੋਂ ਵੋਟਸ ਤੋਂ ਬਾਅਦ, ਤੇ ਤੁਹਾਡੀ ਗੱਲ ਹਰਜੀਤ ਵਿੱਚ ਬਿਲਕੁਲ ਸੱਚੀ ਆ, ਉਹਨਾਂ ਨੇ ਹਰ ਆਫਿਸ ਦੇ ਵਿੱਚ ਕੈਮਰੇ ਵਾਂਗੂ ਬੰਦੇ ਬਿਠਾਏ ਹੋਏ ਨੇ, ਜਿੱਦਾਂ ਪੰਜਾਬ 'ਚ ਬਿਠਾਏ ਆ ਨਾ, ਹਰੇਕ ਆਫਿਸ ਦੇ ਵਿੱਚ ਬਿਠਾਇਆ ਹੋਇਆ ਹੁੰਦਾ। ਜਿੱਦਾਂ ਅਰੂਸਾ ਬਿਠਾਈ ਸੀ ਉਹਦੇ ਉੱਤੇ, ਭੇੜੀ ਪਜਾਮੀ ਦੇ ਉੱਤੇ ਉਹਦੀ ਗਰਲਫ੍ਰੈਂਡ ਬਣਾ ਕੇ, ਜਦ ਕਿ ਉਹ ਗਰਲਫ੍ਰੈਂਡ IS ਦੀ ਸੀਗੀ। ਤੇ ਇੱਧਰ ਹਾਂਜੀ, ਇਹਨੇ ਉਹ ਪੰਜਾਬ ਦੇ ਵਿੱਚ ਬੰਦੇ ਪਲਾਟ ਕਰਨੀ ਸੀਗੀ। ਉਸ ਤੋਂ ਬਾਅਦ ਫਿਰ ਉਹ ਦੁਬਈ ਬਿਠਾਈ, ਔਰ ਉਹ ਇੰਟਰਨੈਸ਼ਨਲ ਲੈਵਲ ਤੇ ਬੰਦੇ ਬਿਠਾ ਰਹੀ ਆ। ਉਧਰੋਂ ਇਲੀਗਲੀ ਕੱਢ ਰਹੀ ਆ, ਉਹ ਬੁਰਜ ਖਲੀਫਾ ਵਿੱਚ ਬੈਠੀ ਹੋਈ, ਉਹਨੇ ਆਫਿਸ ਖੋਲਿਆ ਹੋਇਆ। ਹੁਣ ਉਹਦੀ ਜਿਹੜੀ ਪ੍ਰਮੋਸ਼ਨ ਹੋ ਗਈ ਹੈ, ਜਿਵੇਂ ਉਹ ਪੰਜਾਬ ਦੇ ਵਿੱਚ ਬੰਦੇ ਪਲਾਟ ਕਰਕੇ ਗਈ ਭੇੜੀ ਪਜਾਮੀ ਦੇ ਨਾਲ ਰਲ ਕੇ, ਤੇ ਉੱਥੇ ਸੂਟਕੇਸ ਲੈ ਕੇ, ਇੱਕ ਬੰਦੇ ਦਾ ਇੱਕ ਸੂਟਕੇਸ ਪੈਸਿਆਂ ਦਾ, ਤੇ ਉਹਨੇ ਸਾਰੀ ਰੈਂਸਮ ਚਾਰਜ ਕੀਤੀ ਹੈ ਬੰਦੇ ਇਨਵੋਲਵ ਦੇ, ਹਰ ਇੱਕ ਆਫਿਸ 'ਚ, ਹਰ ਇੱਕ ਸਕੂਲ 'ਚ, ਹਰ ਇੱਕ ਯੂਨੀਵਰਸਿਟੀ 'ਚ, ਹਰ ਇੱਕ ਕਾਲਜ, ਹਰ ਸਿੱਖ ਦੀ ਆਰਗੇਨਾਈਜੇਸ਼ਨ ਦੇ ਵਿੱਚ ਸੇਮ ਚੀਜ਼ ਹੁਣ ਵਰਲਡ ਲੈਵਲ ਤੇ ਹੋ ਰਹੀ ਆ। ਤੇ ਵਰਲਡ ਲੈਵਲ ਤੇ ਤੁਸੀਂ ਇਹ ਦੇਖ ਲਓ ਵੀ ਜਦੋਂ ਤਾਂ ਭੇਡੀ ਪਜਾਮੀ ਉਤਾਰਿਆ ਹੋਇਆ ਵਾ, ਉਹ ਐਵੇਂ ਨਹੀਂ ਉਤਾਰਿਆ ਹੈਗਾ। ਉਹਨੂੰ ਬੀਜੇਪੀ ਦੇ ਵਿੱਚ, ਕਿਉਂਕਿ ਕਾਣਾ ਕਰਕੇ ਹਰ ਬੰਦੇ ਨੂੰ ਕਾਣਾ ਕਰਕੇ ਰਲਾਇਆ ਜਾਂਦਾ, ਉਹ ਕਾਣਾ ਕਰਕੇ ਰਲਾਇਆ ਗਿਆ, ਤੇ ਕਾਣਾ ਕਰਕੇ ਰਲਾ ਕੇ ਤੇ ਹੁਣ ਉਹਨੂੰ ਪ੍ਰਮੋਸ਼ਨ ਦੇ ਦਿੱਤੀ ਦੂਜੀ ਨੂੰ।
ਹਨਾ, ਤੇ ਉਹਨੂੰ ਪ੍ਰਮੋਸ਼ਨ ਦੇ ਕੇ ਤੇ ਹੁਣ ਉਹਨੂੰ ਬਿਠਾਇਆ ਹੈ ਬੁਰਜ ਖਲੀਫਾ ਦੇ ਵਿੱਚ। ਹੁਣ ਉਹ ਸਾਰੇ ਜਿੰਨੇ ਬੰਦੇ RSS ਦੇ ਸਾਰੇ ਕੱਢ ਕੇ ਬਾਹਰਲੀ ਕੰਟਰੀਜ਼ ਦੇ ਵਿੱਚ ਡਿਪਲੋਏ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਆਉਣ ਦੇ ਸਮੇਂ ਦੇ ਵਿੱਚ ਵੋਟਰ ਬਣ ਜਾਣਾ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀਆਂ ਪਾਰਲੀਮੈਂਟ ਤੇ ਕਬਜ਼ਾ ਹੋਣਾ, ਫਿਰ ਜਮਾ ਇੰਡੀਆ ਬਣ ਜਾਣਾ ਪੂਰੇ ਵਰਲਡ ਨੇ। ਇਹ ਗੱਲ ਮੇਰੀ ਯਾਦ ਰੱਖਿਓ। ਤੇ ਜੇ ਮੰਨ ਲਓ ਵਰਲਡ ਕੋਈ ਐਕਸ਼ਨ ਲੈਂਦਾ ਆ ਹਾਲੇ ਜਿਵੇਂ 2-4 ਸਾਲ ਦੇ ਵਿੱਚ, ਜਾਂ ਆਹ ਵੋਟਸ ਦੇ ਵਿੱਚ ਕੋਈ ਚੰਗੇ ਬੰਦੇ ਆਉਂਦੇ ਨੇ ਨੇਟੋ ਦੇ ਵਿੱਚ ਐਟਲੀਸਟ, ਤਾਂ ਫਿਰ ਗੇਮ ਪੱਟ ਸਕਦੀ ਹੈ, ਅਦਰਵਾਈਜ਼ ਗੇਮ ਗੋਨ ਆ। ਹਾਂਜੀ ਹਾਂਜੀ, ਬਹੁਤ ਜੀ। ਆਪਣਾ ਮੈਂ ਤਾਂ ਸਾਨੂੰ ਅਮਰੀਕਾ ਨੂੰ ਵੀ ਹੁਣ ਬਚਾਉਣ ਦੀ ਲੋੜ ਹੈ ਇਹਨਾਂ ਤੋਂ। ਇਹ ਜੋ ਨਿਰਾ ਇੱਕ ਗੰਦੀ ਸੋਚ ਹੈ ਨਾ, ਜੋ ਕਿ ਇਹ ਹੁਣ ਫੈਲਦੀ ਜਾ ਰਹੀ ਵਾਇਰਸ ਦੀ ਤਰ੍ਹਾਂ। ਤੇ ਪਰ ਇਹ ਗੰਦੀ ਸੋਚ ਦਾ ਹਾਂ ਤੇ ਜੀ ਮੈਂ ਆਪਾਂ ਇੱਕ ਨਾ ਉਹ ਕਰ ਸਕਦੇ ਹਾਂ, ਜਿਵੇਂ ਹੁਣ ਮਤਲਬ ਗਰੁੱਪ ਬਣਾ ਸਕਦੇ ਹਾਂ ਜਾਂ ਕੁਛ ਏਦਾਂ ਦਾ। ਆਪਾਂ ਬਹੁਤ ਕੰਸਟਰਕਟਿਵ ਚੀਜ਼ਾਂ ਕਰ ਸਕਦੇ ਹਾਂ, ਜਿਹੜੀਆਂ ਕਿ ਆਪਾਂ ਜੇ ਸਾਨੂੰ ਪਰਮਿਸ਼ਨ ਸਪੇਸ ਬਣਾਉਣ ਦੀ ਵੀ ਹੋਵੇ ਫਿਰ ਈਜ਼ੀ ਹੋ ਜਾਂਦਾ, ਕਿਉਂਕਿ ਹਰ ਇੱਕ ਚੀਜ਼ਾਂ ਜੇ ਤੁਸੀਂ ਲਿਖਦੇ ਹੋ ਨਾ ਬਹੁਤ ਟਾਈਮ ਲੱਗਦਾ ਹੈ, ਤੇ ਉਦੋਂ ਹੀ ਤੁਸੀਂ ਸਾਰੀਆਂ ਗੱਲਾਂ ਲਿਖਦੇ ਲਿਖਦੇ ਵੀ ਭੁੱਲ ਜਾਂਦੇ ਹੋ। ਜਦ ਤੁਸੀਂ ਬੋਲਦੇ ਹੁੰਦੇ ਹੋ ਤੁਸੀਂ ਸਪੌਂਟੇਨੀਅਸਲੀ ਬਹੁਤ ਕੁਛ ਫਲੋ 'ਚ ਬੋਲ ਜਾਂਦੇ ਹੋ, ਤੁਹਾਨੂੰ ਪਤਾ ਵੀ ਹੁੰਦਾ ਵੀ ਆਹ ਚੀਜ਼ ਆ, ਇਹਦਾ ਸੋਲੂਸ਼ਨ ਆ। ਹਨਾ, ਜੇ ਸਾਡੇ ਕੋਲੇ ਪ੍ਰਾਈਵੇਟ ਕਲੋਜ਼ਡ ਸਪੇਸ ਬਣਾਉਣ ਦੀ ਆਪਸ਼ਨ ਆ ਜਾਵੇ, ਫਿਰ ਮੈਨੂੰ ਲੱਗਦਾ ਸਭ ਤੋਂ ਬੈਸਟ ਉਹ ਹੋਊਗਾ। ਫਿਰ ਆਪਾਂ ਏਦਾਂ ਦੇ ਜੈਸ ਵਰਗੇ ਜਾਂ ਹੋਰ ਏਦਾਂ ਦੇ ਲੈ ਕੇ ਹਨਾ ਵਿੱਚ ਮੈਂਬਰਸ, ਤੇ ਫਿਰ ਆਪਾਂ ਬਹੁਤ ਕੰਸਟਰਕਟਿਵ ਕੰਮ ਕਰ ਸਕਦੇ ਹਾਂ, ਕਿਉਂਕਿ ਉਹਨਾਂ ਦਾ ਕੰਮ ਡਿਸਟਰਕਸ਼ਨ ਆ, ਆਪਣਾ ਕੰਮ ਕੰਸਟਰਕਸ਼ਨ ਆ, ਤੇ ਆਪਾਂ ਇਹ ਗੇਮ ਚੱਲਦੀ ਰੱਖਣੀ ਹੈ। ਹਾਂਜੀ ਹਾਂਜੀ, ਨਹੀਂ ਪਰ ਆਪਣਾ ਮੇਨ ਤਾਂ ਜਿਹੜਾ ਕੰਮ ਮੈਂ ਸੋਚ ਰਿਹਾ ਉਹੀ ਹੈ ਕਿ ਵੀ ਹੁਣ ਸਾਨੂੰ ਆਪਣੀ ਪੋਲੀਟੀਸ਼ੀਅਨਾਂ ਤੇ ਸੈਨੇਟਰਸ ਤੇ ਪ੍ਰੈਸ਼ਰ ਬਣਾਉਣਾ ਚਾਹੀਦਾ ਕਿ ਭਾਈ ਇਸ ਦਾ ਅੱਗੇ ਟੇਕ ਇਟ ਟੂ ਦ ਨੈਕਸਟ ਲੈਵਲ। ਤੇ ਦੂਜਾ ਇਹ ਆ ਜੋ ਮੈਂ ਕਿਹਾ, ਗੱਲ ਮੇਰੀ ਵਿੱਚ ਨੂੰ ਰੁਕੀ ਸੀ ਇੱਕ ਵਾਰ, ਕਿ ਸਾਨੂੰ ਐਜੂਕੇਟ ਕਰਨਾ ਚਾਹੀਦਾ। ਐਜੂਕੇਟ ਮਤਲਬ ਕਿ ਦੇਖੋ, ਜੋ ਇੰਡੀਆ ਕੋਈ ਡੈਮੋਕ੍ਰੇਸੀ ਤਾਂ ਹੈ ਨਹੀਂ, ਅਸੀਂ ਜਾਣਦੇ ਹਾਂ, ਪਰ ਦੁਨੀਆ ਨੂੰ ਖਾਸ ਕਰਕੇ ਅਮਰੀਕਾ ਦੀ ਸਟੈਬਲਿਸ਼ਮੈਂਟ ਨੂੰ ਹਾਲੇ ਵੀ ਇਹ ਭੁਲੇਖਾ ਜਿਹਾ ਪਵਾਇਆ ਹੋਇਆ ਹੈ। ਤੇ ਐਜੂਕੇਟ ਕਰਨਾ ਕਿ ਵੀ ਇੰਡੀਆ ਇੱਕ ਰਿਪਰੈਸਿਵ ਰਜੀਮ ਆ, ਤੇ ਇਕੱਲਾ ਰਿਪਰੈਸਿਵ ਰਜੀਮ ਨਹੀਂ ਹੈਗਾ। ਇੰਡੀਆ ਇਜ਼ ਅ ਨੈਸ਼ਨਲ ਸਿਕਿਉਰਿਟੀ ਥ੍ਰੈਟ ਆ ਅਮਰੀਕਾ ਵਾਸਤੇ ਅੱਜ ਦੀ ਡੇਟ ਵਿੱਚ। ਜੋ ਉਹਦੇ ਐਕਸ਼ਨਸ ਨੇ ਉਹਦੇ ਵਾਸਤੇ ਐਜੂਕੇਟ ਕਰਨਾ, ਕਿਉਂਕਿ ਸਾਡੇ ਜਿਹੜੇ ਅਮਰੀਕਨ ਨੇ ਅਸੀਂ ਇਹਨਾਂ ਨੂੰ ਵੰਡਿਆ ਹੋਇਆ ਲੈਫਟ ਤੇ ਰਾਈਟ ਦੀ ਲੜਾਈ ਵਿੱਚ, ਜਦ ਕਿ ਇਹਨਾਂ ਦੇ ਅੰਦਰ ਘੁਸਪੈਠ ਹੋ ਰਹੀ ਆ। ਤੇ ਉਸ ਬਾਰੇ ਐਜੂਕੇਟ ਕਰਨਾ ਉਹਨੂੰ ਬੜੇ ਤਰੀਕੇ ਨਾਲ ਕੀਤਾ ਜਾ ਸਕਦਾ ਆ, ਤੇ ਬੜੇ ਲੋਕ ਕਰਦੇ ਵੀ ਨੇ, ਪਰ ਉਸਨੂੰ ਸੀਰੀਅਸ ਨਹੀਂ ਕਰਨਾ। ਤਾਂ ਪਰ ਮੈਂ ਇਹ ਕਹਾਂਗਾ ਵੀ ਇਹ ਹੁੱਲੜਬਾਜ਼ੀਆਂ ਤੋਂ ਬਾਹਰ ਨਿਕਲੀ ਆਪਾਂ। ਇਹ ਜੋ ਸੋ ਕਾਲਡ ਮੈਂ ਇਹਨੂੰ ਡਿਸਟਰੈਕਸ਼ਨ ਮੰਗਦਾ। ਇਹ ਜੋ ਹਿੰਦੂਆਂ ਨਾਲ ਜਾ ਕੇ ਲੜਨਾ, ਹਿੰਦੂ ਧਰਮ ਤੇ ਅਟੈਕ ਜਾਂ ਕਰਨਾ, ਜਾਂ ਫਿਰ ਉਹਨਾਂ ਦੀ ਨਾ, ਦ ਰੀਅਲ ਇਸ਼ੂ ਇਜ਼ ਸਮਵੇਅਰ ਐਲਸ। ਦ ਰੀਅਲ ਇਸ਼ੂ ਇਜ਼ ਜੋ ਪੀਟਰ ਫਰੈਡਰਿਕ ਕੰਮ ਕਰ ਰਿਹਾ, ਜੋ ਸਾਡੇ ਅੰਡਰ ਘੁਸਪੈਠ ਹੋ ਰਹੀ ਹੈ ਇੱਥੇ। ਤੇ ਉਸਨੂੰ ਠੀਕ ਆ, ਉਹ ਵੀ ਆਪਾਂ ਜੋ ਵੀ ਤੁਸੀਂ ਕਰਦੇ ਰਹੋ, ਪਰ ਥੋੜਾ ਬੈਲੈਂਸ ਕਰੋ ਕੰਮ ਨੂੰ। ਤੇ ਜੋ ਰੀਅਲ ਇਸ਼ੂ ਆ ਨਾ, ਉਹਦੇ ਵੱਲ ਲੈ ਕੇ ਆਓ। ਤੇ ਆਪਾਂ ਜਿਵੇਂ ਕੁਆਇਨ ਨੇ ਕਿਹਾ ਕਿ ਆਪਾਂ ਪ੍ਰੈਸ਼ਰ ਗਰੁੱਪ ਬਣਾ ਕੇ ਹੁਣ ਅਕਾਊਂਟੇਬਿਲਿਟੀ ਵੀ ਮੰਗੀਏ, ਨਾਲ ਦੀ ਨਾਲ ਇਹਨਾਂ ਨੂੰ ਐਜੂਕੇਟ ਵੀ ਕਰੀਏ, ਆਰਟੀਕਲਸ ਲਿਖੀਏ, ਚਾਹੇ ਕੁਛ ਕਰੀਏ। ਮੈਂ ਵੀ ਹੁਣ ਥੋੜਾ ਹੋਰ ਟਾਈਮ ਕੱਢਾਂਗਾ। ਜੋ ਅਮਰੀਕਾ ਦੀ ਜੋ ਵੀ ਕੰਪਰੋਮਾਈਜ਼ ਕੀਤਾ ਜਾ ਰਿਹਾ, ਮੈਂ ਥੋੜਾ ਬਹੁਤ ਸ਼ੁਰੂ ਵੀ ਕੀਤਾ ਸੀ ਇਸ ਤੇ ਕੰਮ ਤੇ, ਕਿ ਵੀ ਵਾਈ ਇੰਡੀਆ ਇਜ਼ ਨੈਸ਼ਨਲ ਸਿਕਿਉਰਿਟੀ ਥ੍ਰੈਟ। ਵੀ ਇੰਡੀਆ ਦੀ ਐਕਚੁਅਲ ਲੌਂਗ ਟਰਮ ਸਟ੍ਰੈਟਜੀ ਕੀ ਹੈ ਇੱਥੇ। ਲੌਂਗ ਟਰਮ ਸਟ੍ਰੈਟਜੀ ਇੰਡੀਆ ਇਜ਼ ਨਾਟ ਬੀਇੰਗ ਫ੍ਰੈਂਡਲੀ ਟੂ ਅਮਰੀਕਾ। ਦੇ ਡੋਂਟ ਸੀ ਅਮਰੀਕਾ ਐਜ਼ something to be emulated. They see America as something to be conquered and brought down. ਤੇ ਉਹ ਸਾਡੀ ਐਸਟੈਬਲਿਸ਼ਮੈਂਟ ਨੂੰ ਪਤਾ ਹੀ ਨਹੀਂ ਹੈ ਹਲੇ ਉਹ ਥਾਟ ਪ੍ਰੋਸੈਸ ਦਾ। ਉਹ ਸੋਚਦੇ ਨੇ ਜੀ ਹਾਂ, ਉਹ ਇੱਥੇ ਇੰਜੀਨੀਅਰਾਂ ਨੂੰ ਦੇਖ ਲੈਂਦੇ ਨੇ ਤੇ ਉਹ ਕਹਿੰਦੇ ਨੇ ਜੀ ਕਿ ਬੜੇ ਵਧੀਆ ਲੋਕ ਨੇ। ਤਾਂ ਲੋਕ ਤਾਂ ਸਾਰੇ ਵਧੀਆ ਨੇ, ਇੰਡੀਆ ਦੇ ਲੋਕ ਥੋੜੀ ਮਾੜੇ ਨੇ, ਪਰ ਇੰਡੀਆ ਦਾ ਰਜੀਮ ਹੈ ਦਾ ਡਿਫਰੈਂਟ ਥਾਟ ਪ੍ਰੋਸੈਸ, ਤੇ ਉਹ ਹਲੇ ਇਹਨਾਂ ਨੂੰ ਸਮਝ ਨਹੀਂ ਆਇਆ ਹੈਗਾ। ਤੇ ਆਪਣੇ ਨਾਲ ਕੋਈ ਕ੍ਰਿਪਟੋ ਜੀ ਜੁੜੇ ਨੇ। ਹਾਂਜੀ, ਕ੍ਰਿਪਟੋ ਜੀ ਕਰ ਲਓ ਤੁਸੀਂ ਗੱਲ, ਕ੍ਰਿਪਟੋ ਗੁਰੂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਆਈ ਸੀ ਨਾ ਉਹਨੇ ਉਦੋਂ ਪਹਿਲਾਂ, ਕੋਈ 2 ਸਾਲ ਪਹਿਲਾਂ, ਉਹ ਕਹਿ ਰਹੀ ਸੀ ਕਿ ਕੀ ਕਰੀਏ। ਤੇ ਮੈਨੂੰ ਇੱਕ ਆਇਆ ਸੀ ਕਿ ਜੇ ਹਿੰਦੂਆਂ ਨੂੰ 900 ਸਾਲ ਲੱਗੇ ਆਜ਼ਾਦੀ ਲੈਣ ਵਿੱਚ ਨਾ, ਉਹ ਲੜਦੇ ਰਹੇ, ਜੋ ਮਰਜ਼ੀ ਹੈ ਉਹਨਾਂ ਦਾ, ਜੋ ਮਰਜ਼ੀ ਕੀਤਾ, ਤੇ ਸਾਡੀ ਹੁਣ ਆਜ਼ਾਦੀ ਦੀ ਲੜਾਈ ਆ, ਸਾਨੂੰ ਹਨਾ ਜਿੰਨਾ ਹੋ ਸਕੇ ਲੰਬੀ ਚੱਲਣੀਆਂ ਨੇ ਲੜਾਈਆਂ, ਕਿਉਂਕਿ ਹੋ ਸਕਦੀਆਂ ਹਾਲਾਤ ਦੇ ਹਿਸਾਬ ਨਾਲ ਕੀ ਬਦਲਦੇ ਨੇ। ਇਹ ਲੜਾਈ ਨੂੰ ਸਾਨੂੰ ਇੱਕ ਲੰਬੀ ਖਿੱਚ ਕੇ ਜਿੰਨਾ ਵੀ ਹੋ ਸਕੇ ਅਸੀਂ ਕਰਨਾ ਚਾਹੀਦਾ। ਤੇ ਦੂਜਾ, ਇੱਕ ਫ੍ਰੈਂਚ ਰੈਵੋਲੂਸ਼ਨ ਦੇ ਅੰਦਰ ਇੱਕ ਨਾਰਾ ਦਿੱਤਾ ਗਿਆ ਸੀ ਕਿ ਜਿਹੜੇ ਜਵਾਨ ਨੇ ਉਹ ਫਰੰਟ ਤੇ ਲੜਨਗੇ, ਜਿਹੜੀ ਔਰਤਾਂ ਉਹਨਾਂ ਵਾਸਤੇ ਡਰੈਸ ਬਣਾਉਣਗੀਆਂ, ਜਿਹੜੇ ਬੁੜੇ ਨੇ ਮਤਲਬ ਕਿ ਜਿਹੜੇ ਨਹੀਂ ਲੜ ਸਕਦੇ ਉਹ ਨੁੱਕਰਾਂ ਦੇ ਬਹਿ ਕੇ ਮਤਲਬ ਕਿ ਫ੍ਰੈਂਚ ਰੈਵੋਲੂਸ਼ਨ ਦੀਆਂ ਗੱਲਾਂ ਕਰਨਗੇ, ਆਪਣਾ
ਤੇ ਜਿੱਦੀ ਸਾਡੀ ਸਮਰੱਥਾ ਹੋਵੇ ਉਸ ਹਿਸਾਬ ਨਾਲ ਅਸੀਂ ਕੰਮ ਕਰ ਸਕਦੇ ਹਾਂ। ਜਿੰਨਾ ਚਲੋ ਸਮਝਦੇ ਹਾਂ ਇਨਸਾਨੀਅਤ ਹੈਗੀ ਵੀ ਹਰ ਟਾਈਮ ਤੁਸੀਂ ਇਸ ਮੋੜ ਤੇ ਨਹੀਂ ਕਹਿ ਸਕਦੇ, ਪਰ ਜਿੰਨਾ ਸੇਵਾ ਪੁੱਗਦੀ ਆ ਨਾ, ਕਹਿਣਾ ਜਿੰਨੀ ਸੇਵਾ ਲੱਗਦੀ ਹੈ ਉਨੀ ਸੇਵਾ ਤੁਹਾਨੂੰ ਲੈਣੀ ਚਾਹੀਦੀ ਆ। ਜੇ ਤੁਸੀਂ ਲਿਖ ਸਕਦੇ ਹੋ ਲਿਖੋ, ਜਿੰਨਾ ਤੁਸੀਂ ਲੱਗ ਸਕਦੇ ਹੋ। ਅੱਜ ਤੁਹਾਡਾ ਮੂਡ ਘੱਟ ਆ, ਤੁਸੀਂ ਘੱਟ ਕਰ ਸਕਦੇ ਹੋ, ਕੱਲ ਜ਼ਿਆਦਾ ਹੈਗਾ, ਕੱਲ ਸਮਰੱਥਾ ਤੁਹਾਡੀ ਜ਼ਿਆਦਾ ਹੋ ਜਾਂਦੀ ਹੈ। ਤੇ ਇਹ ਲੜਾਈ ਸਾਨੂੰ ਆਪਣੇ ਆਪ ਦਾ ਕਰੈਕਟਰ ਸੁਧਾਰਦੀ ਹੈ। ਜਦੋਂ ਤੁਸੀਂ ਸਹੀ ਦੇ ਨਾਲ ਖੜਦੇ ਹੋ, ਤੁਹਾਡਾ ਆਪਣਾ ਇੱਕ ਕਰੈਕਟਰ ਚ ਨਿਖਾਰ ਆਉਂਦਾ ਹੈ, ਤੁਹਾਡੀ ਆਪਣੀ ਸੋਚ। ਨਹੀਂ ਤਾਂ ਤੁਸੀਂ ਪੈਸਿਵ ਜੇ ਰਹੀ ਜਾਓ ਤਾਂ ਇੰਡੀਅਨ ਤਾਂ ਹੀ ਤਾਂ ਹੈਗੇ ਨੇ, ਨਾ ਪੈਸਿਵ ਰਹਿੰਦੇ ਨੇ ਨਾ, ਤਾਂ ਉਹ ਪੈਸਿਵਨੈਸ ਇਜ਼ ਮੋਰ ਡਿਫਿਕਲਟ ਦੈਨ ਫਾਈਟਿੰਗ ਫॉर योर ਰਾਈਟ, ਫਾਈਟਿੰਗ ਫॉर ਸਮਥਿੰਗ ਵਿਚ ਯੂ ਬਲੀਵ ਇਨ। ਤੇ ਤੁਹਾਨੂੰ ਆਪਣਾ ਇਹ ਕਰੈਕਟਰ ਨੂੰ ਇੱਕ ਜੱਜ ਸਹੀ ਰੱਖਦਾ ਹੈ ਹਮੇਸ਼ਾ ਨਾ, ਤੇ ਉਹ ਤੁਹਾਡਾ ਅਪਰਾਈਟ ਰਹਿੰਦੇ ਨੇ। ਤੁਸੀਂ ਪੁਰੇਂਗੇ ਤੇ ਮੈਂ ਇੰਡੀਆ 'ਚ ਹੀ ਰਹਿੰਦਾ, ਬੈਂਗਲੋਰ 'ਚ ਰਹਿ ਰਿਹਾ, ਤੇ ਤੁਸੀਂ ਇੱਕ ਸਿੱਖਾਂ ਨਾਲ ਮਿਲ ਕੇ ਜਾਂ ਸਿੰਘਾਂ ਦਾ ਜਾਂ ਲਾਲੇ ਕੁਛ ਹੋਰ ਕਬੀਲੇ ਨੇ ਜਿਨ੍ਹਾਂ ਨਾਲ ਤੁਸੀਂ ਮਿਲ ਕੇ ਤੁਹਾਨੂੰ ਅੱਛਾ ਫੀਲ ਆਉਂਦਾ ਹੈ, ਕਿਉਂਕਿ ਉਹ ਅਪਰਾਈਟ ਤੇ ਸਿੱਧੀ ਗੱਲ ਕਰਦੇ ਨੇ। ਤੇ ਬਾਕੀਆਂ 'ਚ ਇੱਕ ਮਰਿਆ ਜਿਹਾ ਕਰੈਕਟਰ ਤੇ ਇੱਕ ਮਰੇ ਜਿਹੇ ਬੰਦੇ ਦੀ ਤੁਹਾਨੂੰ ਹਮੇਸ਼ਾ ਦਿਖਦੀ ਹੈ ਜ਼ਿਆਦਾਤਰ, ਕਿਉਂਕਿ ਅੰਦਰੋਂ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਕਿ ਸਹੀ ਆ, ਸਹੀ ਨੂੰ ਸਹੀ ਆ, ਗਲਤ ਨੂੰ ਗਲਤ ਕਹਿਣਾ ਵਾ ਉਹਨਾਂ 'ਚ ਹਿੰਮਤ ਹੈਗੀ। ਤੇ ਇਹੀ ਕੁਛ ਮੈਂ ਕਹਿਣਾ ਚਾਹੁੰਦਾ ਸੀ, ਜਿੰਨਾ ਹੋ ਸਕੇ ਉਹਨਾਂ ਆਪਣਾ ਸੇਵਾ ਲਾਓ ਤੇ ਅੱਗੇ ਰੱਬ ਨੇ ਮਹਾਰਾਜ ਨੇ ਜੋ ਕਰਨਾ ਉਹਨੇ ਕਰਨਾ। ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ ਬੰਦਾ ਆਂਦਾ ਦੋ ਪੈਰਾਂ ਤੇ ਆ, ਸਿੱਖੀ ਛਾਈ ਮਹਾਰਾਜ ਦੱਸਦੇ ਨੇ। ਇਹ ਜੋ ਹਾਰ ਜਿੱਤ ਹੁੰਦੀ ਹੈ ਨਾ, ਇਹ ਸਾਡੀ ਇੰਟਰਸਟ ਨਹੀਂ ਹੁੰਦੀ ਖਾਸ। ਸਾਡੀ ਡਿਊਟੀ ਹੁੰਦੀ ਆ ਕਿ ਇਹ ਡਿਸਾਈਡ ਕਰਨਾ ਕਿ ਅਸੀਂ ਗਲਤ ਨਾਲ ਖੜਨਾ ਕਿ ਸਹੀ ਨਾਲ ਖੜਨਾ। ਸਾਡੀ ਡਿਊਟੀ ਉੱਥੇ ਪੂਰੀ ਹੋ ਜਾਂਦੀ ਹੈ ਜਦ ਤੁਸੀਂ ਸਹੀ ਨਾਲ ਖੜ ਜਾਂਦੇ ਹੋ। ਠੀਕ ਹੈ, ਹਾਰ ਜਿੱਤ ਕੀ ਹੈ, ਇਹ ਦੁਨੀਆ ਮਹਾਰਾਜ ਦੇ ਹੱਥ 'ਚ। ਇਹ ਚੀਜ਼ਾਂ ਦੀ ਟੈਨਸ਼ਨ ਨਹੀਂ ਲਈਦੀ ਹੁੰਦੀ, ਜਿਵੇਂ ਜੈਸ ਭੈਣ ਕਹਿੰਦੀ ਮੈਂ, ਉਹ ਦੈਟ ਇਜ਼ ਨਾਟ ਆਵਰ ਪ੍ਰੋਬਲਮ। ਹਾਰ ਜਿੱਤ ਮਹਾਰਾਜ ਦੇ ਹੱਥ 'ਚ ਹੁੰਦੀ ਹੈ। ਖੇਡ ਇੰਨਾ, ਜੇ ਤੁਸੀਂ ਗੁਰਬਾਣੀ ਪੜ੍ਹਦੇ ਹੋ ਤਾਂ ਤੁਹਾਨੂੰ ਪਤਾ ਕਿ ਭਈ ਇਹ ਦੁਨੀਆ ਇੰਨੀ ਵਿਸ਼ਾਲ ਆ, ਯੂਨੀਵਰਸ ਐਡਾ ਵਿਸ਼ਾਲ ਆ, ਉਹਦੇ 'ਚ ਅਸੀਂ ਨਿੱਕੇ ਜਿਹੇ ਹਾਂ। ਤਾਂ ਇਹ ਚੀਜ਼ਾਂ ਨੂੰ ਹਾਰਟ ਨੂੰ ਨਹੀਂ ਲਾਈਦਾ। ਪਰ ਜੋ ਤੁਹਾਡੀ ਮੇਨ ਅਸਲ ਲੜਾਈ ਹੈ ਨਾ, ਉਹ ਸਾਡੇ ਜ਼ਮੀਰ ਦੀ ਲੜਾਈ ਆ। ਜ਼ਮੀਰ ਤੁਸੀਂ ਆਪਣਾ ਜਿੰਦਾ ਰੱਖਣਾ। ਬੰਦੇ ਦੀ ਲਾਈਫ 'ਚ ਸਕਸੈਸ, ਹੁਣ ਮੇਰਾ ਲਾਈਫ 'ਚ ਕਾਫੀ ਐਕਸਪੀਰੀਅੰਸ ਹੋ ਗਿਆ, ਸੋ ਆਈ ਫੀਲ ਐਲੀਜੀਬਲ ਟੂ ਗਿਵ ਐਡਵਾਈਸ। ਜੀਵਨ ਦੀ ਜੇ ਤੁਸੀਂ ਸਕਸੈਸ ਕਰਨਾ ਨਾ, ਜਿਹੜੇ ਤੁਸੀਂ ਯੰਗ ਬੱਚੇ ਆ, ਕੋਈ ਵੀ ਹੈ, ਕਿਸੇ ਵੀ ਧਰਮ ਨੂੰ ਫੋਲੋ ਕਰੇ, ਧਰਮ ਕੋਈ ਵੀ ਫੋਲੋ ਕਰ ਲਓ, ਉਹਦੇ 'ਚ ਤੁਹਾਡੀ ਚੋਇਸ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਆ, ਤੁਸੀਂ ਲਾਈਫ 'ਚ ਸਕਸੈਸਫੁਲ ਤਦੇ ਹੋਵੋਗੇ ਜਦ ਤੁਸੀਂ ਆਪਣੀ ਵੈਲਿਊਜ਼ ਡਿਸਾਈਡ ਕਰੋਗੇ ਤੇ ਆਪਣੇ ਜ਼ਮੀਰ ਨੂੰ ਜ਼ਿੰਦਾ ਰੱਖੋਗੇ। ਦੈਟ ਇਜ਼ ਦਾ ਓਨਲੀ ਗੁੱਡ ਵੇ ਟੂ ਲਿਵ ਲਾਈਫ ਐਂਡ ਬੀ ਸਕਸੈਸਫੁਲ ਇਨ ਲਾਈਫ। ਤੁਸੀਂ ਜਿੱਦਣ ਤੁਹਾਨੂੰ ਨਹੀਂ ਪਤਾ ਨਾ ਤੁਹਾਡੀ ਵੈਲਿਊਜ਼ ਕੀ ਨੇ ਤੇ ਕਿੱਥੇ ਉਹ ਵੈਲਿਊਜ਼ ਦੀ ਲਕੀਰ ਹੈ, ਤੇ ਫਿਰ ਤੁਸੀਂ ਇੱਕ ਇੱਕ ਕਹਿ ਲਓ, ਇੱਕ ਰੂਟਲੈਸ ਜੀ ਇੱਕ ਸ਼ਾਖ ਹੈ, ਜਿੱਥੇ ਵੀ ਉੱਡ ਜਾਂਦੀ, ਜਿੱਧਰ ਨੂੰ ਹਵਾ ਚੱਲਦੀ ਉੱਧਰ ਨੂੰ ਤੁਸੀਂ ਉਡੋਗੇ, ਤੇ ਫਿਰ ਤੁਸੀਂ ਲਾਈਫ ਨੂੰ ਸਕਸੈਸ ਨਹੀਂ ਕਰ ਸਕਦੇ। ਤੇ ਲਾਈਫ ਨੂੰ ਸਕਸੈਸ ਤੇ ਸਿੱਖੀ ਜਾ ਕੇ ਕਿਉਂ ਇੰਨਾ ਲੋਕ ਕਹਿ ਲਓ ਉਹੀ ਲੋਕ ਆ ਆਪਾਂ। ਠੀਕ ਹੈ, ਸਿੱਖੀ ਦਾ ਕੀ ਅਸਰ ਹੁੰਦਾ? ਤੁਸੀਂ ਦੇਖੋ, ਜਿਹੜੇ ਗੁਰਬਾਣੀ ਪੜ੍ਹਨ ਲੱਗ ਜਾਂਦੇ ਨੇ, ਮਹਾਰਾਜ ਨਾਲ ਸੱਚੀ ਜੁੜ ਜਾਂਦੇ ਨੇ, ਉਹ ਕਿੰਨਾ ਉਹਨਾਂ 'ਚ ਠਹਿਰਾ ਆ ਜਾਂਦਾ। ਅਸੀਂ ਕਹਿੰਦੇ ਬੰਦਾ ਗੁਰਮੁਖ ਹੋ ਗਿਆ, ਉਹ ਹੈ ਹੀ ਇਹੀ, ਕਿਉਂਕਿ ਤੁਸੀਂ ਉਹ ਵੈਲਿਊਜ਼ ਨੂੰ ਅਡਾਪਟ ਕਰ ਲੈਂਦੇ। ਜੋ ਵੈਲਿਊਜ਼ ਨੂੰ ਅਡਾਪਟ ਕਰ ਲਈਆਂ, ਜੋ ਮਹਾਰਾਜ ਨੇ ਦਿੱਤੀਆਂ, ਤੁਸੀਂ ਧਰਮ ਤੋਂ ਕੀਤੀਆਂ, ਚਾਹੇ ਤੁਸੀਂ ਆਪ ਸੋਚ ਕੇ ਕੀਤੀਆਂ, ਤੇ ਤੁਸੀਂ ਉਹ ਵੈਲਿਊ ਦੇ ਨਾਲ ਖੜ ਗਏ, ਤੇ ਫਿਰ ਤੁਸੀਂ ਬੰਦੇ, ਤੁਹਾਡਾ ਲਾਈਫ ਸਕਸੈਸਫੁਲ ਆ। ਤੇ ਇਸ ਲਈ ਇਹ ਪਰਸਨਲ ਮੈਂ ਤੁਹਾਨੂੰ ਕਹਾਂਗਾ, ਕੋਈ ਮੈਂ ਬਾਬਾ ਨਹੀਂ, ਪਰ ਤੁਹਾਨੂੰ ਵੈਸੇ ਐਡਵਾਈਸ ਦੇਵਾਂਗਾ। ਠੀਕ ਆ, ਇਹ ਜੋ ਵੀ ਚੱਲ ਰਿਹਾ ਆ, ਸਾਡਾ ਕੰਮ ਬਣਦਾ ਹੁਣ ਉਹਨਾਂ ਤੇ ਪ੍ਰੈਸ਼ਰ ਪਾਉਣਾ, ਬਟ ਦੈਟ ਇਜ਼ ਵਨ ਐਸਪੈਕਟ। ਬਟ ਰੀਅਲ ਐਸਪੈਕਟ ਇਜ਼ ਕਿ ਮੈਂ ਆਪਣੇ ਜ਼ਮੀਰ ਨੂੰ ਜ਼ਿੰਦਾ ਕਰਾਂ। ਮੈਨੂੰ ਲੱਗਿਆ ਚੀਜ਼ ਗਲਤ ਹੈ ਤੇ ਮੈਂ ਆਪਣਾ ਮੂੰਹ ਪਾਸਾ ਕਰਕੇ ਤੁਰਿਆ ਨਹੀਂ, ਅਸੀਂ ਆਪਣੇ ਵੱਲੋਂ ਕੁਛ ਕਰਿਆ ਉਹਨੂੰ ਠੀਕ ਕਰਨ ਵਾਸਤੇ। ਦੈਟ ਇਜ਼ ਵਾਟ ਇਜ਼ ਇੰਪੋਰਟੈਂਟ। ਜੇ ਤੁਹਾਨੂੰ ਲੱਗਦਾ ਕਿ ਇਹ ਗਲਤ ਚੀਜ਼ ਹੈ, ਫਿਰ ਗਲਤ ਹੈ, ਸਹੀ ਚੀਜ਼ ਹੈ ਤਾਂ ਸਹੀ ਹੈ। ਸਹੀ ਨਾਲ ਖੜਨਾ, ਗਲਤ ਨਾਲ ਕਦੇ ਨਹੀਂ, ਗਲਤੀ ਨਾਲ ਵੀ ਖੜਨਾ ਜਸਟ ਬਿਕੋਜ਼ ਉੱਥੇ ਫਾਇਦਾ ਨਜ਼ਰ ਆ ਰਿਹਾ, ਤੇ ਫਿਰ ਤਾਂ ਕੀ ਹੈ, ਫਿਰ ਤੁਹਾਡਾ ਜ਼ਮੀਰ ਕੀ ਹੈ? ਫਿਰ ਤੁਸੀਂ ਕੱਲ ਇੱਕ ਮੁੰਡਾ ਕਹਿੰਦਾ ਸੀ ਇਨਸੈਂਟਿਵ ਲਾਈਨ ਨਹੀਂ ਹੈਗੇ ਸਾਡੇ ਵਿੱਚ, ਜੇ ਤੁਸੀਂ ਇਨਸੈਂਟਿਵ ਦੇ ਨਾਲੇ ਚੱਲਣਾ, ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਕੋਈ ਮੋਰੈਲਿਟੀ ਨਹੀਂ ਹੈ। ਜੇ ਤੁਹਾਡੀ ਕੋਈ ਮੋਰੈਲਿਟੀ ਨਹੀਂ ਹੈ, ਉਹੀ ਇੰਡੀਅਨ ਨੈਸ਼ਨਲਿਜ਼ਮ ਹੈ। ਇੰਡੀਅਨ ਨੈਸ਼ਨਲਿਜ਼ਮ ਕੀ ਕਹਿੰਦੀ ਹੈ ਕਿ ਤੁਸੀਂ ਬਸ ਇਹ ਕਹਿ ਦਿਓ ਇੰਡੀਆ ਇਕੱਠਾ ਰਹੂਗਾ, ਵੀ ਤੁਸੀਂ ਅੰਦਰ ਕਰਪਸ਼ਨ ਕਰੀ ਜਾਓ, ਕ੍ਰਿਮੀਨਲ ਹੋ, ਕੋਈ ਗੱਲ ਨਹੀਂ। ਐਡਾ ਵੱਡਾ ਬੰਦੇ ਨੇ ਇੱਕ ਜੈਨੋਸਾਈਡ ਕੀਤਾ, ਉਸਨੂੰ ਪ੍ਰਾਈਮ ਮਿਨਿਸਟਰ ਮੰਨ ਲਿਆ, ਉਹਨੂੰ ਰੱਬ ਬਣਾ ਲਿਆ। ਇਹ ਹੋ ਸਕਦਾ ਸਿੱਖੀ 'ਚ? ਤੇ ਸਾਨੂੰ ਇਸੀ ਕਰਕੇ ਇੰਡੀਅਨ ਨੈਸ਼ਨਲਿਜ਼ਮ ਇੱਕ ਬੜੀ ਈਵਲ ਆ, ਜਿਹੜੀ ਲੋਕਾਂ 'ਚੋਂ ਮੋਰੈਲਿਟੀ ਕੱਢ ਰਹੀ ਆ। ਪਰ ਇਹ ਧਰਮ ਤੇ ਧਰਮ ਦੀ ਲੜਾਈ ਹੈ। ਐਟ ਦ ਐਂਡ ਆਫ ਦ ਡੇ ਦਿਸ ਇਜ਼ ਨਾਟ ਸਿੱਖ ਵਰਸਿਸ ਇੰਡੀਅਨ ਸਟੇਟ। ਇਹ ਲੜਾਈ ਹੀ ਧਰਮ ਦੀ ਹੈ, ਤੇ ਇਹ ਦੁਨੀਆ 'ਚ ਚੱਲਦੀ ਰਹਿੰਦੀ ਹੈ। ਤੇ ਤੁਸੀਂ ਧਰਮ ਨਾਲ ਖੜੇ ਹੋ, ਰਾਈਟੀਅਸਨੈਸ ਨਾਲ ਖੜੇ ਹੋ, ਜ਼ੁਲਮ ਨਾਲ ਕਦੇ ਨਾ ਖੜੇ ਹੋ। ਇਹ ਮੈਂ ਆਸ ਦੇ ਨਾਲ ਸਭ ਤੋਂ ਤੁਹਾਨੂੰ ਹੁਣ ਬੰਦ ਕਰਦੇ ਹਾਂ ਸਪੇਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।